So today we are going to look at a parable which I'm sure all of you have heard. ਅੱਜ ਅਸੀਂ ਉਹ ਦ੍ਰਿਸ਼ਟਾਂਤ ਬਾਰੇ ਗੱਲ ਕਰਾਂਗੇ ਜਿਹੜਾ ਮੇਰਾ ਵਿਸ਼ਵਾਸ ਹੈ ਕਿ ਸਾਰੇ ਜਾਣਦੇ ਨੇ. We're going to talk about an end time parable. ਅਸੀਂ ਜਿਹੜਾ ਅਖੀਰਲੇ ਸਮੇਂ ਦੇ ਬਾਰੇ ਦੱਸਿਆ ਗਿਆ ਦ੍ਰਿਸ਼ਟਾਂਤ. Many signs are coming up now which are pointing towards the coming of our Lord Jesus Christ. ਅੱਜ ਕੱਲ੍ਹ ਦੇ ਬਹੁਤ ਸਾਰੇ ਹਾਲਾਤ ਨਜ਼ਰ ਆ ਰਹੇ ਨੇ ਜਿਹੜੇ ਦੱਸਦੇ ਨੇ ਕਿ ਸਾਡੇ ਪ੍ਰਭੂ ਯਿਸੂ ਮਸੀਹ ਦਾ ਆਉਣਾ ਨਜ਼ਦੀਕ ਹੈ. In his last sermon which he preached before he was crucified, ਆਪਣਾ ਜਿਹੜਾ ਅਖੀਰਲੇ ਉਹਨਾਂ ਨੇ ਸੰਦੇਸ਼ ਦਿੱਤਾ ਸਲੀਬ ਤੇ ਜਾਣ ਤੋਂ ਪਹਿਲੇ, Matthew 24 and 25 chapters, ਮਤੀ 24 ਤੇ 25 ਅਧਿਆਏ, he gives a few details of his coming. ਉਹ ਸਾਨੂੰ ਆਪਣੇ ਦੁਬਾਰਾ ਵਾਪਸ ਆਉਣ ਦੇ ਬਾਰੇ ਸੰਦੇਸ਼ ਦਿੰਦੇ ਨੇ. And he also cautions us that we have to be prepared for his coming. ਨਾਲੇ ਸਾਨੂੰ ਚੇਤਾਵਨੀ ਦਿੰਦੇ ਨੇ ਕਿ ਅਸੀਂ ਉਹਨਾਂ ਦੇ ਦੂਸਰੀ ਆਮਦ ਵਾਸਤੇ ਤਿਆਰ ਰਹਿਣਾ. We have to prepare ourselves for the coming of the master. ਅਸੀਂ ਆਪਣੇ ਮਾਲਕ ਦੇ ਦੁਬਾਰਾ ਆਉਣ ਵਾਸਤੇ ਤਿਆਰ ਰਹਿਣਾ. Somebody has said there is only two things which are sure, taxes and death. ਕਿਸੇ ਨੇ ਕਿਹਾ ਦੋ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਜ਼ਰੂਰੀ ਹੈਗੀਆਂ ਨੇ, ਇੱਕ ਮੌਤ ਤੇ ਇੱਕ ਟੈਕਸ. But I want to add one more thing. ਪਰ ਮੈਂ ਇੱਕ ਚੀਜ਼ ਜੋੜਨਾ ਚਾਹੁੰਦਾ, taxes, death and the coming of our Lord Jesus Christ. Hallelujah. Hallelujah. Taxes, ਮੌਤ ਤੇ ਸਾਡੇ ਪਰਮੇਸ਼ਵਰ ਦਾ ਦੂਸਰਾ ਆਉਣਾ. The end times are fast approaching. ਜਿਹੜੇ ਆਖਰਲੇ ਦਿਨ ਹੈਗੇ ਨੇ ਬਹੁਤ ਜਲਦੀ ਤੇਜ਼ੀ ਨਾਲ ਆ ਰਹੇ ਨੇ. The church has to prepare herself for the coming of the bridegroom. ਇਸ ਕਰਕੇ ਕਲੀਸਿਆ ਨੂੰ ਆਪਣੇ ਦੁਲੇ ਦੇ ਆਉਣ ਦੇ ਵਾਸਤੇ ਤਿਆਰ ਹੋਣਾ ਹੈ. So while he was teaching on the subject of his coming again, ਤੇ ਜਦੋਂ ਪਰਮੇਸ਼ਵਰ ਪ੍ਰਭੂ ਆਪਣੇ ਦੁਬਾਰਾ ਆਉਣ ਦੇ ਬਾਰੇ ਗੱਲ ਕਰ ਰਿਹਾ ਸੀ, he gives a parable of the talents as it is known. ਉਹਨਾਂ ਨੇ ਜਿਹੜਾ ਟੈਲੈਂਟਸ ਦੇ ਬਾਰੇ ਆਪਣਾ ਪੈਰਾਬਲ ਦਿੱਤਾ ਹੈਗਾ. And the title of today's message comes from that parable. ਤੇ ਅੱਜ ਦਾ ਜਿਹੜਾ ਸ਼ੀਰਸ਼ਕ ਹੈਗਾ ਪ੍ਰਚਾਰ ਦਾ ਉਹਦੇ ਤੋਂ ਆਉਂਦਾ, ਦੀ ਅਨਪ੍ਰੋਫਿਟੇਬਲ ਸਰਵੈਂਟ ਐਨ ਅਨਇਮੈਜਿਨੇਬਲ ਟ੍ਰੈਜਡੀ. ਉਹ ਦਾਸ ਜਿਹੜਾ ਪਰਮੇਸ਼ਰ ਮਾਲਕ ਦੇ ਕੰਮ ਦਾ ਨਹੀਂ ਹੈਗਾ ਤੇ ਉਹ ਜਿਹੜਾ ਸਮੇਂ ਆਉਣ ਵਾਲਾ ਹੈਗਾ ਬੁਰਾ. ਦੀ ਪੈਰਾਬਲ ਇਸ ਕੁਆਇਟ ਲੌਂਗ ਐਂਡ ਇਟ ਹੈਜ਼ ਅ ਲੋਟ ਆਫ ਥਿੰਗਸ ਪੈਕਡ ਇਨ ਟੂ ਇਟ. ਤੇ ਦ੍ਰਿਸ਼ਟਾਂਤ ਹੈਗਾ ਕਾਫੀ ਵਿਸਤਾਰ ਦਾ ਹੈਗਾ ਤੇ ਉਹਦੇ ਬਹੁਤ ਸਾਰੀ ਗਹਿਰਾਈਆਂ ਨੇ. ਸੋ ਪਲੀਜ਼ ਟੇਕ ਟਾਈਮ ਟੂ ਲਿਸਨ ਕੇਅਰਫੁਲੀ. ਇਸ ਕਰ ਸਮੇਂ ਨਾਲ ਤੁਸੀਂ ਧਿਆਨ ਨਾਲ ਸੁਣੋ. ਐਂਡ ਨੋਟ ਅਲਾਉ ਯੂਅਰ ਕੰਸੈਂਟਰੇਸ਼ਨ ਟੂ ਵੇਵਰ ਵਾਈਲ ਵੀ ਆਰ ਲਿਸਨਿੰਗ ਟੂ ਦਿਸ. ਤੇ ਜਦੋਂ ਤੁਸੀਂ ਸੁਣ ਰਹੇ ਹੈਗੇ ਹੋ ਆਪਣੇ ਚਿੱਤ ਨੂੰ ਜਿਹੜਾ ਹੈਗਾ ਉਹ ਵਚਨ ਤੇ ਰੱਖੋ. ਸੋ ਲੈਟ ਅਸ ਰੀਡ ਮੈਥਿਊ 25:14-30. ਫੋਰ ਦਾ ਕਿੰਗਡਮ ਆਫ ਹੈਵਨ ਇਜ਼ ਐਜ਼ ਅ ਮੈਨ ਟਰੈਵਲਿੰਗ ਇਨ ਟੂ ਅ ਫਾਰ ਕੰਟਰੀ ਹੂ ਕਾਲਡ ਹਿਜ਼ ਓਨ ਸਰਵੈਂਟਸ ਐਂਡ ਡੈਲੀਵਰਡ ਅਨ ਟੂ ਦੈਮ ਹਿਜ਼ ਗੁੱਡਸ. And unto one he gave 5 talents, and to another 2, and to another 1, to every man according to his several ability, and straightway took his journey. And then when he had he that had received the 5 talents went and traded with the same and made other 5 talents. And likewise he that had received the 2, he also gained other 2. But he that had received 1 went and digged in the earth and hid his lord's money. After a long time, the Lord of the servants cometh and reckoneth with them. And he that had received 5 talents came and brought other 5 talents and said, Lord, you have delivered unto me 5 talents. Behold, I gained beside them 5 more talents. And his Lord said unto them, Well done, my thou good and faithful servant. Thou hast been faithful over a few things. I will make thee ruler over many things. Enter thou into the joy of the Lord. And he also had received 2 talents, came and said, Lord, thou deliverest me 2 talents. Behold, I have gained 2 other talents beside them. His Lord said unto him, Well done, good and faithful servant. Thou hast been faithful over few things. I'll make thee ruler over many things. Enter thou into the joy of the Lord. Then he which had received 1 talent came and said, Lord, I knew thee, thou art a hard man, reaping where thou hast not sown, gathering where thou hast not strawed. And I was afraid and went and hid the talent in the earth. Lo, and thou hast that is thine. His Lord answered and said unto him, Thou wicked and slothful servant, thou knewest that I reap where I sowed not and gather where I have not strawed. Thou oughtest therefore to have put the money to the exchangers, and then at my coming I should have received mine own with usury. Therefore,
take the talent from him and give it unto him which has 10 talents. For unto every one that hath shall be given, and he that hath shall have abundance. But from him that hath not shall be taken away even that which he hath. And cast the unprofitable servant into outer darkness, there shall be weeping and gnashing of teeth. क्योंकि यह उस मनुष्य की इसी दशा है जिसने प्रदेश में जाते समय अपने दासों को बुलाकर अपनी संपत्ति उनको सौंप दी, उनमें से एक को 5 तोड़, दूसरे को 2 और तीसरे को 1, अर्थात हर एक को उसके सामर्थ के अनुसार दिया और तब वह देश चला गया। तब जिसको 5 तोड़े मिले थे उसने तुरंत जाकर उनसे लेन देन किया और 5 तोड़े और कमाए। इसी रीति से जिसको 2 तोड़े मिले थे उसने भी 2 और कमाए। परंतु जिसको 1 मिला था उसने जाकर मिट्टी खोदी और अपने स्वामी के रुपये को छुपा दिए। बहुत दिनों बाद उस दासों का स्वामी आकर उनसे लेखा लेना लगा। जिसको 5 तोड़े मिले थे उसने 5 तोड़े और लाकर कहा, हे स्वामी, तूने मुझे 5 तोड़े सौंपे थे, देख मैंने 5 तोड़े और कमाए हैं। उसके स्वामी ने उससे कहा, धन्य है अच्छे और विश्वास योग्य दास, तू थोड़े में विश्वास योग्य रहा, मैं तुझे बहुत वस्तुओं का अधिकारी बनाऊंगा, अपने स्वामी के आनंद में सहभागी हो। और जिसको उसने 2 तोड़े मिले थे उसने भी आकर कहा, हे स्वामी, तूने मुझको 2 तोड़े सौंपे थे, देख मैंने 2 तोड़े और कमाए। उसके स्वामी ने उससे कहा, धन्य है अच्छे और विश्वास योग्य दास, जो थोड़े में विश्वास योग्य रहा, मैं तुझे बहुत वस्तुओं का अधिकारी बनाऊंगा और अपने स्वामी के आनंद में सहभागी हो। तब जिसको 1 तोड़ा मिला था उसने आकर कहा, हे स्वामी, मैं तुझे जानता था कि तू कठोर मनुष्य है, तू जहाँ नहीं छिड़कता वहाँ से बटोरता है, सो मैं डर गया और जाकर 13 तोड़ा मिट्टी में छिपा दिया, देख जो 13 है वह यह है। उसके स्वामी ने उससे उत्तर दिया कि हे दुष्ट और आलसी दास, जब तू जानता था कि जहाँ मैंने नहीं बोया वहाँ से काटता हूँ और जहाँ मैंने नहीं छीटा वहाँ से बटोरता हूँ, तो तुझे चाहिए था कि तू मेरा रुपया सराफों को दे देता, तब मैं आकर अपना धन ब्याज समेत ले लेता। इसलिए वह तोड़ा उससे ले लो और जिसके पास 10 तोड़े हैं उसको दे दो, क्योंकि जिसके किसी के पास है उसे और दिया जाएगा और जिसकी उसके पास बहुत हो जाए, परंतु जिसके पास नहीं उससे वह जो भी उसके पास है ले लिया जाएगा। और इस निकम्मे दास को बाहर के अंधेरे में डाल दो जहां रोना और दांत पीसना होगा। थैंक गॉड फॉर हिज वर्ड। परमेश्वर के वचनों से शुक्र करने हैं रब दा। इट इज वन ऑफ द लॉन्गेस्ट पैराबल्स। यह दृष्टांत बड़ा लंबा हैगा। 16 वर्सेस। 16 वर्स। वी हैव 3 सर्वेंट्स। अथे असी देखने हैं 3 दास है ने। 2 प्रॉफिटेबल सर्वेंट्स। 2 विश्वास योग्य ने। 2 अनप्रॉफिटेबल सर्वेंट्स। 2 बिना विश्वास योग्य ने। दे आर द रिप्रेजेंटेटिव सैंपल ऑफ द क्रिश्चियंस इन द चर्च और द किंगडम ऑफ गॉड इन दिस एंड टाइम्स। यह जेरे खीरले दिन हैगे उनके विच यह जेरे लोग हैगे ने जेरे कलीसिया जज का लोग हैगे ने उन्हां दे नाल मेल खांदे ने। 2 रिप्रेजेंट द फुलनेस ऑफ लाइफ। 2 जेरा जीवन दी भरपूरी दी गल करदे ने। द यूजफुलनेस टू द मास्टर। वो अपने मालिक दे विश्वास योग्य ने। एंड वर्किंग फॉर द लॉर्ड। तेर परमेश्वर वास्ते काम करदे ने। द लास्ट वन रिप्रेजेंट्स द एम्प्टीनेस ऑफ लाइफ। ते जेरा तीसरा हैगा ਉਹਨੇ ਜੀਵਨ ਵਿੱਚ ਖਾਲੀ ਹੈਗਾ। ਲੇਜ਼ੀਨੈਸ। ਉਹ ਆਲਸੀ ਹੈ। ਸਲੋਥਫੁਲਨੈਸ। ਉਹ ਕੋਈ ਕੰਮ ਨਹੀਂ ਕਰਦਾ। ਇਨ ਦ ਕਿੰਗਡਮ ਆਫ ਗੋਡ। ਪਰਮੇਸ਼ਵਰ ਦੀ ਬਾਦਸ਼ਾਹ ਵਿੱਚ। ਦ ਵਰਸ ਸਟਾਰਟਸ ਦ 14th ਵਰਸ ਸਟਾਰਟਸ ਵਿਦ ਦੈਟ ਇਟ ਇਜ਼ ਦ ਕਿੰਗਡਮ ਆਫ ਗੋਡ ਵਿਚ ਇਜ਼ ਟਾਕਿੰਗ ਅਬਾਊਟ। ਅਤੇ ਜਿਹੜਾ 14 ਵਰਸ ਸ਼ੁਰੂ ਹੁੰਦਾ ਪਰਮੇਸ਼ਵਰ ਦੀ ਬਾਦਸ਼ਾਹ ਦੇ ਬਾਰੇ ਗੱਲ ਕਰਦਾ। ਟੁਡੇ ਦ ਕਿੰਗਡਮ ਆਫ ਗੋਡ ਇਜ਼ ਦ ਚਰਚ।
ਅੱਜਕੱਲ ਪਰਮੇਸ਼ਵਰ ਦੀ ਬਾਦਸ਼ਾਹ ਕਲੀਸੀ ਹੈ ਆਵਰ ਚਰਚ ਇਜ਼ ਪਾਰਟ ਆਫ ਦ ਬਿਗਰ ਕਿੰਗਡਮ ਆਫ ਗੋਡ ਇਨ ਦਿਸ ਵਰਲਡ ਜਿਹੜੀ ਸਾਡੀ ਕਲੀਸੀ ਹੈਗੀ ਹੈ ਉਹ ਹੈ ਸੰਸਾਰ ਦੇ ਪਰਮੇਸ਼ਵਰ ਦੀ ਬਾਦਸ਼ਾਹ ਦਾ ਹਿੱਸਾ ਅਮੰਗ ਦ ਲਿਵਿੰਗ ਦੇਰ ਆਰ ਆਲਸੋ ਸਮ ਹੂ ਆਰ ਨਾਟ ਲਿਵਿੰਗ ਦ ਫੁਲਨੈਸ ਆਫ ਲਾਈਫ ਜਿਹੜੇ ਲੋਕ ਜ਼ਿੰਦਾ ਹੈਗੇ ਨੇ ਉਹਨਾਂ 'ਚੋਂ ਕਈ ਲੋਕ ਐਸੇ ਨੇ ਜੋ ਭਰਪੂਰੀ ਦਾ ਜੀਵਨ ਨਹੀਂ ਜੀ ਰਹੇ ਅਮੰਗ ਦ ਜੈਨੂਇਨ ਚਿਲਡਰਨ ਆਫ ਗੋਡ ਦੇਰ ਆਰ ਸਮ ਵਿਚ ਆਰ ਨਾਟ ਜੈਨੂਇਨ ਚਿਲਡਰਨ ਆਫ ਗੋਡ ਕੁਛ ਲੋਕ ਦਾ ਪਰਮੇਸ਼ਵਰ ਦੇ ਗ੍ਰਹਿਣ ਯੋਗੇ ਬੱਚੇ ਨੇ ਕੁਛ ਵਿਸ਼ਵਾਸ ਯੋਗੇ ਨਹੀਂ ਹੈਗੇ ਅਮੰਗ ਦ ਟਰੂ ਦੇਰ ਆਰ ਸਮ ਫਾਲਸ ਕੁਛ ਸੱਚਾਈ ਲੋਕਾਂ ਦੇ ਵਿੱਚ ਕੁਛ ਝੂਠੇ ਇਨਸਾਨ ਹੈਗੇ ਨੇ ਐਸ ਮੈ ਦ ਗੋਸਪਲ ਆਫ ਮੈਥਿਊ ਸੇਸ ਦੇਰ ਇਜ਼ ਗੁੱਡ ਸੋਇਲ ਐਂਡ ਦੇਰ ਇਜ਼ ਬੈਡ ਸੋਇਲ ਜਿਵੇਂ ਮਤੀ 'ਚ ਕਹਿੰਦਾ ਹੈਗਾ ਕਿ ਅੱਛੀ ਜ਼ਮੀਨ ਹੈਗੀ ਹੈ ਬੁਰੀ ਜ਼ਮੀਨ ਹੈਗੀ ਹੈ ਦੇਰ ਆਰ ਹਾਊਸਿਸ ਵਿਦ ਫਾਊਂਡੇਸ਼ਨ ਦੇਰ ਆਰ ਸਮ ਹਾਊਸਿਸ ਵਿਦਆਊਟ ਫਾਊਂਡੇਸ਼ਨ ਕੁਛ ਘਰ ਹੈਗੇ ਨੇ ਜਿਨ੍ਹਾਂ ਦੀ ਨੀਂਵ ਹੈਗੀ ਹੈ ਕੁਛ ਦੀ ਨੀਵ ਨਹੀਂ ਹੈਗੀ ਦੇ ਆਰ ਗੋਇੰਗ ਇਨ ਦ ਸਮ ਆਰ ਗੋਇੰਗ ਇਨ ਦ ਬਰੋਡ ਵੇ ਸਮ ਆਰ ਗੋਇੰਗ ਇਨ ਦ ਨੈਰੋ ਵੇ ਕੁਛ ਚੌੜੇ ਰਸਤੇ ਤੇ ਜਾ ਰਹੇ ਨੇ ਕੁਛ ਸਕੜੇ ਰਸਤੇ ਜਾ ਰਹੇ ਸਮ ਆਰ ਗੋਇੰਗ ਥਰੂ ਦ ਨੈਰੋ ਗੇਟ ਸਮ ਆਰ ਗੋਇੰਗ ਥਰੂ ਦ ਬਰੋਡ ਗੇਟ ਕੋਈ ਛੋਟੇ ਰਸਤੇ ਤੋਂ ਜਾ ਰਹੇ ਨੇ ਕੋਈ ਵੱਡੇ ਰਸਤੇ ਤੋਂ ਜਾ ਰਹੇ ਨੇ ਦੇਰ ਆਰ ਦੋਸ ਵਰਜਿਨਸ ਵਿਦਆਊਟ ਆਇਲ ਐਂਡ ਦੇਰ ਆਰ ਵਰਜਿਨਸ ਵਿਦ ਆਇਲ ਕੁਛ ਕੁਆਰੀਆਂ ਐਸੀਆਂ ਹੈਗੀਆਂ ਨੇ ਜਿਨ੍ਹਾਂ ਕੋਲ ਤੇਲ ਹੈਗਾ ਕੁਛ ਕੁਆਰੀਆਂ ਕੋਲ ਤੇਲ ਨਹੀਂ ਹੈ ਦੈਨ ਦੇਰ ਇਜ਼ ਵੀਟ ਐਂਡ ਦੇਰ ਇਜ਼ ਟੇਅਰਸ ਕੁਛ ਐਸੇ ਹੈਗੇ ਜਿਨ੍ਹਾਂ ਜਿਹੜੇ ਕਣਕ ਹੈਗੀ ਹੈ ਕੁਛ ਐਸੇ ਹੈਗੇ ਨੇ ਜਿਹੜੇ ਸਿਰਫ ਕੰਡੇ ਹੈਗੇ ਨੇ ਦੇਰ ਆਰ ਪ੍ਰੋਫਿਟੇਬਲ ਸਰਵੈਂਟਸ ਐਂਡ ਦੇਰ ਆਰ ਅਨਪ੍ਰੋਫਿਟੇਬਲ ਸਰਵੈਂਟਸ ਕੁਛ ਵਿਸ਼ਵਾਸ ਯੋਗੇ ਚੇਲੇ ਹੈਗੇ ਨੇ ਕੁਛ ਵਿਸ਼ਵਾਸ ਯੋਗੇ ਨਹੀਂ ਹੈਗੇ ਦ ਵਰਲਡ ਵਾਈਡ ਚਰਚ ਇਜ਼ ਅ ਮਿਕਸਚਰ ਆਫ ਦੀਸ ਥਿੰਗਸ ਇਹ ਜਿਹੜੀ ਪੂਰੀ ਸੰਸਾਰ ਦੀ ਕਲੀਸੀਆ ਹੈਗੀ ਹੈ ਇਹ ਦੋਨਾਂ ਚੀਜ਼ਾਂ ਦਾ ਇੱਕ ਮੇਲ ਹੈਗਾ ਮੈਨੀ ਆਰ ਕ੍ਰਿਸਚੀਅਨਸ ਡੋਂਟ ਹੈਵ ਅ ਕਨੈਕਸ਼ਨ ਵਿਦ ਗੋਡ ਬਹੁਤ ਸਾਰੇ ਜਿਹੜੇ ਮਸੀਹ ਹੈਗੇ ਨੇ ਉਹਨਾਂ ਦਾ ਪਰਮੇਸ਼ਵਰ ਦੇ ਨਾਲ ਕੋਈ ਨਾਤਾ ਨਹੀਂ ਆਈ ਰੈਡ ਦਿਸ ਫਨੀ ਸਟੋਰੀ ਵਾਂਸ ਮੈਂ ਇੱਕ ਫਨੀ ਕਹਾਣੀ ਸੁਣੀ ਅ ਬਿਜ਼ਨਸਮੈਨ ਓਪਨਡ ਅ ਨਿਊ ਬਿਜ਼ਨਸ ਇੱਕ ਵਪਾਰੀ ਨੇ ਨਾ ਵਪਾਰ ਸ਼ੁਰੂ ਕੀਤਾ ਦ ਬਿਜ਼ਨਸ ਵਾਸ ਬ੍ਰੈਂਡ ਨਿਊ ਤੇ ਵਪਾਰ ਬਿਲਕੁਲ ਨਵਾਂ ਸੀ ਸੋ ਹੀ ਗਾਟ ਐਨ ਆਫਿਸ ਉਹਨੇ ਇੱਕ ਆਫਿਸ ਬਣਾਇਆ ਐਂਡ ਹੀ ਸੈਟ ਬਿਹਾਈਂਡ ਦ ਡੈਸਕ ਆਲ ਨਾਈਸਲੀ ਡੈਕੋਰੇਟ ਡੈਕਡ ਆਫਿਸ ਹੀ ਸੈਟ ਬਿਹਾਈਂਡ ਦ ਡੈਸਕ ਐਂਡ ਵੇਟਿੰਗ ਫਾਰ ਕਸਟਮਰਸ ਤੇ ਉਹਨੇ ਬੜਾ ਹੀ ਸੁੰਦਰ ਦਫ਼ਤਰ ਬਣਾਇਆ ਤੇ ਸੁੰਦਰ ਦਫ਼ਤਰ ਬਣਾ ਕੇ ਉੱਥੇ ਬੈਠ ਗਿਆ ਤੇ ਇੰਤਜ਼ਾਰ ਕਰਨ ਲੱਗਾ ਕਿ ਗ੍ਰਾਹਕ ਆਏਗਾ ਸੋ ਹੀ ਵਨ ਮੈਨ ਵਾਕਡ ਇਨ ਇੱਕ ਬੰਦਾ ਆਇਆ ਸੋ ਵੈਨ ਹੀ ਸੋ ਹਿਮ ਹੀ ਪਿਕਡ ਅਪ ਦ ਫੋਨ ਤੇ ਜਦੋਂ ਅੰਦਰ ਆਇਆ ਤਾਂ ਉਹਨੇ ਫੋਨ ਚੁੱਕਿਆ ਦਿਸ ਬਿਜ਼ਨਸਮੈਨ ਪਿਕਡ ਅਪ ਦ ਫੋਨ ਐਂਡ ਸਟਾਰਟਡ ਟਾਕਿੰਗ ਟੂ ਦ ਪ੍ਰੈਜ਼ੀਡੈਂਟ ਤੇ ਉਹਨੇ ਪ੍ਰੈਜ਼ੀਡੈਂਟ ਦੇ ਨਾਲ ਗੱਲ ਕਰਨੀ ਸ਼ੁਰੂ ਕੀਤੀ ਹੀ ਹੈਡ ਅ ਲੌਂਗ ਕਨਵਰਸੇਸ਼ਨ ਇਟ ਵਾਸ ਇਮੇਜਿਨਰੀ ਬਿਕੋਜ਼ ਹੀ ਵਾਂਟਡ ਟੂ ਇੰਪ੍ਰੈਸ ਦ ਗਾਈ ਹੀ ਥੌਟ ਹੀ ਕੇਮ ਫਾਰ ਬਿਜ਼ਨਸ ਕਿਉਂਕਿ ਉਹ ਜਿਹੜੇ ਗ੍ਰਾਹਕ ਸੀ ਉਹਨੂੰ ਪ੍ਰਭਾਵਿਤ ਕਰਨਾ ਚਾਹੁੰਦਾ ਸੀ ਉਹ ਕਾਫੀ ਲੰਬੀ ਗੱਲਬਾਤ ਝੂਠੀ ਕਰਦਾ ਰਿਹਾ ਦ ਮੈਨ ਸਟੂਡ ਦੇਅਰ ਕੇਅਰਫੁਲੀ ਲਿਸਨਿੰਗ ਟੂ ਦਿਸ ਮੈਨ ਹੈਵਿੰਗ ਦਿਸ ਕਨਵਰਸੇਸ਼ਨ ਤੇ ਜਿਹੜਾ ਗ੍ਰਾਹਕ ਸੀ ਉਹ ਚੁੱਪਚਾਪ ਖੜਾ ਸਾਰੀ ਗੱਲਾਂ ਸੁਣਦਾ ਰਿਹਾ ਵੈਨ ਦ ਬਿਜ਼ਨਸਮੈਨ ਥੌਟ ਹੀ ਹੈਡ ਇੰਪ੍ਰੈਸਡ ਹਿਮ ਐਨਫ ਹੀ ਪੁੱਟ ਦ ਫੋਨ ਡਾਊਨ ਜਦੋਂ ਵਪਾਰੀ ਨੇ ਸੋਚਿਆ ਕਿ ਮੈਂ ਇਹਨੂੰ ਕਾਫੀ ਪ੍ਰਭਾਵਿਤ ਕੀਤਾ ਉਹਨੇ ਫੋਨ ਥੱਲੇ ਰੱਖਤਾ ਐਂਡ ਹੀ ਸੈਡ ਐਕਸਕਿਊਜ਼ ਮੀ ਸਰ ਆਈ ਐਮ ਸੌਰੀ ਆਈ ਵਾਸ ਔਨ ਦ ਫੋਨ ਵਾਟ ਕੈਨ ਆਈ ਡੂ ਫਾਰ ਯੂ ਤੇ ਉਹਨੇ ਕਿਹਾ ਮੈਂ ਮਾਫੀ ਚਾਹੁੰਦਾ ਮੈਂ ਫੋਨ ਤੇ ਸੀਗਾ ਮੈਂ ਕੀ ਕਰ ਸਕਦਾ ਦੈਟ ਵਾਸ ਦ ਪ੍ਰੈਜ਼ੀਡੈਂਟ ਆਫ ਦ ਆਫ ਦ ਆਫ ਮਾਈ ਕੰਟਰੀ ਉਹ ਕਹਿੰਦਾ ਮੇਰੇ ਦੇਸ਼ ਦਾ ਜਿਹੜਾ ਪ੍ਰੈਜ਼ੀਡੈਂਟ ਸੀਗਾ ਵਾਟ ਕੈਨ ਆਈ ਡੂ ਫਾਰ ਯੂ ਮੈਂ ਤੁਹਾਡੇ ਵਾਸਤੇ ਕੀ ਕਰ ਸਕਦਾ ਦੈਟ ਮੈਨ ਸੈਡ ਨਥਿੰਗ ਆਈ ਜਸਟ ਕੇਮ ਟੂ ਕਨੈਕਟ ਯੂਰ ਫੋਨ ਉਹ ਬੰਦਾ ਕਹਿੰਦਾ ਕੁਛ ਨਹੀਂ ਮੈਂ ਤਾਂ ਤੇਰੇ ਫੋਨ ਦੀ ਲਾਈਨ ਜੋੜਨ ਆਇਆ ਸੀ ਮੈਨੀ ਕ੍ਰਿਸਚੀਅਨਸ ਆਰ ਲਾਈਕ ਦੈਟ ਬੜੇ ਮਸੀਹ ਉਸ ਤਰ੍ਹਾਂ ਹੈਗੇ ਨੇ ਦੇ ਸ਼ੋ ਦੈਟ ਦੇ ਹੈਵ ਅ ਕਨੈਕਸ਼ਨ ਵਿਦ ਗੋਡ ਉਹ ਦਿਖਾਉਂਦੇ ਕਿ ਉਹਨਾਂ ਦਾ ਪਰਮੇਸ਼ਵਰ ਨਾਲ ਨਾਤਾ ਹੈਗਾ ਦੇ ਟਾਕ ਅ ਲੋਟ ਅਬਾਊਟ ਦ ਕਨੈਕਸ਼ਨ ਉਸ ਨਾਤੇ ਬਾਰੇ ਬਹੁਤ ਗੱਲਾਂ ਕਰਦੇ ਨੇ ਬਟ ਇਟਸ ਨਾਟ ਹੁੱਕਡ ਅਪ ਐਟ ਸੌਰੀ ਦਿਸ ਨਾਟ ਹੁੱਕਡ ਅਪ ਪਰ ਉਹ ਜੁੜਿਆ ਨਹੀਂ ਹੋਇਆ ਕਨੈਕਸ਼ਨ ਸੱਚ ਕ੍ਰਿਸਚੀਅਨਸ ਆਰ ਵਰਜਿਨਸ ਵਿਦਆਊਟ ਆਇਲ ਉਹ ਐਸੇ ਉਹ ਲੋਕ ਐਸੇ ਕੁਆਰੀਆ ਤਰ੍ਹਾਂ ਨੇ ਜਿਨ੍ਹਾਂ ਕੋਲ ਤੇਲ ਨਹੀਂ ਹਾਊਸਿਸ ਵਿਚ ਹੈਵ ਨੋ ਸਟੋਰ ਫਾਊਂਡੇਸ਼ਨ ਔਨ ਦ ਰੌਕ ਉਹ ਮਕਾਨ ਨੇ ਜਿਨ੍ਹਾਂ ਦੀ ਨੀਵ ਜੜ ਨਹੀਂ ਹੈਗੀ ਦੇ ਆਰ ਟੇਅਰਸ ਵਿਚ ਲੁੱਕ ਲਾਈਕ ਵੀਟ ਉਹ ਗੇਹੂੰ ਲੱਗਦੇ ਨੇ ਪਰ ਉਹ ਆਪਣਾ ਝਾੜੀਆਂ ਨੇ ਦੇ ਆਰ ਦ ਸੋਇਲ ਵਿਚ ਲੁੱਕ ਲਾਈਕ ਦੇ ਆਰ ਗੋਇੰਗ ਟੂ ਬ੍ਰਿੰਗ ਦ ਜਰਮੀਨੇਟ ਦ ਸੀਡ ਬਟ ਦ ਸੀਡ ਡਾਈਜ਼ ਬਿਕੋਜ਼ ਇਟ ਇਜ਼ ਫੁੱਲ ਆਫ ਰੌਕਸ ਅਤੇ ਉਹ ਐਸੀ ਮਿੱਟੀ ਲੱਗਦੇ ਨੇ ਜਿਹੜਾ ਦੱਸਦੀ ਹੈ ਕਿ ਜਿਹੜਾ ਬੀਜ ਉਪਜਾਊ ਹੋਏਗਾ ਪਰ ਉਹ ਜਿਹੜੀ ਮਿੱਟੀ ਹੈ ਪੱਥਰਾਂ ਨਾਲ ਭਰੀ ਹੈ ਦਿਸ ਪੈਰਾਬਲ ਆਫ ਦ ਟੈਲੈਂਟਸ ਇਜ਼ ਦ ਪਿਕਚਰ ਆਫ ਦ ਕਿੰਗਡਮ ਆਫ ਗੋਡ ਇਹ ਜਿਹੜਾ ਆਪਣਾ ਤੋੜੇ ਦਾ ਦ੍ਰਿਸ਼ਟਾਂਤ ਹੈਗਾ ਇਹ ਪਰਮੇਸ਼ਵਰ ਦੀ ਬਾਦਸ਼ਾਹ ਦਾ ਦ੍ਰਿਸ਼ਟਾਂਤ ਹੈ ਦਿਸ ਪੈਰਾਬਲ ਇਜ਼ ਅ ਵਾਰਨਿੰਗ ਇਹ ਚੇਤਾਵਨੀ ਹੈ ਵਾਟ ਦ ਲਾਰਡ ਇਜ਼ ਸੇਇੰਗ ਹੇਅਰ ਇਜ਼ ਅਤੇ ਪ੍ਰਭੂ ਕਹਿ ਰਹੇ ਨੇ ਆਈ ਐਮ ਕਮਿੰਗ ਬੈਕ ਕਿ ਮੈਂ ਵਾਪਸ ਆ ਰਿਹਾ ਵੈਨ ਆਈ ਕਮ ਜਦੋਂ ਆਵਾਂ ਆਈ ਐਮ ਗੋਇੰਗ ਟੂ ਸੈਪਰੇਟ ਦ ਟਰੂ ਐਂਡ ਦ ਫਾਲਸ ਤੇ ਮੈਂ ਸੱਚਿਆਂ ਨੂੰ ਤੇ ਝੂਠਿਆਂ ਨੂੰ ਵੱਖਰਿਆ ਕਰਾਂਗਾ ਆਈ ਐਮ ਗੋਇੰਗ ਟੂ ਸੈਪਰੇਟ ਦ ਵੀਟ ਐਂਡ ਦ ਟੇਅਰਸ
ਤੇ ਮੈਂ ਗੇਹੂੰ ਤੇ ਝਾੜੀਆਂ ਨੂੰ ਅਲੱਗ ਕਰਾਂਗਾ ਆਈ ਐਮ ਸੈਪਰੇਟਿੰਗ ਦ ਹਾਊਸਿਸ ਵਿਦ ਫਾਊਂਡੇਸ਼ਨ ਔਨ ਦ ਰੌਕ ਐਂਡ ਹਾਊਸਿਸ ਵਿਦਆਊਟ ਫਾਊਂਡੇਸ਼ਨ ਤੇ ਮੈਂ ਜਿਹੜੇ ਮਕਾਨ ਜੜ ਵਾਲੇ ਨੇ ਤੇ ਜਿਹੜੇ ਬਿਨਾਂ ਜੜ ਦੇ ਨੇ ਉਹਨਾਂ ਨੂੰ ਅਲੱਗ ਕਰਾਂਗਾ ਐਂਡ ਯੂ ਆਈ ਐਮ ਗੋਇੰਗ ਟੂ ਸੀ ਵੈਦਰ ਦ ਰੋਡ ਯੂ ਵੈਂਟ ਇਜ ਗੋਇੰਗ ਔਨ ਦ ਨੈਰੋ ਵੇ ਔਰ ਔਨ ਦ ਬਰੋਡ ਵੇ ਤੇ ਜਿਹੜੇ ਰਸਤੇ ਤੁਸੀਂ ਚੱਲੇ ਹੈਗੇ ਹੋ ਮੈਂ ਦੇਖਾਂਗਾ ਕਿ ਚੌੜਾ ਰਸਤਾ ਹੈ ਕਿ ਸਕੜਾ ਹੈ ਆਈ ਐਮ ਗੋਇੰਗ ਟੂ ਸੈਪਰੇਟ ਦ ਸ਼ੀਪ ਐਂਡ ਦ ਗੋਟਸ ਤੇ ਮੈਂ ਭੇੜਾਂ ਨੂੰ ਤੇ ਬੱਕਰੀਆਂ ਨੂੰ ਅਲੱਗ ਕਰਾਂਗਾ ਆਈ ਐਮ ਗੋਇੰਗ ਟੂ ਡੂ ਦਿਸ ਵੈਨ ਆਈ ਕਮ ਸੋ ਬੀ ਰੈਡੀ ਤੇ ਮੈਂ ਜਦੋਂ ਆਵਾਂਗਾ ਉਦੋਂ ਮੈਂ ਕਰਾਂਗਾ ਤੁਸੀਂ ਤਿਆਰ ਰਹੋ 5 ਟਾਈਮਸ ਹੀ ਵਾਂਟਸ ਇਨ ਹਿਸ ਸਰਮਨ ਦੈਟ ਹੀ ਇਜ਼ ਗੋਇੰਗ ਟੂ ਕਮ ਸੂਨ ਪੰਜ ਵਾਰੀ ਉਹਨੇ ਇਸ ਦ੍ਰਿਸ਼ਟਾਂਤ ਵਿੱਚ ਕਿਹਾ ਕਿ ਉਹ ਜਲਦੀ ਆਣਗੇ ਐਂਡ ਹੀ ਸੇਜ਼ ਨੋਬਡੀ ਨੋਜ਼ ਵੈਨ ਆਈ ਵਿਲ ਕਮ ਤੇ ਨਾਲੇ ਕੋਈ ਨਹੀਂ ਜਾਣਦਾ ਕਦੋਂ ਆਣਗੇ ਮੈਥਿਊ 24:36 ਹੀ ਸੇਜ਼ But of the day and the hour knoweth no man, no, not the angels of heaven, but my Father only. Us din aur us ghadi ke vishay mein koi nahi janta, na swarg ke dut aur na putra, prantu keval pita. 42nd verse, he says, Watch therefore, for ye know not what hour your Lord cometh. Isliye jagte raho, kyunki tum nahi jante, कि तुम्हारा प्रभु किस दिन आएगा 44th verse he says therefore be also ready for in such an hour as you think not the son of man cometh इसलिए तुम भी तैयार रहो क्योंकि जिस घड़ी के विषय में तुम सोचते भी नहीं हो उसी घड़ी मनुष्य का पुत्र आ जाएगा 50th verse again he says the lord of that servant shall come in a day when he looketh not for him and in an hour that he is not aware of तो उस दास के स्वामी एक ऐसे दिन आएगा जब वह उसकी बाट ना जोता होगा देन मैथ्यू 25:13 ही सेज वॉच देयरफॉर फॉर यू नो नॉट द डे नॉर द आवर वेरिन द सन ऑफ मैन कमेथ इसलिए जागते रहो क्योंकि तुम ना उस दिन को जानते हो ना उस घड़ी को यू सी दिस सर्मन केम एज अ रिजल्ट ऑफ द डिसिपल्स आस्किंग एट द बिगिनिंग ऑफ 24:3 मैथ्यू 24:3 टेल अस When shall these things be? ਇਹ ਦ੍ਰਿਸ਼ਟਾਂਤ ਪ੍ਰਭੂ ਯਿਸੂ ਮਸੀਹ ਨੇ ਉਦੋਂ ਕਿਹਾ ਜਦੋਂ ਮਤੀ 24 ਦੇ 3 ਚੇਲਿਆਂ ਨੇ ਪੁੱਛਿਆ ਵੀ ਤੁਹਾਡੇ ਦੁਬਾਰਾ ਆਉਣ ਦੇ ਕੀ ਨਿਸ਼ਾਨ ਹੋਣਗੇ ਐਂਡ ਦੈਨ ਦ ਲਾਰਡ ਸੇਜ਼ ਹੀ ਗੋਜ਼ ਔਨ ਟੂ ਡਿਸਕ੍ਰਾਈਬ ਸਮ ਥਿੰਗਸ ਵਿਚ ਵਿਲ ਹੈਪਨ ਐਂਡ ਹੀ ਸੇਜ਼ ਬਟ ਬਿਵੇਅਰ ਯੂ ਡੋਂਟ ਨੋ ਦ ਟਾਈਮ ਵੈਨ ਆਈ ਵਿਲ ਕਮ ਫਿਰ ਪ੍ਰਭੂ ਯਿਸੂ ਮਸੀਹ ਨੇ ਦੱਸਿਆ ਵੀ ਕਿਹੜਾ ਸਮੇਂ ਉਹ ਹੋਏਗਾ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ ਪਰ ਕਿਹੜੇ ਸਮੇਂ ਆਣਗੇ ਇਹਨਾਂ ਨਹੀਂ ਪਤਾ ਵੀ ਹੈਵ ਟੂ ਬੀ ਰੈਡੀ ਫੋਰ ਦ ਕਮਿੰਗ ਆਫ ਦ ਲਾਰਡ ਐਨੀ ਟਾਈਮ ਇਸ ਕਰਕੇ ਅਸੀਂ ਹਮੇਸ਼ਾ ਪ੍ਰਭੂ ਦੇ ਆਉਣ ਦੀ ਤਿਆਰ ਰਹਿਣਾ ਸੋ ਹੀ ਗਿਵਸ ਅਸ ਟੂ ਪੈਰਾਬਲਸ ਇਨ 25 ਟੂ ਬੀ ਰੈਡੀ ਤੇ ਉਹ 25ਵੇਂ ਅਧਿਆਏ ਸਾਨੂੰ ਦੋ ਦ੍ਰਿਸ਼ਟਾਂਤ ਦਿੰਦੇ ਨੇ ਦ ਫਰਸਟ 12 ਵਰਸਸ ਵਾਸ ਅਬਾਊਟ ਦ ਵਰਜਨਸ ਐਂਡ ਦ ਆਇਲ ਜਿਹੜੇ ਪਹਿਲੇ 12 ਵਰਸ ਹੈਗੇ ਨੇ ਉਹ ਕੁਆਰੀਆਂ ਦੇ ਤੇਲ ਦੇ ਬਾਰੇ ਹੈਗਾ ਦ ਸੈਕੰਡ 1 ਇਸ 14-30 ਇਟਸ ਅਬਾਊਟ ਦ ਟੈਲੈਂਟਸ ਤੇ ਜਿਹੜਾ 14 ਤੋਂ ਲੈ ਕੇ 30 ਹੈਗਾ ਮਤੀ 25 ਦਾ ਉਹ ਤੋੜੇ ਦੇ ਬਾਰੇ ਬੋਥ ਐਮਫਸਾਈਜ਼ ਦ ਨੀਡ ਫਾਰ ਵਾਚਫੁਲਨੈਸ ਦੋਨੋਂ ਦੱਸਦੇ ਨੇ ਕਿ ਆਪਾਂ ਨੂੰ ਸਤਰਕ ਰਹਿਣਾ ਚਾਹੀਦਾ ਟੂ ਬੀ ਪ੍ਰਿਪੇਅਰਡ ਫਾਰ ਦ ਕਮਿੰਗ ਆਫ ਦ ਲਾਰਡ ਪ੍ਰਭੂ ਦੇ ਆਉਣ ਦੇ ਤਿਆਰ ਰਹਿਣਾ ਚਾਹੀਦਾ ਦੀਸ ਡੇਜ਼ ਦ ਪ੍ਰਿਪਰੇਸ਼ਨ ਇਜ਼ ਵੈਰੀ ਲੈਸ ਸਪੋਕਨ ਆਫ ਅੱਜ ਕੱਲ੍ਹ ਜਿਹੜੀ ਹੈ ਤਿਆਰੀ ਕਹਿੰਦੇ ਬਾਰੇ ਘੱਟ ਗੱਲ ਹੁੰਦੀ ਹੈ ਦ ਪੈਰਾਬਲਸ ਆਫ ਦ ਵਰਜਨਸ ਆਈ ਹੈਵ ਡੈਲਟ ਵਿਦ ਇਨ ਦ ਪ੍ਰੀਵੀਅਸ ਮੈਸੇਜ ਵਾਟ ਇਜ਼ ਦ ਇੰਪੋਰਟੈਂਸ ਆਫ ਇਟ ਅਸੀਂ ਪੁਰਾਣੇ ਸੰਦੇਸ਼ ਵਿੱਚ ਜਿਹੜਾ ਕੁਆਰੀਆਂ ਦਾ ਦ੍ਰਿਸ਼ਟਾਂਤ ਸੀ ਦੇਖਿਆ ਸੀ ਕਿ ਉਹਦਾ ਕੀ ਫਾਇਦਾ ਹੈ ਦ ਪੈਰਾਬਲ ਆਫ ਦ ਟੈਲੈਂਟਸ ਐਮਫਸਾਈਜ਼ਸ ਔਨ ਸਰਵਿੰਗ ਐਂਡ ਫੁਲਫਿਲਿੰਗ ਆਵਰ ਡਿਊਟੀ ਟੂ ਦ ਲਾਰਡ ਜਿੱਧਰ ਤੋੜੇ ਦਾ ਜਿਹੜਾ ਦ੍ਰਿਸ਼ਟਾਂਤ ਹੈਗਾ ਉਹ ਦੱਸਦਾ ਸੀ ਕਿਵੇਂ ਅਸੀਂ ਪਰਮੇਸ਼ੁਰ ਪ੍ਰਭੂ ਯਿਸੂ ਮਸੀਹ ਦੇ ਵਾਸਤੇ ਸੇਵਾ ਕਰਨੀ ਅਤੇ ਕੰਮ ਕਰਨੇ ਨੇ ਵੀ ਡੋਂਟ ਵਾਚ ਇਨ ਆਈਡਲਨੈਸ ਅਸੀਂ ਆਲਸੀ ਨਹੀਂ ਬਣਨਾ ਵੀ ਡੋਂਟ ਵਾਚ ਇਨ ਲੇਜ਼ੀਨੈਸ ਅਸੀਂ ਆਪਣਾ ਸੁੱਤੇ ਨਹੀਂ ਰਹਿਣਾ ਲਾਈਕ ਨਹਿਮਾਇਆ ਵੀ ਵਾਚ ਐਂਡ ਵਰਕ ਜਿਵੇਂ ਨਹਿਮਾਇਆ ਨੇ ਕੀਤਾ ਕਿ ਉਹ ਸਤਰਕ ਸੀਗਾ ਤੇ ਕੰਮ ਕਰਦਾ ਸੀ ਵੀ ਆਰ ਅਲਰਟ ਅਸੀਂ ਹਮੇਸ਼ਾ ਤਿਆਰ ਹਾਂ ਵੀ ਆਰ ਰੈਡੀ ਅਸੀਂ ਹਮੇਸ਼ਾ ਕੰਮ ਵਾਸਤੇ ਤਿਆਰ ਹਾਂ ਪ੍ਰੀਪੇਅਰਡ ਫਾਰ ਦ ਲਾਰਡ ਟੂ ਕਮ ਅਸੀਂ ਪਰਮੇਸ਼ਵਰ ਦੇ ਆਉਣ ਦੀ ਤਿਆਰੀ ਕਰਦੇ ਹਾਂ ਅੰਟਿਲ ਹੀ ਕਮਸ ਵੀ ਆਰ ਡਿਲੀਜੈਂਟ ਐਂਡ ਫੇਥਫੁਲ ਇਨ ਸਰਵਿੰਗ ਹਿਮ ਜਿਸ ਤੱਕ ਉਹ ਨਹੀਂ ਆ ਜਾਂਦੇ ਅਸੀਂ ਪੂਰੀ ਸਮਝ ਦੇ ਨਾਲ ਉਹਨਾਂ ਦਾ ਇੰਤਜ਼ਾਰ ਕਰਾਂਗੇ ਦ ਓਵਰਲਾਈਂਗ ਪ੍ਰਿੰਸੀਪਲ ਆਫ ਦਿਸ ਪੈਰਾਬਲ ਇਜ਼ ਪ੍ਰੀਪੇਅਰਡਨੈਸ ਇਹ ਜਿਹੜਾ ਦ੍ਰਿਸ਼ਟਾਂਤ ਦਾ ਜਿਹੜਾ ਸਿਧਾਂਤ ਹੈਗਾ ਕਿ ਆਪਾਂ ਤਿਆਰ ਰਹਿਣਾ ਦ ਮੇਨ ਥਿੰਗ ਦ ਲਾਰਡ ਇਜ਼ ਸੇਇੰਗ ਇਜ਼ ਬੀ ਪ੍ਰੀਪੇਅਰਡ ਫਾਰ ਮਾਈ ਕਮਿੰਗ ਅਤੇ ਪ੍ਰਭੂ ਖਾਸ ਕਹਿ ਰਹੇ ਨੇ
कि मेरी आमद उसे तैयार रहो. I hope the Lord will reveal in your spirits the real meaning behind this parable. मैं विश्वास करना परमेश्वर तुम्हारी आत्माओं में जरा वाकई है तैयारी की गल लगी उन्हें पूरी करेगा. We have to understand those first two servants and then the last one. असी पहले जरे पहले वाले दो जरे सेवक ने ते फिर आखिरी वाले सेवक को समझांगे. Receiving talents means receiving responsibilities in the kingdom of God. तोड़े और परमेश्वर को लेने का मतलब है क्या? जिम्मेवारी लेना परमेश्वर के पास. It is not talking about natural abilities. अतः तो तोड़े जरी स्वाभाविक काबिलियतें हैं क्या ना? उनके बारे गल नहीं है. It's not talking about your vocation or what you are being trained in. वो उस बारे गल नहीं करता भी जो थोड़ा काम करते हो या जिस काम में तुम निपुण है हो. We sometimes get confused between these two things. असी आम तौर पे दो चीजें मिक्स हो जाने हैं. Some have a talent to sing. कुछ लोग गाना बेहतर गाते हैं. Some have talent for organization. कुछ लोग इकट्ठा करने अच्छा काम करते हैं. Some have talent for playing musical instruments. कई कई अपना वाजे बजाना होता है. Some have talent to do the media. कई मीडिया का काम कर सकते हैं. Those are our natural abilities God has given us. ओ सानू परमेश्वर ने स्वाभाविक सानू अपना विशेषतावां दित्तियां ने. How do I know the difference? मनु की में पता फरक? 25:15. 25:15. And unto one he gave 5 talents, and unto another 2, and to another 1, to every man according to his several ability, that is natural ability, and straight away took his journey. उसने एक को 5 तोड़े, एक को 2, तीसरे को 1, अर्थात हर एक को उसकी सामर्थ के अनुसार दिया. सामर्थ, that is what God has put in us. सामर्थ मतलब जो परमेश्वर सानू काबिलियत दिती है. Talents are not talking about that. तोड़े उनके बारे गल नहीं करते. We have to make this distinction in the beginning itself. ऐस करके उन्होंने शुरुआत ही जी दोनों चीजों नु अलग दसिया. There are talents and there are responsibilities. तोड़े है गए ने ते जिम्मेवारियां ने. The kingdom needs talented people, but more importantly, it needs people who will take responsibilities. जेरी बादशाहत हैगी है उनके भी तोड़े वाले लोगों की जरूरत है, पर ज्यादा जरूरी वो लोग ने जेड़े जिम्मेवारी लेने चाहते हैं. The kingdom needs workers. जेरा बादशाहत हैगी है उनके काम काम में चाहिए ने. They need harvesters. वो जेड़े की अपना फसल कटन. They need people to organize these things. ਜਿਹੜੇ ਲੋਕ ਏਦਾਂ ਦੀ ਚੀਜ਼ਾਂ ਨੂੰ ਇਕੱਠਿਆ ਕਰਨ. ਦੇ ਨੀਡ ਪੀਪਲ ਟੂ ਹੋਲਡ ਦੀਸ ਥਿੰਗਸ ਐਂਡ ਗੋ ਫਾਰਵਰਡ ਐਂਡ ਮੇਕ ਇਟ ਟੂ ਵਰਕ. ਜਿਹੜੇ ਸਾਰੀਆਂ ਚੀਜ਼ਾਂ ਨੂੰ ਇਕੱਠਾ ਕਰਕੇ ਉਹਨਾਂ ਨੂੰ ਕੰਮ ਦੇ ਵਿੱਚ ਲੈ ਕੇ ਆਉਣ. ਐਸ ਵੀ ਫੁੱਲ ਫੇਥਫੁਲੀ ਡੂ ਇਟ, ਮੋਰ ਵਿਲ ਬੀ ਗਿਵਨ ਟੂ ਅਸ. ਜਦੋਂ ਅਸੀਂ ਇਹਨੂੰ ਵਿਸ਼ਵਾਸ ਯੋਗੇ ਕਰਾਂਗੇ ਜ਼ਿਆਦਾ ਦਿੱਤਾ ਜਾਏਗਾ. ਨਾਓ ਐਟ ਦ ਬਿਗਨਿੰਗ ਆਫ ਦ ਪੈਰਾਬਲ ਦ ਲਾਰਡ ਸੇਜ਼ ਦ ਕਿੰਗਡਮ ਆਫ ਹੈਵਨ ਇਜ਼ ਲਾਈਕ ਅ ਮੈਨ ਟਰੈਵਲਿੰਗ ਟੂ ਦ ਫਾਰ ਕੰਟਰੀ. ਦ੍ਰਿਸ਼ਟਾਂਤ ਸ਼ੁਰੂ ਉਹਨਾਂ ਨੇ ਕਿਹਾ ਕਿ ਉਸ मनुष्य की दशा हैगी है जेड़ा परदेश जा रहा है. सो ही कॉल्स हिज सर्वेंट्स एंड गिव्स देम टैलेंट्स. ते अपने नौकरों नु बुला के उन्हां नु तोड़े देंदा है. ही इन इफेक्ट लॉर्ड जीसस बिफोर ही वेंट ही टोल्ड ही गेव द चर्च द ऑर्गेनाइजेशन द स्प्रेडिंग एंड द ग्रोथ ऑफ द चर्च इनटू द हैंड्स ऑफ दोस डिसिपल्स. ऐस करके प्रभु यीशु मसीह जमीन तो जान तो पहले उन्होंने जेड़े उन्होंने चेले सीगे ਉਹਨੇ ਉਹਨਾਂ ਨੂੰ ਕਿਵੇਂ ਕਲੀਸਿਆ ਨੂੰ ਇਕੱਠਾ ਕਰਨਾ ਤੇ ਕਿਵੇਂ ਉਹਨਾਂ ਨਾਲ ਕੰਮ ਕਰਨਾ ਹੈ ਉਹਦੇ ਤੋੜੇ ਦਿੱਤੇ. ਗਿਵਨ ਦ ਟੈਲੈਂਟ ਗੋਡ ਹੈਸ ਪੁੱਟ ਇਨ ਅਸ, ਹੀ ਗਿਵਸ ਰਿਸਪੋਨਸਿਬਿਲਿਟੀਜ਼ ਅਕੋਰਡਿੰਗ ਟੂ ਦੈਟ. ਤੇ ਜਿਵੇਂ ਪਰਮੇਸ਼ਰ ਨੇ ਸਾਡੇ ਅੰਦਰ ਤੋੜੇ ਪਾਏ ਨੇ ਉਹਦੇ ਹਿਸਾਬ ਨਾਲ ਸਾਨੂੰ ਜ਼ਿੰਮੇਵਾਰੀਆਂ ਦਿੰਦੇ ਨੇ. 1 gets 5, 1 gets 2, and other one gets 1. ਕੁਛ ਨੂੰ 5, ਕੁਛ ਨੂੰ 2 ਤੇ ਕੁਛ ਨੂੰ 1 ਮਿਲਦਾ ਹੈ. ਦ ਆਈਡੀਆ ਇਜ਼ ਵੈਨ ਹੀ ਕਮਸ ਬੈਕ ਹੀ ਵਿਲ ਗੈਟ ਅ ਰਿਟਰਨ ਔਨ ਇਟ. ਤੇ ਉਹਦਾ ਉਦੇਸ਼ ਹੈਗਾ ਕਿ ਜਦੋਂ ਵਾਪਸ ਆਣ ਤੇ ਉਹਨੇ ਤੋੜਿਆ ਵਿੱਚ ਤੁਹਾਡਾ ਕਮਾਏ ਤੋੜੇ ਜੋੜੇ ਹੋਣ. ਅਪਲਾਈਂਗ ਦੈਟ ਇਨ ਦ ਚਰਚ ਸਿਚੁਏਸ਼ਨ, ਇਹਨੂੰ ਜੇ ਆਪਾਂ ਕਲੀਸਿਆ ਦੇ ਵਿੱਚ ਜੋੜੀਏ, ਦ ਪੀਪਲ ਹੂ ਰਿਸੀਵਡ ਦ 5 talents, ਜਿਹੜੇ ਲੋਕਾਂ ਨੂੰ 5 ਤੋੜੇ ਮਿਲੇ, ਆਰ ਪੀਪਲ ਹੂ ਹੈਵ ਰਿਸੀਵਡ ਗੁੱਡ ਐਂਡ ਸਾਊਂਡ ਟੀਚਿੰਗ, ਉਹ ਲੋਕ ਹੈਗੇ ਨੇ ਜਿਨ੍ਹਾਂ ਨੂੰ ਅੱਛੀ ਸਿੱਖਿਆ ਮਿਲੀ ਵਚਨ ਦੀ. ਸੋ ਵਾਟ ਯੂ ਡਿਡ ਵਿਦ ਵਾਟ ਯੂ ਗਾਟ ਫਰਮ ਗੋਡ ਡਿਟਰਮਿਨਸ ਵਾਟ ਯੂ ਆਰ ਡੂਇੰਗ ਵਿਦ ਯੋਰ ਟੈਲੈਂਟਸ. ਤੇ ਜੋ ਤੁਹਾਨੂੰ ਦਿੱਤਾ ਗਿਆ ਤੁਸੀਂ ਜਿਵੇਂ ਉਸ ਚੀਜ਼ ਨੂੰ ਇਸਤੇਮਾਲ ਕੀਤਾ ਉਹ ਦੱਸਦਾ ਕਿ ਤੋੜਿਆ ਨਾ ਕੀ ਕੀਤਾ. ਔਨ ਰਿਸੀਵਿੰਗ ਦ ਵਰਡ ਆਫ ਗੋਡ ਵੀ ਗੋ ਐਂਡ ਬੇਅਰ ਫਰੂਟ ਫਾਰ ਦ ਮਾਸਟਰ. ਜਦੋਂ ਅਸੀਂ ਪਰਮੇਸ਼ਵਰ ਦਾ ਵਚਨ ਨੂੰ ਆਪਾਂ ਨੂੰ ਮਿਲਦਾ ਹੈਗਾ ਉਹ ਵਚਨ ਨੂੰ ਲੈ ਕੇ ਅਸੀਂ ਬਾਹਰ ਜਾਂਦੇ ਹਾਂ ਤੇ ਤਾਂ ਕਿ ਲੋਕਾਂ ਦਾ ਉਹਨੂੰ ਪ੍ਰਚਾਰ ਕਰੀਏ. ਵੀ ਗਿਵ 100% ਰਿਟਰਨ ਟੂ ਦ ਲਾਰਡ. ਅਸੀਂ ਪਰਮੇਸ਼ਵਰ ਨੂੰ ਉਹਦਾ 100% ਉਹਦਾ ਪ੍ਰੋਫਿਟ ਦਿੰਦੇ ਹਾਂ. ਅ ਟਰੂ ਕ੍ਰਿਸਚੀਅਨ ਰਿਸਪੌਂਸ,
ਇਹ ਇੱਕ ਜਿਹੜਾ ਸੱਚਾ ਮਸੀਹ ਹੈਗਾ ਉਹਦੀ ਜ਼ਿੰਮੇਵਾਰੀ ਉਹ ਟਰੂ ਕ੍ਰਿਸਚੀਅਨ ਵਿਲ ਯੂਜ਼ ਦ ਵਰਡ ਦੈਟ ਹੀ ਹੈਸ ਗਾਟ ਐਂਡ ਯੂਜ਼ਸ ਇਟ ਟੂ ਬੇਅਰ ਫਰੂਟ ਐਂਡ ਸਰਵ ਦ ਮਾਸਟਰ 100%। ਅਤੇ ਜਿਹੜਾ ਸੱਚਾ ਮਸੀਹ ਹੈਗਾ ਜੋ ਉਹਨੂੰ ਪਰਮੇਸ਼ੁਰ ਨੇ ਵਚਨ ਦਿੱਤਾ ਹੈਗਾ ਉਹਦਾ ਉਹ ਇਸਤੇਮਾਲ ਕਰਦਾ ਹੈਗਾ ਅਤੇ ਪਰਮੇਸ਼ੁਰ ਦੀ ਬਾਦਸ਼ਾਹ ਦੀ ਕੰਮ ਲੈ ਕੇ ਆਉਂਦਾ 100% ਰਿਟਰਨ ਉਹਦੇ ਤੁਹਾਨੂੰ 100% ਆਪਣਾ ਰਿਟਰਨ ਮਿਲ ਵਿਨਿੰਗ ਸੋਲਸ ਪ੍ਰੂਆ ਨੂੰ ਜਿੱਤਣ ਦਾ ਆਰਗੇਨਾਈਜ਼ਿੰਗ ਦ ਚਰਚ ਐਕਟੀਵਿਟੀਜ਼ ਕਲੀਸਿਆ ਦੇ ਕੰਮ ਨੂੰ ਇਕੱਠਾ ਕਰਨਾ ਬੀਇੰਗ ਐਨ ਐਲਡਰ ਇਨ ਦ ਚਰਚ ਕਲੀਸਿਆ ਦੇ ਵਿੱਚ ਪ੍ਰਚੀਨ ਹੋਣਾ ਐਂਡ ਟੀਚਿੰਗ ਅਦਰਸ ਦ ਵਰਡ ਆਫ ਗੋਡ ਦੂਸਰਿਆਂ ਨੂੰ ਵਚਨ ਦਾ ਪ੍ਰਚਾਰ ਸਿਖਾਉਣਾ ਆਲ ਦੀਸ ਥਿੰਗਸ ਇਜ਼ ਦ ਰਿਟਰਨ ਗੋਡ ਇਜ਼ ਗੈਟਿੰਗ ਫਰਮ ਵਾਟ ਹੀ ਹੈਜ਼ ਪੁੱਟ ਇਨ ਯੂ ਇਨ ਅਸ ਇਹ ਸਭ ਕੁਝ ਪਰਮੇਸ਼ੁਰ ਸਾਡੇ ਤੋਂ ਵਾਪਸ ਚਾਹੁੰਦੇ ਨੇ ਜੋ ਉਹਨਾਂ ਨੇ ਸਾਨੂੰ ਦਿੱਤਾ ਹੀ ਗਿਵਸ ਯੂ ਡਿਫਰੈਂਟ ਟੈਲੈਂਟਸ ਉਹ ਸਾਰਿਆਂ ਨੂੰ ਅਲੱਗ ਅਲੱਗ ਤੋੜ ਦਿੰਦਾ ਹੀ ਐਕਸਪੈਕਟਸ ਅ ਰਿਟਰਨ ਉਹ ਚਾਹੁੰਦੇ ਨੇ ਕਿ ਅਸੀਂ ਉਹਨਾਂ ਦੇ ਬਦਲੇ ਉਹਨਾਂ ਰਿਟਰਨ ਦਈਏ ਦੈਟ ਇਜ਼ ਵਾਟ ਹੀ ਇਸ ਸੇਇੰਗ ਇਨ ਦਿਸ ਪੈਰਾਬਲ ਇਹ ਦ੍ਰਿਸ਼ਟਾਂਤ ਦੇ ਪਰਮੇਸ਼ੁਰ ਆ ਕਹਿਣਾ ਚਾਹ ਰਹੇ ਨੇ ਟੂਡੇ ਕ੍ਰਿਸਚੀਅਨਸ ਆਰ ਕੰਫਰਟੇਬਲ ਸਿਟਿੰਗ ਲਿਸਨਿੰਗ ਗੋਡਸ ਵਰਡ ਡੂਇੰਗ ਨਥਿੰਗ ਅਬਾਊਟ ਇਟ ਦੇਰ ਵਿਲ ਬੀ ਅ ਟਾਈਮ ਵੈਨ ਦੇਰ ਵਿਲ ਬੀ ਐਨ ਅਕਾਊਂਟਿੰਗ ਮਾਈ ਡੀਅਰ ਬ੍ਰਦਰਸ ਐਂਡ ਸਿਸਟਰਸ ਅੱਜ ਕੱਲ੍ਹ ਜ਼ਿਆਦਾ ਮਸੀਹ ਕੋ ਨੇ ਜੋ ਉਹਨਾਂ ਨੂੰ ਤੋੜੇ ਮਿਲੇ ਨੇ ਉਹਨਾਂ ਦਾ ਇਸਤੇਮਾਲ ਨਹੀਂ ਕਰਦੇ ਘਰੇ ਬੈਠੇ ਰਹਿੰਦੇ ਨੇ ਇੱਕ ਸਮੇਂ ਆਏਗਾ ਜਦੋਂ ਉਹ ਤੋੜੇ ਆਉਂਦਾ ਪਰਮੇਸ਼ੁਰ ਉਹਨਾਂ ਕੋਲ ਜਵਾਬ ਮੰਗੇਗਾ ਹੀ ਗਿਵਸ ਯੂ ਆਪਰਚੁਨਿਟੀ ਟੂ ਮੈਂਟਰ ਸਮਵਨ ਉਹ ਤੁਹਾਨੂੰ ਮੌਕਾ ਦਿੰਦਾ ਤੁਸੀਂ ਕਿਸੇ ਨੂੰ ਖੜਾ ਕਰੋ ਟੂ ਗਿਵ ਸਮ ਗੋਸਪਲ ਟੂ ਸਮਬਡੀ ਕਿਸੇ ਨੂੰ ਸ਼ੁਭ ਸੰਦੇਸ਼ ਦਿਓ ਹੀ ਇਜ਼ ਐਕਸਪੈਕਟਿੰਗ ਅ ਰਿਟਰਨ ਉਹ ਤੁਹਾਡੇ ਕੋਲ ਜੋ ਦਿੱਤਾ ਉਹਦੀ ਵਾਪਸੀ ਚਾਹੁੰਦੇ ਨੇ ਆਰ ਯੂ ਅ ਪ੍ਰੋਫਿਟੇਬਲ ਸਰਵੈਂਟ ਕਿਆ ਤੁਸੀਂ ਵਿਸ਼ਵਾਸ ਯੋਗੇ ਹੈਗੇ ਹੋ ਕੈਨ ਯੂ ਟੈਲ ਗੋਡ ਦਿਸ ਇਜ਼ ਦ ਵਰਡ ਯੂ ਗੇਵ ਮੀ ਲਾਰਡ ਦਿਸ ਇਜ਼ ਦ ਰਿਟਰਨ ਆਈ ਐਮ ਗਿਵਿੰਗ ਟੂ ਯੂ ਕਿਆ ਤੁਸੀਂ ਪਰਮੇਸ਼ੁਰ ਨੂੰ ਕਹਿ ਸਕਦੇ ਹੋ ਪਰਮੇਸ਼ੁਰ ਤੁਸੀਂ ਮੈਨੂੰ ਇਹ ਵਚਨ ਦਿੱਤਾ ਮੈਂ ਉਹਦੇ ਇਹ ਜੋੜਿਆ ਤੇ ਤੁਹਾਨੂੰ ਇਹ ਦੇ ਰਿਹਾ ਆਰ ਯੂ ਈਗਰਲੀ ਲੁਕਿੰਗ ਫਾਰਵਰਡ ਟੂ ਦ ਕਮਿੰਗ ਆਫ ਦ ਲਾਰਡ ਲਾਰਡ ਦਿਸ ਇਜ਼ ਮਾਈ ਰਿਟਰਨ ਟੂ ਯੂ ਯੂ ਗੇਵ ਮੀ ਸੋ ਮਚ ਆਈ ਐਮ ਗੋਇੰਗ ਟੂ ਬ੍ਰਿੰਗ ਦਿਸ ਟੂ ਯੂ ਕਿਆ ਤੁਸੀਂ ਖੁਸ਼ੀ ਦੇ ਨਾਲ ਪਰਮੇਸ਼ੁਰ ਦਾ ਇੰਤਜ਼ਾਰ ਕਰ ਰਹੇ ਹੋ ਕਿ ਜੋ ਤੁਸੀਂ ਪਿਤਾ ਪਰਮੇਸ਼ੁਰ ਨੂੰ ਦਿੱਤਾ ਹੈਗਾ ਉਹਦੇ 'ਚ ਮੈਂ ਇਹ ਕਮਾ ਕੇ ਤੁਹਾਨੂੰ ਵਾਪਸ ਕਰ ਰਿਹਾ ਵਰਸ 17 17 ਵਰਸ ਐਂਡ ਹੀ ਲਾਈਕਵਾਈਜ਼ ਹੀ ਸੈਡ ਹੀ ਦੈਟ ਰੀਸੀਵ ਦ ਟੂ ਹੀ ਆਲਸੋ ਗੇਨਡ ਅਦਰ ਟੂ ਇਸੀ ਰੀਤੀ ਸੇ ਜਿਸ ਕੋ ਦੋ ਮਿਲੇ ਉਸਨੇ ਉਸਨੇ ਵੀ ਦੋ ਹੋਰ ਕਮਾਏ ਇਟ ਇਜ਼ ਦ ਸੇਮ ਲਾਈਕ ਦ ਅਦਰ ਗਾਇ ਉਸੇ ਤਰ੍ਹਾਂ ਜਿਸ ਤਰ੍ਹਾਂ ਪਹਿਲੇ ਆਪਣਾ ਨੌਕਰ ਨੇ ਕੀਤਾ ਹੀ ਹੈਡ ਲੈਸਰ ਅਬਿਲਿਟੀਜ਼ ਗੋਡ ਗੇਵ ਹਿਮ ਲੈਸਰ ਟੈਲੈਂਟਸ ਜਿਹਦੇ ਕੋਲ ਘੱਟ ਯੋਗਤਾ ਸੀਗੀ ਪਰਮੇਸ਼ੁਰ ਨੇ ਉਹਨੂੰ ਘੱਟ ਤੋੜ ਦਿੱਤਾ ਹੀ ਵਾਸ ਨਥਿੰਗ ਲੈਸ ਹੀ ਆਲਸੋ ਡਬਲਡ ਦ ਇਨਵੈਸਟਮੈਂਟ ਫਾਰ ਗੋਡ ਪਰ ਉਹਨੇ ਕੁਝ ਘੱਟ ਨਹੀਂ ਕੀਤਾ ਉਹਨੇ ਵੀ ਜੋ ਪਰਮੇਸ਼ੁਰ ਜਿੰਨਾ ਉਹਨੂੰ ਦਿੱਤਾ ਉਹਨਾਂ ਉਹਨੇ ਦੁੱਗਣਾ ਕੀਤਾ ਯੂ ਸੀ ਗੋਡ ਇਜ਼ ਨਾਟ ਟਾਕਿੰਗ ਅਬਾਊਟ ਅਬਿਲਿਟੀਜ਼ ਹੇਅਰ ਅਤੇ ਪਰਮੇਸ਼ੁਰ ਤੁਹਾਡੀ ਨਿੱਜੀ ਯੋਗਤਾ ਦੀ ਗੱਲ ਨਹੀਂ ਕਰਦਾ ਟਾਕਿੰਗ ਅਬਾਊਟ ਵਾਟ ਯੂ ਡਿਡ ਵਿਦ ਵਾਟ ਹੀ ਗੇਵ ਯੂ ਪਰ ਉਹ ਹੈਗਾ ਕਦੇ ਜੋ ਰੱਬ ਨੇ ਤੁਹਾਨੂੰ ਦਿੱਤਾ ਤੁਸੀਂ ਉਹਦੇ ਨਾਲ ਕੀ ਕੀਤਾ ਐਜ਼ ਯੂ ਸਰਵ ਹਿਮ ਦ ਅਬਿਲਿਟੀਜ਼ ਵਿਲ ਕਮ ਜਿਵੇਂ ਜਿਵੇਂ ਆਪਾਂ ਉਹਨਾਂ ਦੀ ਸੇਵਾ ਕਰਾਂਗੇ ਹੋਰ ਯੋਗਤਾ ਆਏਗੀ ਵਿਲੀਅਮ ਕੇਰੀ ਵੈਂਟ ਐਜ਼ ਅ ਮਿਸ਼ਨਰੀ ਫਰਮ ਇੰਗਲੈਂਡ ਟੂ ਕਲਕੱਤਾ ਵਿਲੀਅਮ ਜਿਹੜਾ ਕੇਰੀ ਸੀਗਾ ਉਹ ਇੰਗਲੈਂਡ ਤੋਂ ਕਲਕੱਤਾ ਗਿਆ ਹੀ ਓਨਲੀ ਨਿਊ ਵਨ ਲੈਂਗੁਏਜ ਐਟ ਦੈਟ ਟਾਈਮ ਇੰਗਲਿਸ਼ ਉਹਨੂੰ ਉਸ ਟਾਈਮ ਸਿਰਫ ਅੰਗਰੇਜ਼ੀ ਭਾਸ਼ਾ ਆਉਂਦੀ ਸੀ ਹੀ ਵੈਂਟ ਦੇਰ ਐਂਡ ਹੀ ਸੌ ਦ ਨੀਡ ਫਾਰ ਲੈਂਗੁਏਜਸ ਉਹ ਜਦੋਂ ਉੱਥੇ ਗਿਆ ਤਾਂ ਉਹਨੂੰ ਪਤਾ ਲੱਗਿਆ ਕਿ ਹੋਰ ਭਾਸ਼ਾਵਾਂ ਦੀ ਲੋੜ ਹੈ ਓ ਲਾਰਡ ਦੇਰ ਆਰ ਮੈਨੀ ਲੈਂਗੁਏਜਸ ਨੋ ਬਾਈਬਲਸ ਹੈਲਪ ਮੀ ਉਹਨੇ ਪਰਮੇਸ਼ੁਰ ਨੂੰ ਪ੍ਰਾਰਥਨਾ ਕੀਤੀ ਕਿ ਇੱਥੇ ਬਹੁਤ ਸਾਰੀ ਭਾਸ਼ਾਵਾਂ ਨੇ ਪਰ ਉਹਨਾਂ 'ਚ ਬਾਈਬਲਾਂ ਨਹੀਂ ਹੈਗੀਆਂ ਮੇਰੀ ਮਦਦ ਕਰੋ ਵੈਨ ਹੀ ਫਿਨਿਸ਼ਡ ਹਿਸ ਵਰਕ ਹੀ ਹੈਡ ਟ੍ਰਾਂਸਲੇਟਡ ਦ ਬਾਈਬਲ ਔਰ ਇਫੈਕਟਿਡ ਟ੍ਰਾਂਸਲੇਸ਼ਨ ਇਨ 37 ਇੰਡੀਅਨ ਲੈਂਗੁਏਜਸ ਜਦੋਂ ਆਪਣਾ ਉਹਨੇ ਕੰਮ ਆਪਣਾ ਕੰਮ ਕੀਤਾ ਤਾਂ ਜਾਂ ਤਾਂ ਉਹਨੇ ਪੂਰੀ ਬਾਈਬਲ ਜਾਂ ਬਾਈਬਲ ਦਾ ਕੁਝ ਹਿੱਸਾ ਜਿਹੜਾ ਹੈਗਾ ਉਹ 37 ਭਾਸ਼ਾਵਾਂ 'ਚ ਉਹਨੇ ਵਰਤ ਕੀਤਾ ਗੋਡ ਗੋਟ 100% ਰਿਟਰਨ ਆਈ ਕੈਨ ਟੈਲ ਯੂ ਦੈਟ ਮੈਂ ਤੁਹਾਨੂੰ ਇਹ ਦੱਸ ਸਕਦਾ ਕਿ ਪਰਮੇਸ਼ੁਰ ਨੂੰ 100% ਉਹਦਾ ਆਪਣਾ ਤੋੜੇ ਵਾਪਸ ਮਿਲੇ ਟੈਲੈਂਟਸ ਆਰ ਟੈਂਜੀਬਲ ਔਰ ਵਾਟ ਯੂ ਕੈਨ ਫੀਲ ਮੈਜਰੇਬਲ ਐਂਡ ਡੈਮੋਨਸਟ੍ਰੇਟੇਬਲ ਐਕਸ਼ਨਸ ਤੇ ਜਿਹੜੇ ਤੋੜੇ ਹੈਗੇ ਨੇ ਉਹ ਐਸੇ ਤੋੜੇ ਨੇ ਐਸੀ ਯੋਗਤਾਵਾਂ ਨੇ ਜਿਨ੍ਹਾਂ ਨੂੰ ਆਪਾਂ ਦੇਖ ਸਕਦੇ ਹਾਂ ਸਮਝ ਸਕਦੇ ਹਾਂ ਅਤੇ ਉਹਨਾਂ 'ਤੇ ਕੰਮ ਕਰ ਸਕਦੇ ਹਾਂ ਟੈਲੈਂਟ ਇਜ਼ ਸਮਥਿੰਗ ਯੂ ਡੂ ਵੈਨ ਯੂ ਸਟੈਪ ਆਊਟ ਇਨ ਫੇਥ ਗੋਡ ਗਿਵਸ ਦ ਟੈਲੈਂਟ ਐਂਡ ਯੂ ਯੂਜ਼ ਇਟ and bring a return for the Lord. ਉਹ ਤੋੜੇ ਉਦੋਂ ਇਸਤੇਮਾਲ ਹੋਣਗੇ ਉਦੋਂ ਤੁਸੀਂ ਜ਼ਿਆਦਾ ਕਮਾਓਗੇ ਜਦੋਂ ਤੋੜੇ ਲੈ ਕੇ ਤੁਸੀਂ ਬਾਹਰ ਜਾਓਗੇ ਤਾਂ ਉਹਨਾਂ ਦਾ ਇਸਤੇਮਾਲ ਕਰੋਗੇ ਬਾਦਸ਼ਾਹ ਤੇ ਓਨਲੀ ਯੂ ਨੋ ਹਾਊ ਮੱਚ ਯੂ ਆਰ ਸਰਵਿੰਗ ਗੋਡ ਉਹ ਸਿਰਫ ਤੁਸੀਂ ਹੀ ਜਾਣਦੇ ਹੋ ਕਿ ਤੁਸੀਂ ਕਿੰਨਾ ਪਰਮੇਸ਼ੁਰ ਦੀ ਸੇਵਾ ਕਰ ਰਹੇ ਹੋ ਓਨ ਦ ਫਸਟ ਟੂ ਗੇਵ 100% ਰਿਟਰਨ ਟੂ ਗੋਡ ਤੇ ਜਿਹੜੇ ਪਹਿਲੇ ਦੋ ਸੇਵਕ ਸੀਗੇ ਉਹਨਾਂ ਨੇ 100% ਵਾਪਸ ਕੀਤਾ ਟਰੂ ਕ੍ਰਿਸਚੀਅਨਸ ਹੂ ਸਰਵ ਦ ਲਾਰਡ ਹੋਲ ਹਾਰਟਡਲੀ ਜਿਹੜੇ ਸੱਚੇ ਮਸੀਹ ਨੇ ਜਿਹੜੇ ਪੂਰੇ ਦਿਲ ਦੇ ਨਾਲ ਪਰਮੇਸ਼ੁਰ ਦੇ ਕੰਮ ਕਰਨਾ ਚਾਹੁੰਦੇ ਨੇ ਬਟ ਆਲ ਬਿਲੀਵਰਸ ਵੇ ਨਾਟ ਸਰਵ ਗੋਡ ਲਾਈਕ ਦੈਟ ਪਰ ਸਾਰੇ ਵਿਸ਼ਵਾਸੀ ਇਸ ਤਰ੍ਹਾਂ ਕੰਮ ਨਹੀਂ ਕਰਨਗੇ ਬਟ ਗੋਡ ਐਕਸਪੈਕਟਸ ਐਵਰੀਵਨ ਟੂ ਵਰਕ ਲਾਈਕ ਦੈਟ ਪਰ ਪਰਮੇਸ਼ੁਰ ਚਾਹੁੰਦਾ ਸਾਰੇ ਇਸ ਤਰ੍ਹਾਂ ਕੰਮ ਕਰਨ ਦੈਟ ਇਜ਼ ਦ ਪੈਟਰਨ
ਇਹ ਇੱਕ ਤਰ੍ਹਾਂ ਦਾ ਆਪਣਾ ਇੱਕ ਕੰਮ ਕਰਨ ਦਾ ਤਰੀਕਾ ਦੈਟ ਇਜ਼ ਦ ਐਗਜ਼ਾਮਪਲ ਇਹ ਇੱਕ ਉਦਾਹਰਣ ਹੈ ਦੈਟ ਇਜ਼ ਦ ਐਗਜ਼ਾਮਪਲ ਆਫ ਦ ਸੁਪਰੀਮ ਲਵ ਫਾਰ ਦ ਮਾਸਟਰ ਐਂਡ ਦ ਹੋਲ ਹਾਰਟਡ ਸਰਵਿਸ ਫਾਰ ਦ ਮਾਸਟਰ ਇਹ ਹੈਗਾ ਇੱਕ ਸੇਵਕ ਦਾ ਆਪਣਾ ਮਾਲਿਕ ਵਾਸਤੇ ਸੱਚੇ ਪੂਰੇ ਦਿਲ ਦੇ ਨਾਲ ਕੰਮ ਕਰਨ ਦਾ ਨਤੀਜਾ ਨਾਓ ਕਮਸ ਵਨ ਸਰਵੈਂਟ ਹੂ ਗਾਟ ਓਨਲੀ ਵਨ ਟੈਲੈਂਟ ਹੁਣ ਉਹ ਸੇਵਕ ਦੀ ਗੱਲ ਹੈਗੀ ਜਿਹਨੂੰ ਇੱਕ ਤੋੜਾ ਦਿੱਤਾ ਗਿਆ ਵਰਸ 18 ਐਂਡ ਹੀ ਦੈਟ ਹੈਡ ਰਿਸੀਵਡ ਵਨ went and digged in the earth and hid the Lord's money. परंतु जिसको एक मिला था उसने जाकर मिट्टी खोदी और अपने स्वामी के रुपए छिपा दिए. Now that is the mark of a false servant. ऐ जड़ा आएगा एक झूठे अपना सेवक की निशानी है. He made no effort. उन्हें कोई काम उन्हें तो काम नहीं किया. He never did anything with it. उन्हें उन्हें ना कुछ भी नहीं किया. He is a cloud without rain. ਉਹ ਐਸਾ ਬੱਦਲ ਹੈ ਜਿੰਦੇ ਬਾਰਿਸ਼ ਨਹੀਂ. He is a virgin without oil. ਉਹ ਐਸੀ ਕੁਆਰੀ ਜਿੰਦੇ ਕੋਲ ਤੇਲ ਨਹੀਂ ਹੈਗਾ. He is a tree which is not bearing fruit. ਉਹ ਐਸਾ ਦਰਖਤ ਹੈ ਜਿੰਦੇ ਫਲ ਨਹੀਂ ਹੈਗਾ. There is no inward grace in his life. ਉਹਦੇ ਅੰਦਰ ਕੋਈ ਪਰਮੇਸ਼ਵਰ ਦਾ ਅਨੁਗ੍ਰਹਿ ਨਹੀਂ ਹੈਗਾ. There is nothing of God. ਪਰਮੇਸ਼ਵਰ ਦਾ ਕੁਛ ਨਹੀਂ ਹੁੰਦੇ ਵਿੱਚ. He did nothing. ਉਹਨੇ ਕੁਛ ਨਹੀਂ ਕੀਤਾ. He buried it. ਉਹਨੇ ਉਹਨੂੰ ਦਬਾਤਾ. Heard the great word of God from many men of God. ਉਹਨੇ ਪਰਮੇਸ਼ਵਰ ਦੇ ਬਹੁਤ ਸਾਰੇ ਸੇਵਕਾਂ ਕੋਲੋਂ ਪ੍ਰਚਾਰ ਸੁਣਿਆ ਬਟ ਡਿਡ ਨਥਿੰਗ ਅਬਾਊਟ ਇਟ ਪਰ ਉਹਦਾ ਕੁਝ ਵੀ ਨਹੀਂ ਕੀਤਾ ਇਟ ਵਾਸ ਵੰਡਰਫੁਲ ਟੂ ਹੀਅਰ ਇਨ ਦੀ ਇਅਰਸ ਉਹਨੂੰ ਸੁਣਨ ਵਿੱਚ ਬਹੁਤ ਅੱਛਾ ਲੱਗਿਆ ਬਟ ਨੋ ਐਕਸ਼ਨ ਪਰ ਕੋਈ ਐਕਸ਼ਨ ਨਹੀਂ ਕੀਤਾ ਓ ਬ੍ਰਦਰ ਕਮ ਫਾਰ ਆਊਟਰੀਚ ਓ ਬ੍ਰਦਰ ਆਈ ਐਮ ਸੋ ਬਿਜ਼ੀ ਯੂ ਡੋਨਟ ਨੋ ਵਾਟ ਆਲ ਆਈ ਹੈਵ ਟੂ ਗੋ ਥਰੂ ਦੈਟਸ ਦਾ ਆਨਸਰ ਜਦੋਂ ਆਪਾਂ ਅਸੀਂ ਕਹਿੰਦੇ ਹਾਂ ਆਪਣਾ ਭੈਣਾਂ ਭਰਾਵਾਂ ਨੂੰ ਵੀ ਚਲੋ ਪ੍ਰਚਾਰ ਸੇ ਚੱਲੀਏ ਉਹ ਕਹਿੰਦੇ ਤੁਹਾਨੂੰ ਨਹੀਂ ਪਤਾ ਮੈਂ ਕਿੰਨਾ ਵਿਅਸਤ ਹਾਂ ਦਿਸ ਸਰਵੈਂਟ ਹੀ ਇਜ਼ ਥਿੰਕਿੰਗ ਹੀ ਇਜ਼ ਵੈਰੀ ਗੁੱਡ ਇਨ ਗੋਡ ਸਾਈਟ ਤੇ ਇਹ ਸੇਵਕ ਸੋਚਦਾ ਹੈ ਕਿ ਪਰਮੇਸ਼ਵਰ ਦੀ ਨਿਗਾਹ 'ਚ ਉਹਦੀ ਬਹੁਤ ਜ਼ਿਆਦਾ ਕੀਮਤ ਹੈ ਸਮ ਆਫ ਦ ਕੈਰੈਕਟਰਿਸਟਿਕਸ ਹੀ ਡਸਨਟ ਰੀਡ ਗੋਡਸ ਵਰਡ ਕੋਈ ਜਿਹੜੇ ਪਰਮੇਸ਼ਵਰ ਦੇ ਵਚਨ ਖਾਸੀਅਤਾਂ ਦੱਸਦੇ ਆ ਦਾਸ ਦੀਆਂ ਉਹਨੇ ਉਹ ਨਹੀਂ ਪੜ੍ਹੀਆਂ They have no personal prayer life. ਉਹਨਾਂ ਦੀ ਆਪਣਾ ਕੋਈ ਨਿੱਜੀ ਪ੍ਰਾਰਥਨਾ ਦਾ ਜੀਵਨ ਨਹੀਂ ਹੈਗਾ. They don't seek opportunities to serve God. ਉਹ ਪਰਮੇਸ਼ਵਰ ਦੀ ਬਾਦਸ਼ਾਹ ਦੀ ਕੰਮ ਕਰਨ ਦੇ ਮੌਕੇ ਨਹੀਂ ਲੱਭਦੇ. The talent given to him is buried. ਤੇ ਜਿਹੜਾ ਤੋੜਾ ਉਹਨੂੰ ਮਿਲਿਆ ਹੈਗਾ ਉਹਨੇ ਜ਼ਮੀਨ ਦਬਾਤਾ. The you know just an on a thought the Hebrew name for a man is either Adam. ਜਿਹੜਾ ਇਬਰਾਨੀ ਭਾਸ਼ਾ ਹੀ ਮੈਨ ਦਾ ਸ਼ਬਦ ਹੈਗਾ ਉਹ ਐਡਮ ਹੈਗਾ ਐਡਮ ਮੀਨਸ ਫਰੋਮ ਦੀ ਅਰਥ ਐਡਮ ਦਾ ਮਤਲਬ ਜਿਹੜਾ ਜ਼ਮੀਨ ਤੋਂ ਨਿਕਲਿਆ ਹਿਅਰ ਵਾਟ ਦ ਲਾਰਡ ਇਜ਼ ਸੇਇੰਗ ਇਜ਼ ਦ ਮੈਨ ਟੇਕਸ ਦ ਵਰਡ ਐਂਡ ਹਾਈਡਸ ਇਟ ਇਨ ਹਿਮਸੈਲਫ ਹੀ ਡਸ ਨਥਿੰਗ ਅਬਾਊਟ ਇਟ ਅਤੇ ਪਰਮੇਸ਼ਵਰ ਕਹਿ ਰਹੇ ਨੇ ਉਹ ਇਨਸਾਨ ਨੂੰ ਜਦੋਂ ਵਚਨ ਮਿਲਿਆ ਉਹਨੇ ਆਪਣੇ ਦਿਲ ਹੀ ਛੁਪਾ ਲਿਆ ਉਹਨੇ ਕੁਛ ਨਹੀਂ ਕੀਤਾ ਬਟ ਵੀ ਸ਼ੁਡ ਅੰਡਰਸਟੈਂਡ ਵਨ ਥਿੰਗ ਦ ਮੈਨ ਵਿਦ 5 ਟੈਲੈਂਟਸ ਕੁਡ ਹੈਵ ਡਨ ਦ ਸੇਮ ਥਿੰਗ ਦ ਮੈਨ ਵਿਦ 2 ਟੈਲੈਂਟਸ ਕੁਡ ਹੈਵ ਡਨ ਦ ਸੇਮ ਥਿੰਗ ਬਟ ਇਨ ਦਿਸ ਕੇਸ ਦ ਮੈਨ ਵਿਦ 1 ਟੈਲੈਂਟ ਡਿਡ ਇਟ ਅਸੀਂ ਦੇਖਦੇ ਹਾਂ ਕਿ 5 ਤੋੜੇ ਵਾਲਾ ਵੀ ਇਸ ਤਰ੍ਹਾਂ ਕਰ ਸਕਦਾ ਸੀ 2 ਤੋੜੇ ਵਾਲਾ ਵੀ ਇਸ ਤਰ੍ਹਾਂ ਕਰ ਸਕਦਾ ਸੀ ਪਰ ਕਿਉਂ 1 ਤੋੜੇ ਵਾਲੇ ਨੇ ਇਸ ਤਰ੍ਹਾਂ ਕੀਤਾ ਦੈਨ ਕਮਸ ਦ ਟਾਈਮ ਫਾਰ ਅਕਾਊਂਟਿੰਗ ਵੈਨ ਗੋਡ ਕਮਸ ਬੈਕ ਜਦੋਂ ਆਪਣਾ ਹਿਸਾਬ ਲੈਣ ਦਾ ਸਮੇਂ ਆਉਂਦਾ ਉਦੋਂ ਪਰਮੇਸ਼ਵਰ ਆ ਕੇ ਹਿਸਾਬ ਲੈਂਦਾ ਹੈ ਵਰਸ 19 19 ਵਰਸ ਆਫਟਰ ਅ ਲੌਂਗ ਟਾਈਮ ਦ ਲਾਰਡ ਆਫ ਦੋਸ ਸਰਵੈਂਟਸ ਕਮਥ ਐਂਡ ਰੈਕਨਥ ਵਿਦ ਦੈਮ ਬਹੁਤ ਦਿਨਾਂ ਕੇ ਬਾਅਦ ਉਸ ਦਾਸੋ ਕਾ ਸਵਾਮੀ ਆ ਕੇ ਉਨਸੇ ਲਿਖਾ ਲੈਣੇ ਲਗਾ ਆਫਟਰ ਅ ਲੌਂਗ ਟਾਈਮ ਬਹੁਤ ਟਾਈਮ ਬਾਅਦ ਸੈਕੰਡ ਕਮਿੰਗ ਦੂਸਰੀ ਵਾਪ ਆਮਦ ਦੈਟ ਟਾਈਮ ਵਿਲ ਬੀ ਦ ਟਾਈਮ ਆਫ ਅਕਾਊਂਟਿੰਗ ਉਹ ਸਮੇਂ ਜਦੋਂ ਲਿਖਾ ਲਿਆ ਜਾਏਗਾ ਵਾਟ ਹੈਵ ਵੀ ਡਨ ਵਿਦ ਦੀ ਗ੍ਰੇਟ ਅਮਾਊਂਟ ਆਫ ਗੋਡਸ ਵਰਡ ਗਿਵਨ ਟੂ ਆਵਰ ਲਾਈਫ ਵਾਟ ਹੈਵ ਵੀ ਡਨ ਦੇਰ ਇਜ਼ ਅਕਾਊਂਟਿੰਗ ਔਨ ਦੈਟ ਡੇ ਜਿਹੜਾ ਪਰਮੇਸ਼ਵਰ ਦਾ ਵਚਨ ਸਾਨੂੰ ਮਿਲਿਆ ਅਸੀਂ ਉਹ ਵਚਨ ਦਾ ਕੀ ਕੀਤਾ ਉਸ ਦਿਨ ਸਾਨੂੰ ਲਿਖਾ ਦੇਣਾ ਪਏਗਾ ਹੈਵ ਵੀ ਡਬਲਡ ਇਟ ਕਿਆ ਅਸੀਂ ਉਹਨੂੰ ਦੁੱਗਣਾ ਕੀਤਾ ਔਰ ਹਿਡ ਇਟ ਜਾਂ ਉਹਨੂੰ ਛੁਪਾ ਲਿਆ ਮੈਨ ਆਰ ਗੋਇੰਗ ਟੂ ਬੀ ਆਸਕ ਦਿਸ ਕੁਐਸਚਨ ਵਿਮਨ ਆਰ ਗੋਇੰਗ ਟੂ ਬੀ ਆਸਕ ਦਿਸ ਕੁਐਸਚਨ ਜਿਹੜੇ ਆਦਮੀ ਹੈਗੇ ਨੇ ਜਿਹੜੇ ਔਰਤਾਂ ਨੇ ਸਾਰਿਆਂ ਨੂੰ ਸਵਾਲ ਪੁੱਛਿਆ ਜਾਏਗਾ ਆਰ ਯੂ ਔਨ ਲੈਵਲ 5 ਸੌਰੀ ਆਰ ਯੂ ਔਨ ਲੈਵਲ 5 ਕਿਆ ਤੁਸੀਂ ਲੈਵਲ 5 ਤੇ ਹੈਗੇ ਹੋ ਔਰ 2 ਜਾਂ 2 ਤੇ ਹੈਗੇ ਹੋ ਜਾਂ 1 ਤੇ ਹੈਗੇ ਹੋ ਦ ਡੇ ਆਫ ਅਕਾਊਂਟਿੰਗ ਕਮਸ ਵੈਨ ਦ ਲਾਰਡ ਕਮਸ ਬੈਕ ਜਦੋਂ ਸਵਾਮੀ ਵਾਪਸ ਆਏਗਾ ਲੇਖਾ ਲਏਗਾ ਦ ਵਰਡ ਰੈਕਨ ਇਨ ਦੈਟ ਵਰਸ ਇਜ਼ ਇਟ ਮੀ ਇਟਸ ਲਾਈਕ ਐਨ ਅਕਾਊਂਟਿੰਗ ਥਿੰਗ ਦੈਟ ਵੇਅਰ ਹੀ ਕਮਸ ਟੂ ਚੈੱਕ ਦ ਬੁੱਕਸ ਇਹਨਾਂ ਮਤਲਬ ਲਿਖਾ ਲਿਆ ਜਾਏਗਾ ਤੁਹਾਡੀ ਕਿਤਾਬਾਂ ਦਿਖੀਆਂ ਜਾਣਗੀਆਂ ਇਟ ਵਿਲ ਬੀ ਜਜਮੈਂਟ ਟਾਈਮ ਉਹ ਨਿਆਂ ਦਾ ਸਮੇਂ ਹੋਏਗਾ ਦ ਬੁੱਕਸ ਇਜ਼ ਨਾਟ ਫਾਰ ਗੋਡ ਇਟ ਇਜ਼ ਬੁੱਕਸ ਇਜ਼ ਫਾਰ ਅਸ ਟੂ ਸੀ ਵਾਟ ਵੀ ਹੈਵ ਡਨ ਆਵਰਸੈਲਵਸ ਜਿਹੜੀ ਕਿਤਾਬਾਂ ਨੇ ਉਹ ਰੱਬ ਵਾਸਤੇ ਨੇ ਕਿ ਸਾਡੇ ਵਾਸਤੇ ਹੈਗੀਆਂ ਨੇ ਕਿ ਅਸੀਂ ਕੀ ਕੀਤਾ ਜਜਮੈਂਟ ਟਾਈਮ
ਨਿਆਂ ਦੇ ਦਿਨ ਇਟਸ ਟਾਈਮ ਫਾਰ ਰਿਵੀਲਿੰਗ ਦ ਹਾਰਟ ਇਹ ਸਮੇਂ ਜਦੋਂ ਅਸੀਂ ਦਿਲ ਦੇਖੀਏ ਆਪਣਾ ਇਟ ਇਸ ਟਾਈਮ ਟੂ ਇਵੈਲੂਏਟ ਦ ਕੁਆਲਿਟੀ ਆਫ ਸਰਵਿਸ ਵੀ ਗੇਵ ਗੋਡ ਅਸੀਂ ਜੋ ਰੱਬ ਨੂੰ ਕੰਮ ਦੇ ਰੱਬ ਦਾ ਕੰਮ ਕਰ ਰਹੇ ਉਹ ਦੇਖਣ ਦਾ ਸਮੇਂ ਹੈਗਾ ਟੂ ਫਾਈਂਡ ਆਊਟ ਹੂ ਦ ਟਰੂ ਸਰਵੈਂਟਸ ਆਰ ਦੇਖਣਾ ਅਸੀਂ ਕੌਣ ਸੱਚੇ ਸੇਵਕ ਨੇ ਯੂ ਗੋ ਹੋਮ ਐਂਡ ਰੀਡ 31 ਟੂ 46 ਮੈਥਿਊ 25 ਇਟ ਵਿਲ ਟਾਕ ਅਬਾਊਟ ਸੈਪਰੇਟਿੰਗ ਦ ਸ਼ੀਪ ਐਂਡ ਦ ਗੋਟਸ ਤੁਸੀਂ ਘਰ ਜਾ ਕੇ 24-31 ਤੋਂ 36 ਪੜ੍ਹ ਸਕਦੇ ਹੋ ਜਿੱਥੇ ਆਪਣਾ ਬੱਕਰੀਆਂ ਤੇ ਭੇੜਾਂ ਨੂੰ ਅਲੱਗ ਅਲੱਗ ਕਰਨ ਦੀ ਗੱਲ ਕੀਤੀ ਸ਼ੀਪ ਗੋ ਇਨਟੂ ਦ ਕਿੰਗਡਮ ਦ ਗੋਟਸ ਗੋ ਆਊਟ ਆਫ ਦ ਕਿੰਗਡਮ ਜਿਹੜੀ ਪੇੜ ਹੈਗੀ ਉਹ ਪਰਮੇਸ਼ਰ ਦੀ ਬਾਦਸ਼ਾਹ ਜਾਂਦੀ ਹੈ ਜਿਹੜੀ ਬੱਕਰੀ ਅੱਗੇ ਬਾਦਸ਼ਾਹ ਤੋਂ ਬਾਹਰ ਜਾਂਦੀ ਹੈ ਟਾਈਮ ਫਾਰ ਵੀਟ ਐਂਡ ਟੇਅਰਸ ਟੂ ਬੀ ਸੈਪਰੇਟਡ ਸਮੇਂ ਹੈਗਾ ਜਦੋਂ ਗੇਹੂੰ ਤੇ ਝਾੜੀਆਂ ਨੂੰ ਵੱਖਰਾ ਵੱਖਰਾ ਕੀਤਾ ਜਾਏ ਗੁੱਡ ਸੋਇਲ ਬੈਡ ਸੋਇਲ ਟੂ ਬੀ ਸੈਪਰੇਟਡ ਅੱਛੀ ਜ਼ਮੀਨ ਤੇ ਬੁਰੀ ਜ਼ਮੀਨ ਅਲੱਗ ਕੀਤੀ ਜਾਏ ਦ ਨੈਟ ਇਜ਼ ਫੁੱਲਡ ਹੀ ਗੇਵ ਵਨ ਪੈਰਾਬਲ ਐਂਡ ਯੂ ਸੈਪਰੇਟ ਦ ਗੁੱਡ ਫਿਸ਼ ਫਰੋਮ ਦ ਬੈਡ ਫਿਸ਼ ਜਿਵੇਂ ਦਿਸਟਾਨ ਦਿੱਤਾ ਕਿ ਜਿਹੜਾ ਮਛਲੀਆਂ ਪਕੜਨ ਦਾ ਜਿਹੜਾ ਜਾਲ ਹੈਗਾ ਉਹਦੇ ਅੱਛੀ ਮਛਲੀਆਂ ਤੇ ਬੁਰੀਆਂ ਅਲੱਗ ਕੀਤੀਆਂ ਜਾਂਦੀਆਂ ਨੇ ਜਜਮੈਂਟ ਟਾਈਮ ਨਿਆਂ ਦੇ ਦਿਨ ਵਰਸ 20 ਟੈਲਸ ਅਸ 20ਵਾਂ ਵਰਸ ਦੱਸਦਾ ਐਂਡ ਹੀ ਦੈਟ ਹੈਡ ਰਿਸੀਵਡ 5 ਟੈਲੈਂਟਸ ਕੇਮ ਐਂਡ ਬ੍ਰੋਟ 5 ਅਦਰ ਟੈਲੈਂਟਸ ਸੇਇੰਗ ਲਾਰਡ ਥਾਉ ਡਿਲੀਵਰਸਟ ਅਨਟੂ ਮੀ 5 ਟੈਲੈਂਟਸ ਬਿਹੋਲਡ ਆਈ ਹੈਵ ਗੇਨਡ ਬਿਸਾਈਡ ਥੈਮ 5 ਟੈਲੈਂਟਸ ਮੋਰ ਜਿਸਕੇ 5 ਕੇ ਪਾਸ 5 ਤੋੜੇ ਮਿਲੇ ਉਸ ਦਿਨ ਲਾਗਰ ਕਾ ਹੈ ਸਵਾਮੀ ਤੂਨੇ ਮੁਝੇ 5 ਤੋੜੇ ਸੌਂਪੇ ਥੇ ਮੈਨੇ 5 ਤੋੜੇ ਔਰ ਕਮਾਏ ਹੈ ਦਿਸ ਮੈਨ ਇਜ਼ ਵੈਰੀ ਐਕਸਾਈਟਡ ਇਹ ਬੜਾ ਉਤੇਜਿਤ ਹੈਗਾ ਸੇਵਕ ਬਿਕੋਜ਼ ਹੀ ਕੈਨ ਫੇਸ ਜਜਮੈਂਟ ਕਿਉਂਕਿ ਉਹ ਨਿਆਂ ਦਾ ਸਾਹਮਣਾ ਕਰ ਸਕਦਾ ਹੈ ਹੀ ਇਜ਼ ਨਾਟ ਅਫਰੇਡ ਆਫ ਦੈਟ ਜਜਮੈਂਟ ਉਹ ਨਿਆਂ ਤੋਂ ਘਬਰਾਉਂਦਾ ਨਹੀਂ ਹੈ ਹੀ ਇਜ਼ ਗੋਟ ਫੁੱਲ ਐਨਥੂਸੀਆਜ਼ਮ ਐਂਡ ਫੁੱਲ ਐਨਰਜੀ ਟੂ ਕਮ ਬਿਫੋਰ ਗੋਡ ਉਹ ਪਰਮੇਸ਼ਰ ਸਾਹਮਣੇ ਪੂਰਾ ਪ੍ਰੋਤਸਾਹਿਤ ਹੋ ਕੇ ਤਿਆਰੀ ਨਾਲ ਆਉਂਦਾ ਹੈ ਹੀ ਨੋਜ਼ ਵਾਟ ਹੀ ਹੈਜ਼ ਡਨ ਫਾਰ ਦ ਲਾਰਡ ਉਹਨੂੰ ਪਤਾ ਉਹਨੇ ਰੱਬ ਵਾਸਤੇ ਕੀ ਕੀਤਾ ਹੈ ਹੀ ਹੈਜ਼ ਨੋਨ ਵਾਟ ਹੀ ਹੈਜ਼ ਡਨ ਫਾਰ ਵਿਦ ਦੀ ਓਪਰਚੁਨਿਟੀ ਗੋਡ ਗੇਵ ਹਿਮ ਉਹਨੂੰ ਪਤਾ ਹੈ ਜੋ ਰੱਬ ਨੇ ਉਹਨੂੰ ਮੌਕਾ ਦਿੱਤਾ ਉਹ ਉਹਨਾਂ ਮੌਕੇ ਦਾ ਉਹਨੇ ਫਾਇਦਾ ਉਠਾਇਆ ਪੌਲ ਸੇਸ ਫਿਲੀਪੀਅਨਸ 1:20 ਪੌਲਸ ਕਹਿੰਦਾ ਹੈ ਫਿਲੀਪੀਆਂ 1 ਦੇ ਵਿੱਚ ਅਕੋਰਡਿੰਗ ਟੂ ਮਾਈ ਅਰਨੈਸਟ ਐਕਸਪੈਕਟੇਸ਼ਨ ਐਂਡ ਮਾਈ ਹੋਪ ਦੇਰ ਇਜ਼ ਨਥਿੰਗ ਆਈ ਸ਼ੈਲ ਬੀ ਅਸ਼ੇਮਡ ਬਟ ਦੈਟ ਵਿਦ ਆਲ ਬੋਲਡਨੈਸ ਐਜ਼ ਆਲਵੇਜ਼ ਸੋ ਨਾਓ ਆਲਸੋ ਕ੍ਰਾਈਸਟ ਸ਼ੈਲ ਬੀ ਮੈਗਨੀਫਾਈਡ ਇਨ ਮਾਈ ਬੋਡੀ ਵੇਅਰ ਇਜ਼ ਵੈਦਰ ਇਟ ਬੀ ਬਾਈ ਲਾਈਫ ਔਰ ਬਾਈ ਡੈਥ ਮੈਂ ਤਾਂ ਇਹੀ ਹਾਰਦਿਕ ਲਾਲਸਾ ਔਰ ਆਸ਼ਾ ਰੱਖਦਾ ਹਾਂ ਕਿ ਮੈਂ ਕਿਸੇ ਬਾਤ ਮੈਂ ਲੱਜਿਤ ਨਾ ਹੋਂ ਪਰ ਜੈਸੇ ਮੇਰੇ ਪ੍ਰਬਲ ਸਾਹਸ ਕੇ ਕਾਰਨ ਮਸੀਹ ਕੀ ਬੜਾਈ ਮੇਰੀ ਦੇਹ ਕੇ ਦੁਆਰਾ ਸਦਾ ਹੋਤੀ ਰਹੀ ਹੈ ਵੈਸਾ ਹੀ ਅਬ ਵੀ ਹੋ ਚਾਹੇ ਮੈਂ ਜੀਵਿਤ ਰਹੂੰ ਜਾਂ ਮਰ ਜਾਊਂ ਆਈ ਵਿਲ ਨਾਟ ਬੀ ਅਸ਼ੇਮਡ ਉਹ ਕਹਿੰਦਾ ਮੈਂ ਲੱਜਿਤ ਨਹੀਂ ਹੋਵਾਂਗਾ ਕੈਨ ਯੂ ਸੇ ਇਟ ਮਾਈ ਬ੍ਰਦਰ ਔਰ ਸਿਸਟਰ ਕੈਨ ਆਈ ਸੇ ਇਟ ਆਈ ਵਿਲ ਨਾਟ ਬੀ ਅਸ਼ੇਮਡ ਔਨ ਦੈਟ ਡੇ ਮੇਰੇ ਭੈਣੋ ਭਰਾਓ ਕਿਆ ਤੁਸੀਂ ਜਾਂ ਮੈਂ ਕਹਿ ਸਕਦੇ ਹਾਂ ਕਿ ਅਸੀਂ ਉਸ ਦਿਨ ਲੱਜਿਤ ਨਹੀਂ ਹੋਵਾਂਗੇ 1 John 2:28 ਜੌਨ ਸੇਸ ਹੇਅਰਇਨ ਇਜ਼ ਆਵਰ ਲਵ ਮੇਡ ਪਰਫੈਕਟ ਦੈਟ ਵੀ ਮੇ ਹੈਵ ਬੋਲਡਨੈਸ ਇਨ ਦ ਡੇ ਆਫ ਜਜਮੈਂਟ ਬਿਕੋਜ਼ ਐਜ਼ ਹੀ ਇਜ਼ ਸੋ ਆਰ ਵੀ ਇਨ ਦਿਸ ਵਰਲਡ ਪਹਿਲਾ ਯੋਨਾ 2:28 ਕਹਿੰਦੇ ਨਿਦਾਨ ਹੈ ਬਾਲਕੋ ਉਸ ਮੇ ਬਨੇ ਰਹੋ ਔਰ ਜਬ ਵੇ ਪ੍ਰਗਟ ਹੋ ਔਰ ਹਮੇ ਹਿਜਾਬ ਹੋ ਕਿ ਹਮ ਉਸਕੇ ਆਨੇ ਪਰ ਉਸਕੇ ਸਾਹਮਣੇ ਲੱਜਿਤ ਨਾ ਹੋ ਦਿਸ ਸਰਵੈਂਟ ਇਜ਼ ਫਿਲਡ ਵਿਦ ਐਕਸਾਈਟਮੈਂਟ ਇਹ ਜਿਹੜਾ ਨੌਕਰ ਹੈਗਾ ਉਹ ਤੇਜਿਤ ਹੈਗਾ ਦਿਸ ਇਜ਼ ਹਾਊ ਐਵਰੀ ਬਿਲੀਵਰ ਸ਼ੁੱਡ ਬੀ ਬਿਫੋਰ ਗੋਡ ਐਸੀ ਤਰ੍ਹਾਂ ਹਰ ਵਿਸ਼ਵਾਸੀ ਪਰਮੇਸ਼ਵਰ ਦੇ ਸਾਹਮਣੇ ਹੋਣਾ ਚਾਹੀਦਾ ਹੈ ਦੇਰ ਸ਼ੁੱਡ ਬੀ ਨੋ ਫੀਅਰ ਐਟ ਦ ਕਮਿੰਗ ਆਫ ਦ ਲਾਰਡ ਉਹ ਪਰਮੇਸ਼ਵਰ ਦੀ ਦੂਸਰੀ ਆਮਦ ਦੀ ਸਾਨੂੰ ਡਰ ਨਹੀਂ ਹੋਣਾ ਚਾਹੀਦਾ ਓਨਲੀ ਗ੍ਰੇਟ ਐਂਟੀਸਿਪੇਸ਼ਨ ਉਹਨਾਂ ਦੇ ਆਉਣ ਦੀ ਉਮੀਦ ਹੋਣੀ ਚਾਹੀਦੀ ਹੈ ਬਿਕੋਜ਼ ਇਟ ਵਿਲ ਬੀ ਅ ਗ੍ਰੇਟ ਪ੍ਰਿਵਿਲੇਜ ਟੂ ਡੈਮੋਨਸਟ੍ਰੇਟ ਟੂ ਦੀ ਕਿੰਗ ਆਫ ਕਿੰਗਸ ਲਾਰਡ ਆਫ ਲਾਰਡਸ ਦਿਸ ਇਜ਼ ਵਾਟ ਆਈ ਹੈਵ ਡਨ ਫਾਰ ਯੂ ਲਾਰਡ ਕਿਉਂਕਿ ਉਹ ਸਮੇਂ ਹੋਗਾ ਜਦੋਂ ਅਸੀਂ ਪ੍ਰਭੂਆਂ ਦੇ ਪ੍ਰਭੂ ਦੇ ਰਾਜਿਆਂ ਦੇ ਰਾਜਿਆਂ ਨੂੰ ਇਹ ਸਾਬਤ ਕਰ ਸਕਾਂਗੇ ਕਿ ਇਹ ਅਸੀਂ ਤੁਹਾਡੇ ਵਾਸਤੇ ਕੀਤਾ ਇਟ ਵਿਲ ਬੀ ਆਵਰ ਜੋਏ ਟੂ ਸੇ ਯੈਸ ਲਾਰਡ ਯੂ ਗੇਵ ਮੀ ਦਿਸ ਐਂਡ ਦਿਸ ਓਪਰਚੁਨਿਟੀ ਐਂਡ ਦਿਸ ਆਈ ਹੈਵ ਡਨ ਐਂਡ ਦਿਸ ਹੈਜ਼ ਬ੍ਰਾਟ ਗਲੋਰੀ ਟੂ ਯੂ ਇਹ ਸਾਡੀ ਖੁਸ਼ਕਿਸਮਤੀ ਹੋਏਗੀ ਕਿ ਅਸੀਂ ਕਹਾਂਗੇ ਪਰਮੇਸ਼ਰ ਤੁਸੀਂ ਇਹ ਦਿੱਤਾ ਉਹਦਾ ਮੈਂ ਇਹ ਕੀਤਾ ਜਾਂ ਜਿਸ ਕਰਕੇ ਤੇਰੇ ਨਾਮ ਨੂੰ ਜਲਾਲ ਮਿਲੇ ਇਨ ਗ੍ਰੀਕ ਇਟ ਇਜ਼ ਰਿਟਨ ਲਾਈਕ ਦਿਸ ਗ੍ਰੀਕ ਭਾਸ਼ਾ ਇਸ ਤਰ੍ਹਾਂ ਲਿਖਿਆ ਮਾਸਟਰ 5 ਟੈਲੈਂਟਸ ਯੂ ਡਿਲੀਵਰਡ ਟੂ ਮੀ ਕਿ ਮਾਲਕ ਤੂੰ ਮੈਨੂੰ 5 ਤੋੜੇ ਦਿੱਤੇ ਟੈਲਸ ਅਸ ਹੀ ਨੋਜ਼ ਦ ਸੋਰਸ ਆਫ ਆਲ ਹਿਸ ਓਪਰਚੁਨਿਟੀਜ਼ ਇਜ਼ ਦ ਲਾਰਡ ਕਿਉਂਕਿ ਉਹ ਮਾਲਕ ਨੂੰ ਪਤਾ ਹੈਗਾ ਕਿ ਇਹ ਬੰਦੇ ਨੂੰ ਕਿਹੜੇ ਕਿਹੜੇ ਮੌਕੇ ਮਿਲਣਗੇ ਇਹਨਾਂ ਨੂੰ ਇਸਤੇਮਾਲ ਕਰਨ ਵਾਸਤੇ ਦੇਰ ਇਜ਼ ਨੋ ਬੋਸਟਿੰਗ ਇਹਦੇ ਆਪਣੇ ਆਪ ਨੂੰ ਕੋਈ ਚੱਕਣ ਦੀ ਗੱਲ ਨਹੀਂ ਦੇਰ ਇਜ਼ ਨੋ ਪ੍ਰਾਈਡ ਕੋਈ ਘਮੰਡ ਨਹੀਂ ਹੈ ਬਿਕੋਜ਼ ਪੀਪਲ ਥਿੰਕ ਦੇ ਹੈਵ ਸੋ ਮੈਨੀ ਗਿਫਟਸ ਅਬਿਲਿਟੀਜ਼ because of their prayer life I spent so many hours in prayer that's why today I am able to pray for healing that sort of thing is not there before god
क्योंकि कुछ लोग कहते हैं कि ब्रदर मैं तो बहुत सारी प्रार्थना करना इस करके मैं किसी से प्रार्थना की तुम्हें चंगाई मिली असी उन्दी गल नहीं कर रहे बिकॉज आई फास्टेड मेनी डेज 40 टाइम्स दैट्स व्हाई गॉड इज गिविंग मी बेनिफिट नो माय डियर ब्रदर्स एंड सिस्टर्स गो अहेड क्योंकि मैं 40 दिन व्रत रखिया इस करके परमेश्वर ने मैं यह काबिलियत दी कि मैं कर पाया द सोर्स इज गॉड ऑलमाइटी ही हैज गिवन एंड वी आर गोइंग टू गिव हिम बैक डबल मेजर हमेशा जो जो चीज़ सानू मिलती है परमेश्वर तो मिलती है वो सानू देंदे ने ते असे उन्दे कुछ इजाफा कर सकते हैं लिसन टू व्हाट पॉल टोल्ड तिमोथी तिमोथी नु पॉल ने की किया सेकंड तिमोथी 4:6-8 दूजा तिमोथी 4:6-8 for I am now ready to be offered and the time of my departure is at hand I have fought a good fight hallelujah I have finished my course I have kept my faith henceforth there is laid up for me a crown of righteousness which the Lord, the righteous judge, shall give me on that day. And not only me, but to all of them that also love his appearing. क्योंकि अब मैं अर्ध किनारे उड़ेला जाता हूँ और मेरे कूच का समय आ पहुँचा है मैं अच्छी कुश्ती लड़ चुका हूँ मैंने अपनी दौड़ पूरी कर ली है मैंने विश्वास की रखवाली की है भविष्य में मेरे लिए धर्म का वह मुकुट रखा हुआ है जिसे प्रभु जो धर्मी और न्यायी है मुझे उस दिन देगा और मुझे ही नहीं वर उन सबको भी जो उसके प्रकट होने को प्रिय जानते हैं यू सी द एक्साइटमेंट एंड द जॉय इन पॉल्स वर्ड्स दैट ही इज रेडी टू बी सी द लॉर्ड ही वांट्स टू शो द लॉर्ड व्हाट ही हैज डन फॉर हिम अते असी देख सकने हैं कि पौलुस दे शब्दां च किन्नी खुशी है ते किन्ने उन्दी शब्दां ही प्रोत्साहित हैगी है कि वह परमेश्वर दे आन दी तैयारी करता है ते किवें परमेश्वर दे काम दे काम परमेश्वर उन्दे काम देख सकता दैट इज द सेंस ऑफ रिजॉइसिंग ऐ चीज है कि जिन दिन असी खुशी मनाने हैं द डिजायर टू गो एंड टेल द लॉर्ड इच्छा की जाके परमेश्वर नूं दसी है व्हाट वी हैव डन फॉर हिम कि असी उन्हां वास्ते की कीता द जॉय दैट टू शो दैट हिज ग्रेस what has accomplished in our lives te jehda unna de anugrah karke assi kam kita oh assi apne jeevan vich hasil kita verse 21 the lord said unto him well done thou good and faithful servant thou hast been faithful over a few things I will make thee ruler over many things enter thou into the joy of the lord uske swami ne usse kaha dhanne hai acche aur vishwas yogya das तू थोड़े में विश्वास वगैरह मैं तुझे बहुत वस्तुओं का अधिकारी बनाऊंगा और अपने स्वामी के आनंद में सहभागी हो द ग्रीक वर्ड फॉर वेल डन इज ओनली टू लेटर्स ईयू यू जरा ग्रीक भाषा इच ईयू दो शब्द है गने अंदर इट मींस एक्सेलेंट इनने मतलब है बहुत अच्छा इमेजिन फ्रॉम द किंग ऑफ किंग्स लॉर्ड ऑफ लॉर्ड्स एक्सेलेंट ऐ सोच प्रभु प्रभु राजा तो राजा तुहानू कहन भी तेरा जरा काम सीगा वो एक्सलेंट सीगा प्लीज नोट ही इज नॉट कमेंटिंग ऑन हिज सर्विस ऐ याद रखो कि वो जो तुसी उंदी उस सेवा कीती उंदे बारे गल नहीं कर रहा ही इज कमेंटिंग ऑन हिज कैरेक्टर ओ उंदा जरा काम जीवन दा नजरिया है उंदे ते गल कर रहा ही सेड वेल डन माय गुड एंड फेथफुल सर्वेंट ओ कहंदा बहुत अच्छा मेरे विश्वास योग्य सेवक इट इज अमेजिंग दैट द किंग ऑफ किंग्स Lord of Lords would say, "Well done, my good and faithful servant." ऐ किन्हीं अद्भुत गल है कि प्रभु उन्हें प्रभु राजाओं ने राजो तो उनको कहे कि तुसी मेरे विश्वास योग्य दास है क्यों? What a wonderful day it will be! कैसा अद्भुत दिन होएगा? When we truly go to the serve the Lord and go and tell Him, "This is what I have done, Lord." जितो उसी परमेश्वर दे चरने जावांगे तो उन्हें दसांगे कि परमेश्वर मैं तेरे वास्ते यह काम किते द लॉर्ड विल से एक्सेलेंट माय गुड एंड फेथफुल सर्वेंट परमेश्वर कहेंगे बहुत बढ़िया मेरे विश्वास योग्य सेवक दैट इज बेटर देन एनी मेडल सेरेमनी इन दिस यूनिवर्स ऐ संसार दे कोई भी जे तुहानू तोहफा मिले वो सारयां तो प्रभु दा कहना बेहतर है एंड रिसीव द इनकरप्टेबल क्राउन ऑफ राइटियसनेस ते ओ तुहानू मुकुट मिलेगा जेड़ा कि कदी भी नाश ना होएगा इट इज लाइक वी गिव अ चाइल्ड A Lego toy or something which they can assemble. ऐ जिमें एक छोटे बच्चे उन Lego toy देना जेड़ा वो कट्ठा कर सकते हैं। After the child has completed it, जिधो बच्चा पूरा कर लंदा है, he will run to the parent to show this is what has happened. वो जाके सब तो पहले अपने माता पिता को दिखाता है। He will show his work. अपना काम दिखाता है। In the same way, we have to run to God and show, Lord, this is what you gave me pieces. Now this is the finished product. उसी तरह से रब को भद के जाने कि तुम मैं अलग अलग
ਤੋੜੇ ਦਿੱਤੇ ਸੀਗੇ ਉਹ ਸਾਰਿਆਂ ਨੂੰ ਇਕੱਠਾ ਕਰਕੇ ਮੈਂ ਇਹ ਚੀਜ਼ ਬਣਾਈ ਹੈ ਫॉर मी दैट कमेंडेशन वुड बी एनफ ਮੇਰੇ ਵਾਸਤੇ ਉਹ ਜਿਹੜਾ ਪਰਮੇਸ਼ਵਰ ਦੀ ਸ਼ਾਬਾਸ਼ੀ ਹੈ ਬਹੁਤ ਹੈ ਵੈਲ ਡਨ ਜੇਮਸ ਗੁੱਡ ਐਂਡ ਫੇਥਫੁਲ ਸਰਵੈਂਟ ਬਹੁਤ ਅੱਛਾ ਕੀਤਾ ਮੇਰੇ ਵਿਸ਼ਵਾਸ ਯੋਗੇ ਆਪਣਾ ਸਰਵੈਂਟ ਜੇਮਸ ਦੈਟ ਇਜ਼ ਐਨਫ ਫॉर मी ਮੇਰੇ ਵਾਸਤੇ ਕਾਫੀ ਹੈ ਬਟ ਦ ਲਾਰਡ ਇਜ਼ ਮੋਰ ਜਨਰਸ ਅਗਰ ਪਰਮੇਸ਼ਵਰ ਜ਼ਿਆਦਾ ਦਿਆਲੂ ਹੈ He is so gracious, he doesn't stop there. ਉਹ ਇੰਨਾ ਅਨੁਗ੍ਰਹਿ ਕਾਰੀ ਹੈ ਸਿਰਫ ਉੱਥੇ ਨਹੀਂ ਰੁਕਦਾ He tells his servant, ਉਹ ਆਪਣੇ ਦਾਸ ਨੂੰ ਕਹਿੰਦੇ ਨੇ You have been faithful over few things. I will make you ruler over many things. ਕਿ ਤੂੰ ਥੋੜੇ ਵਿੱਚ ਵਿਸ਼ਵਾਸ ਯੋਗੇ ਰਿਹਾ ਤੇ ਮੈਂ ਤੈਨੂੰ ਬਹੁਤ ਚੀਜ਼ਾਂ ਦਾ ਅਧਿਕਾਰੀ ਬਣਾਵਾਂਗਾ Good and faithful servant. ਵਿਸ਼ਵਾਸ ਯੋਗੇ ਦਾਸ These few things you did well. ਤੂੰ ਇਹ ਥੋੜੇ ਚੀਜ਼ਾਂ ਬਹੁਤ ਅੱਛਾ ਕੀਤੀਆਂ I'm going to do more things. I'm going to give you To do more things. ਮੈਂ ਤੈਨੂੰ ਹੋਰ ਚੀਜ਼ਾਂ ਦਵਾਂਗਾ ਕਰਨ ਵਾਸਤੇ Listen to me carefully. I want to tell you something here. ਮੇਰੇ ਗੱਲ ਨੂੰ ਧਿਆਨ ਨਾਲ ਸੁਣੋ ਇੱਥੇ What you are going to do in eternity depends on what you are going to do here. ਜੋ ਤੁਸੀਂ ਅਬਦੀ ਜੀਵਨ ਵਿੱਚ ਹਮੇਸ਼ਾ ਦੇ ਜੀਵਨ ਜੀਣਾ ਕਰਨਾ ਹੈਗਾ ਉਹ ਉਸ ਤੇ ਨਿਰਭਰ ਕਰਦਾ ਤੁਸੀਂ ਅੱਜ ਕੀ ਕਰ ਰਹੇ ਹੋ What you do in eternity in the kingdom of our Lord Jesus Christ in terms of service is determined how you do it here jo seva tusi eh zameen te karoge oh aisi oh us te nirbhar karegi jo tusi anant samay parmeshwar de naal bitana hai if you are lazy and slothful here it's going to be a terrible time for eternity je tusi itthe aalsi bane rahe ya kaam nahi kita ਤੇ ਜਿਹੜਾ ਉਹ ਅਨੰਤ ਸਮੇਂ ਦਾ ਜੀਵਨ ਹੈਗਾ ਉਹ ਤੁਹਾਡੇ ਵਾਸਤੇ ਮੁਸ਼ਕਿਲ ਹੋਏਗਾ ਬਿਕੋਜ਼ ਇਨ ਹੈਵਨ ਲਾਰਡ ਜੀਸਸ ਇਜ਼ ਆਵਰ ਐਡਮਿਨਿਸਟ੍ਰੇਟਰ ਐਂਡ ਵੀ ਆਰ ਹਿਸ ਸਰਵੈਂਟਸ ਕਿਉਂਕਿ ਸਵਰਗ ਵਿੱਚ ਪ੍ਰਭੂ ਯਿਸੂ ਮਸੀਹ ਸਾਡੇ ਐਡਮਿਨਿਸਟ੍ਰੇਟਰ ਨੇ ਤੇ ਅਸੀਂ ਉਹਨਾਂ ਦੇ ਦਾਸ ਹੈਗੇ ਆ ਹੂ ਹੈਵ ਬੀਨ ਫੇਥਫੁਲ ਹੇਅਰ ਵਿਲ ਬੀ ਫੇਥਫੁਲ ਵਿਲ ਬੀ ਮੇਡ ਰੂਲਰਸ ਓਵਰ ਮੈਨੀ ਥਿੰਗਸ ਜਿਹੜੇ ਇੱਥੇ ਵਿਸ਼ਵਾਸ ਯੋਗੇ ਹੋਣਗੇ ਉਹ ਉੱਥੇ ਬਹੁਤ ਸਾਰੀ ਚੀਜ਼ਾਂ ਦੇ ਅਧਿਕਾਰੀ ਹੋਣਗੇ ਇਫ ਯੂ ਆਰ bored of the service here you will be bored there in eternity my dear brothers and sisters je tusi athhe jehde parmeshwar seva hagi e oh tonu rochak nahi lagdi te utthe vi tonu kuch rochak nahi lagega if the service of the lord is the greatest joy for you here it will be greatest joy for you there je parmeshwar da kaam karna tode vaste sab to zyada achhi cheez hagi e utthe vi tusi us tarah anand karoge the time in heaven you are going to serve the almighty god ਜਾਂ ਸਮੇਂ ਜਿਹੜਾ ਤੁਸੀਂ ਬਿਤਾਓਗੇ ਜਿੱਥੇ ਸਰਵ ਸ਼ਕਤੀਮਾਨ ਪਰਮੇਸ਼ਵਰ ਦੇ ਨਾਲ ਸਮੇਂ ਰਹੋਗੇ ਲੈਵਲ ਆਫ ਸਰਵਿਸ ਯੂ ਡੂ ਦੇਅਰ ਵਿਲ ਬੀ ਡਿਟਰਮਾਈਨਡ ਬਾਈ ਦਾ ਲੈਵਲ ਆਫ ਸਰਵਿਸ ਯੂ ਡੂ ਹੇਅਰ ਤੇ ਜਿਹੜਾ ਸੇਵਾ ਤੁਸੀਂ ਉੱਥੇ ਕਰੋਗੇ ਉਹ ਐਸੀ ਤੇ ਨਿਰਭਰ ਹੈਗੀ ਜਿਹੜਾ ਤੁਸੀਂ ਜ਼ਮੀਨ ਤੇ ਕਰੋਗੇ ਇਫ ਯੂ ਆਰ ਫੇਥਫੁਲ ਓਵਰ ਲਿਟਲ ਥਿੰਗਸ ਹੇਅਰ ਗੋਡ ਵਿਲ ਮੇਕ ਯੂ ਫੇਥਫੁਲ ਓਵਰ ਮੈਨੀ ਥਿੰਗਸ ਦੇਅਰ ਜੇ ਤੁਸੀਂ ਥੋੜੀ ਜਿਹੀ ਦਾ ਵਿਸ਼ਵਾਸ ਹੋਗੇ ਇੱਥੇ ਹੋਗੇ ਤੇ ਪਰਮੇਸ਼ਵਰ ਤੁਹਾਨੂੰ ਬਹੁਤ ਸਾਰੀ ਚੀਜ਼ਾਂ ਐਟਰਨਿਟੀ ਦੇਣਗੇ ਇਟਸ ਅ ਮਾਰਵਲਸ ਥਿੰਗ ਅਦਭੁਤ ਚੀਜ਼ ਹੈ ਗੋਡ ਡਿਸਾਈਡ ਹੀ ਹੈਸ ਡਿਜ਼ਾਈਨਡ ਏਵਰੀਥਿੰਗ ਇਨ ਹਿਸ ਅਥਾਰਟੀ ਪਰਮੇਸ਼ਵਰ ਨੇ ਆਪਣੀ ਸ਼ਖਸੀਅਤ ਵਿੱਚ ਸਾਰੀ ਚੀਜ਼ਾਂ ਬੜੇ ਰੋਚਕ ਬਣਾਈਆਂ ਨੇ ਇਨ ਦ ਕਮਿੰਗ ਕਿੰਗਡਮ ਏਵਰੀਥਿੰਗ ਇਜ਼ ਗੋਇੰਗ ਟੂ ਬੀ ਇਕੁਅਲ ਆਨ ਵਾਲੇ ਬਾਦਸ਼ਾਹਤ ਵਿੱਚ ਹਰ ਚੀਜ਼ ਬਰਾਬਰ ਹੋਏਗੀ ਬਟ ਦੇਰ ਵਿਲ ਬੀ ਆਲਸੋ ਥਿੰਗਸ ਵਿਚ ਆਰ ਨਾਟ ਇਕੁਅਲ ਪਰ ਕੁਝ ਚੀਜ਼ਾਂ ਐਸੀਆਂ ਵੀ ਹੋਣਗੀਆਂ ਜਿਹੜੇ ਬਰਾਬਰ ਨਹੀਂ ਹੋਣਗੀਆਂ ਦੈਟ ਅਨਇਕੁਅਲ ਥਿੰਗਸ ਵਿਲ ਡਿਪੈਂਡ ਔਨ ਵਾਟ ਵੀ ਡੂ ਹੇਅਰ ਤੇ ਜਿਹੜੀ ਚੀਜ਼ਾਂ ਬਰਾਬਰ ਨਹੀਂ ਹੋਣਗੀਆਂ ਉਹ ਐਸੀ ਤੇ ਨਿਰਭਰ ਨੇ ਕਿ ਅਸੀਂ ਇੱਥੇ ਕਿਵੇਂ ਕਰਦੇ ਹਾਂ ਗੋਡ ਹੈ ਸੋਵਰਨਲੀ ਡਿਜ਼ਾਈਨਡ ਇਟ ਪਰਮੇਸ਼ਵਰ ਨੇ ਹਰ ਚੀਜ਼ ਨੂੰ ਆਪਣੇ ਤਰੀਕੇ ਨਾਲ ਬਣਾਇਆ ਵੀ ਆਲ ਫਿਟ ਇਨ ਦੈਟ ਜੌਬ ਇਨ ਦੈਟ ਸਿਚੁਏਸ਼ਨਸ ਇਨ ਹੈਵਨ ਉਹ ਹਾਲਾਤ ਉਹ ਜਿਹੜੇ ਹਾਲਾਤ ਹੋਣਗੇ ਅਸੀਂ ਸਵਰਗ ਜੋ ਹਾਲਾਤ ਹੈ ਜੋ ਉਹਦੇ ਹਿਸਾਬ ਨਾਲ ਫਿੱਟ ਹੋਵਾਂਗੇ ਸੋ ਦ ਮੈਨ ਵਿਦ 5 ਟੈਲੈਂਟਸ ਰਿਸੀਵਸ 3 ਕਮੈਂਡੇਸ਼ਨਸ ਤੇ ਜਿਹੜੇ ਬੰਦੇ ਨੇ ਉਹਨੂੰ 5 ਤੋੜੇ ਹੋਰ ਮਿਲੇ ਉਹਨੂੰ 3 ਸ਼ਾਬਾਸ਼ੀਆਂ ਮਿਲੀਆਂ ਦ ਫਰਸਟ ਵਨ ਵਾਸ ਵਰਬਲ ਜਿਹੜਾ ਪਹਿਲੇ ਹੈਗੀ ਹੈ ਰੱਬ ਨੇ ਉਹਨੂੰ ਕਿਹਾ ਵੈਲ ਡਨ ਮਾਈ ਗੁੱਡ ਐਂਡ ਫੇਥਫੁਲ ਸਰਵੈਂਟ ਬਹੁਤ ਅੱਛਾ ਮੇਰੇ ਵਿਸ਼ਵਾਸ ਯੋਗੇ ਸੇਵਕ ਸੈਕੰਡ ਥਿੰਗ ਦੂਸਰਾ ਯੂ ਹੈਵ ਬੀਨ ਫੇਥਫੁਲ ਓਵਰ ਫਿਊ ਥਿੰਗਸ ਆਈ ਵਿਲ ਮੇਕ ਯੂ ਰੂਲਰ ਓਵਰ ਮੈਨੀ ਥਿੰਗਸ ਤੂੰ ਵਿਸ਼ਵਾਸ ਯੋਗੇ ਥੋੜੀ ਚੀਜ਼ਾਂ ਇੰਜ ਰਿਹਾ ਮੈਂ ਤੈਨੂੰ ਬਹੁਤ ਚੀਜ਼ਾਂ ਦਾ ਅਧਿਕਾਰੀ ਬਣਾਵਾਂਗਾ ਥਰਡ ਐਂਟਰ ਥਾਉ ਇਨਟੂ ਦ ਜੋਏ ਆਫ ਦ ਲਾਰਡ ਤੀਸਰਾ ਪਰਮੇਸ਼ਵਰ ਦੇ ਆਨੰਦ ਵਿੱਚ ਸਹਿਭਾਗੀ ਹੋ ਦ ਸੈਕੰਡ ਮੈਨ ਆਲਸੋ ਵਾਸ ਫੇਥਫੁਲ ਲਾਈਕ ਹਿਮ ਤੇ ਜਿਹੜਾ ਦੂਸਰਾ ਸਿਦਾਸ ਸੀਗਾ ਉਹ ਵੀ ਪਹਿਲੇ ਤਰ੍ਹਾਂ ਵਿਸ਼ਵਾਸ ਯੋਗੇ ਸੀ ਹੀ ਗਾਟ ਦ ਸੇਮ ਕਮੈਂਡੇਸ਼ਨ ਉਹਨੂੰ ਵੀ ਉਸੇ ਤਰ੍ਹਾਂ ਪਰਮੇਸ਼ਰ ਨੇ ਸਰਾਣਾ ਕੀਤੀ ਥ੍ਰੀਫੋਲਡ ਕਮੈਂਡੇਸ਼ਨ ਸੌਰੀ ਥ੍ਰੀਫੋਲਡ ਕਮੈਂਡੇਸ਼ਨ ਤਿੰਨ ਤਰ੍ਹਾਂ ਦੀ ਪਰਮੇਸ਼ਰ ਉਹਨੂੰ ਉਹਨੇ ਵਾਵਾ ਕੀਤੀ ਵਾਟ ਅ ਗਲੋਰੀਅਸ ਡੇ ਇਟ ਵਿਲ ਬੀ ਕਿੰਨਾ ਅਦਭੁਤ ਦਿਨ ਹੋਏਗਾ ਆਈ ਐਮ ਲੁਕਿੰਗ ਫਾਰਵਰਡ ਟੂ ਦੈਟ ਡੇ ਮੈਂ ਉਸ ਦਿਨ ਦੀ ਇੰਤਜ਼ਾਰ ਜਗਾ ਵੇਅਰ ਆਈ ਵਿਲ ਸੀ ਮਾਈ ਦ ਫੇਸ ਆਫ ਮਾਈ ਸੇਵੀਅਰ
ਜਦੋਂ ਮੈਂ ਆਪਣੇ ਬਚਾਉਣ ਵਾਲੇ ਦਾ ਮੁਖ ਦੇਖਾਂਗਾ ਦੈਨ ਕਮਸ ਵਰਸ 24 ਹੁਣ 24ਵਾਂ ਵਰਸ ਦੈਨ ਹੀ ਸੈਡ ਵਿਚ ਹੈਡ ਰਿਸੀਵਡ ਵਨ ਟੈਲੈਂਟ ਐਂਡ ਕੇਮ ਐਂਡ ਸੈਡ ਲਾਰਡ ਆਈ ਨਿਊ ਦੀ ਦਾ ਵਾਟ ਹਾਰਡ ਐਂਡ ਹਾਰਡ ਮੈਨ ਰੀਪਿੰਗ ਵੇਅਰ ਦਾ ਵਾਸ ਨਾਟ ਸੋਨ ਐਂਡ ਗੈਦਰਿੰਗ ਵੇਅਰ ਦਾ ਵਾਸ ਨਾਟ ਸਟ੍ਰਾਡ ਤਬ ਜਿਸਕੋ ਇੱਕ ਤੋੜਾ ਮਿਲਾ ਤਾਂ ਉਸਨੇ ਆ ਕੇ ਕਿਹਾ ਹੇ ਸੁਆਮੀ ਮੈਂ ਤੁਝਕੋ ਜਾਣਦਾ ਥਾ ਕਿ ਤੂੰ ਕਠੋਰ ਮਨੁੱਸ਼ਯ ਹੈ ਤੂੰ ਜਹਾਂ ਨਹੀਂ ਛਿੜਕਦਾ ਵਹਾਂ ਸੇ ਬਟੋਰਤਾ ਹੈ ਦਿਸ ਇਜ਼ ਕੰਪਲੀਟਲੀ ਡਿਫਰੈਂਟ ਇਹ ਬਿਲਕੁਲ ਅਲੱਗ ਹੈ ਵੀ ਗੋ ਫਰੋਮ ਦੀ ਐਕਸਾਈਟਿੰਗ ਪਾਰਟ ਆਫ ਦ ਸਟੋਰੀ ਟੂ ਅ ਸੈਡ ਪਾਰਟ ਅਸੀਂ ਉਤੇਜਿਤ ਜਿਹੜੀ ਕਹਾਣੀ ਦਾ ਉਤੇਜਿਤ ਹਿੱਸੇ ਤੋਂ ਅਲੱਗ ਕੇ ਅਤੇ ਸ਼ੋਕਨਾਕ ਜਗ੍ਹਾ ਜਾਂਦੇ ਹਾਂ ਹੀ ਇਜ਼ ਹੇਅਰ ਅ ਮੈਨ ਹੂ ਕਲੇਮਸ ਟੂ ਬੀ ਦ ਸਰਵੈਂਟ ਆਫ ਗੋਡ ਅਤੇ ਉਹ ਆਪਣਾ ਬੰਦਾ ਹੈਗਾ ਜਿਹੜਾ ਆਪਣੇ ਆਪ ਨੂੰ ਪ੍ਰਭੂ ਦਾ ਸੇਵਕ ਕਹਿੰਦਾ ਹੈ ਹੀ ਔਰ ਸ਼ੀ ਕਲੇਮਸ ਦੈਟ ਦੇ ਆਰ ਕ੍ਰਿਸਚੀਅਨਸ ਉਹ ਕਹਿੰਦਾ ਹੈ ਕਿ ਮੈਂ ਮਸੀਹ ਹੈਗਾ ਵਾਂ ਹੀ ਇਜ਼ ਅ ਕਲਾਊਡ ਔਰ ਸ਼ੀ ਇਜ਼ ਅ ਕਲਾਊਡ ਦੈਟ ਡਸ ਨਾਟ ਬ੍ਰਿੰਗ ਰੇਨ ਐਸਾ ਇਨਸਾਨ ਜਿਹੜਾ ਬੱਦਲ ਤਰ੍ਹਾਂ ਜਿਹਦੇ ਬਾਹਰ ਪਾਣੀ ਨੇਗਾ ਹੀ ਹੈਜ਼ ਅ ਫਾਰਮ ਬਟ ਡਿਨਾਈਜ਼ ਦ ਪਾਵਰ ਉਹਦੇ ਕੋਲ ਬਾਹਰੀ ਰੂਪ ਤਾਂ ਹੈਗਾ ਹੈ ਪਰ ਤਾਕਤ ਨਹੀਂ ਹੈ ਹੀ ਸੇਜ਼ ਹੀ ਇਜ਼ ਅ ਸਰਵੈਂਟ ਉਹ ਕਹਿੰਦਾ ਹੈ ਉਹ ਸੇਵਕ ਹੈ ਆਈ ਵਾਸ ਇਨ ਦ ਚਰਚ ਲਾਰਡ ਮੈਂ ਕਲੀਸੀਆ ਸੀਗਾ ਆਈ ਹੈਵ ਡਨ ਸੋ ਮਚ ਸਰਵਿਸ ਇਨ ਦ ਚਰਚ ਲਾਰਡ ਮੈਂ ਕਲੀਸੀਆ ਬਹੁਤ ਕੰਮ ਕੀਤਾ ਹੈ ਹਿਸ ਗੋਲ ਇਨ ਹਿਸ ਲਾਈਫ ਇਜ਼ ਟੂ ਸਰਵ ਦ ਮਾਸਟਰ ਉਹਦੇ ਜੀਵਨ ਦਾ ਨਿਰਦੇਸ਼ ਜੀਵਨ ਦਾ ਨਿਸ਼ਾਨ ਹੈਗਾ ਪਰਮੇਸ਼ਵਰ ਸੇਵਾ ਕਰਨਾ ਬਟ ਟੂ ਥਿੰਗਸ ਪਰ ਦੋ ਚੀਜ਼ਾਂ ਨੰਬਰ 1 ਪਹਿਲਾ ਹੀ ਡਿਡਨਟ ਪ੍ਰੋਡਿਊਸ ਐਨੀਥਿੰਗ ਉਹਨੇ ਕੋਈ ਚੀਜ਼ ਪੈਦਾ ਨਹੀਂ ਕੀਤੀ ਗੋਡ ਗੇਵ ਹਿਮ ਵਨ ਟੈਲੈਂਟ ਹੀ ਡਿਡਨਟ ਪ੍ਰੋਡਿਊਸ ਐਨੀਥਿੰਗ ਪਰਮੇਸ਼ਵਰ ਨੇ ਉਹਨੂੰ ਇੱਕ ਤੋੜਾ ਦਿੱਤਾ ਉਹਨੇ ਉਹਨੂੰ ਵਧਾਇਆ ਨਹੀਂ ਸੋ ਨੋ ਫਰੂਟ ਕੋਈ ਫਲ ਨਹੀਂ ਸੋ ਫਸਟ ਕੁਐਸਚਨ ਵੀ ਸ਼ੁਡ ਆਸਕ ਇਜ਼ ਹੀ ਵਾਸ ਹੀ ਰੀਅਲੀ ਅ ਬਿਲੀਵਰ ਤੇ ਪਹਿਲਾ ਸਵਾਲ ਅਸੀਂ ਪੁੱਛਦੇ ਆ ਕਿਆ ਉਹ ਵਾਕਿਆ ਵਿਸ਼ਵਾਸੀ ਸੀ ਵਾਸ ਹੀ ਰੀਅਲੀ ਅ ਸਰਵੈਂਟ ਕਿਆ ਵਾਕਿਆ ਉਹ ਦਾਸ ਸੀ ਸੈਕੰਡਲੀ ਬਾਈ ਹਿਸ ਲਾਈਫ ਐਂਡ ਹਿਸ ਵਰਡਸ ਹੀ ਅਟੈਕਸ ਦ ਮਾਸਟਰ ਦੂਸਰਾ ਆਪਣੇ ਜੀਵਨ ਤੇ ਆਪਣੇ ਸ਼ਬਦਾਂ ਨਾਲ ਉਹ ਮਾਲਿਕ ਦੇ ਉੱਪਰ ਹਮਲਾ ਕਰਦਾ ਹੀ ਪ੍ਰੂਵਸ ਦੈਟ ਹੀ ਇਜ਼ ਨਾਟ ਅ ਟਰੂ ਸਰਵੈਂਟ ਐਂਡ ਹੂ ਰੈਸਪੈਕਟਸ ਐਂਡ ਲਵਸ ਹਿਸ ਮਾਸਟਰ ਉਹ ਇਹ ਚੀਜ਼ ਨੂੰ ਸਾਬਤ ਕਰਦਾ ਹੈ ਕਿ ਉਹ ਸੱਚਾ ਸੇਵਕ ਨਹੀਂ ਹੈ ਕਿਉਂਕਿ ਆਪਣੇ ਉਹ ਮਾਲਿਕ ਦਾ ਆਦਰ ਨਹੀਂ ਕਰਦਾ ਲੁੱਕ ਐਟ ਵਰਸ 24 ਵਰਸ ਹੀ ਸੇਜ਼ ਆਈ ਨੋ ਦੀ ਉਹ ਕਹਿੰਦਾ ਮੈਂ ਜਾਣਦਾ ਵਾਂ ਦਿਸ ਇਜ਼ ਹਿਸ ਓਨ ਓਪੀਨੀਅਨ ਇਹ ਉਹਦਾ ਆਪਣੀ ਸੋਚ ਹੈ ਯੂ ਆਰ ਅ ਹਾਰਡ ਮੈਨ ਕਿ ਤੂੰ ਕਠੋਰ ਮਨੁੱਸ਼ਯ ਹੈ ਨਾਓ ਦਿਸ ਇਜ਼ ਅ ਸਰਵੈਂਟ ਹੂ ਇਜ਼ ਨਾਟ ਅਗੇਂਸਟ ਗੋਡ ਹੁਣ ਇਹ ਉਹ ਇਨਸਾਨ ਹੈ ਜਿਹੜਾ ਰੱਬ ਦੇ ਖਿਲਾਫ ਨਹੀਂ ਹੈਗਾ ਹੀ ਇਜ਼ ਨਾਟ ਐਨ ਐਥੀਸਟ ਉਹ ਇਹ ਵੀ ਨਹੀਂ ਕਿ ਰੱਬ ਨੂੰ ਨਹੀਂ ਮੰਨਦਾ ਹੀ ਇਜ਼ ਨਾਟ ਐਨ ਐਂਟੀ ਕ੍ਰਾਈਸਟ ਪ੍ਰਭੂ ਯੇਸ਼ੂ ਮਸੀਹ ਦੇ ਖਿਲਾਫ ਨਹੀਂ ਹੈ ਇਜ਼ ਨਾਟ ਵਿਕਡ ਸੌਰੀ ਇਜ਼ ਨਾਟ ਵਿਕਡ ਉਹ ਦੁਸ਼ਟ ਵੀ ਨਹੀਂ ਹੈ ਇਜ਼ ਨਾਟ ਗੋਡ ਹੇਟਿੰਗ ਉਹ ਰੱਬ ਨੂੰ ਤੋਂ ਘਿਰਨਾ ਵੀ ਨਹੀਂ ਕਰਦਾ ਹੀ ਇਜ਼ ਨਾਟ ਰਿਜੈਕਟਿੰਗ ਕ੍ਰਾਈਸਟ ਉਹ ਉਹਨਾਂ ਨੂੰ ਨਕਾਰਦਾ ਵੀ ਨਹੀਂ ਹੀ ਸੇਜ਼ ਹੀ ਇਜ਼ ਬੋਰਨ ਅਗੇਨ ਉਹ ਕਹਿੰਦਾ ਉਹਨੇ ਦੂਜਾ ਜਨਮ ਪਾਇਆ ਮਸੀਹ ਚ ਹੀ ਸੇਜ਼ ਹੀ ਬਿਲੋਂਗਸ ਟੂ ਦ ਫੈਮਿਲੀ ਆਫ ਗੋਡ ਉਹ ਪਰਮੇਸ਼ਵਰ ਕਹਿੰਦਾ ਮੈਂ ਪਰਮੇਸ਼ਵਰ ਦੇ ਪਰਿਵਾਰ ਦਾ ਜਨ ਹੈਗਾ ਹੀ ਡਸਨਟ ਵੇਸਟ ਹਿਸ ਗੁੱਡਸ ਲਾਈਕ ਦੀ ਅਨਜਸਟ ਸਰਵੈਂਟ ਉਹ ਜਿਸ ਤਰ੍ਹਾਂ ਇੱਕ ਅਵਿਸ਼ਵਾਸ ਯੋਗੇ ਨੌਕਰ ਹੁੰਦਾ ਉਸ ਤਰ੍ਹਾਂ ਚੀਜ਼ਾਂ ਨੂੰ ਖਰਾਬ ਵੀ ਨਹੀਂ ਕਰਦਾ ਹੀ ਡਸਨਟ ਵੇਸਟ ਹਿਸ ਥਿੰਗਸ ਲਾਈਕ ਦੀ ਪ੍ਰੋਡੀਗਲ ਸਨ ਉਹ ਜਿਵੇਂ ਉਜਾੜੂ ਬੇਟੇ ਤਰ੍ਹਾਂ ਚੀਜ਼ਾਂ ਨੂੰ ਖਰਾਬ ਨਹੀਂ ਕਰਦਾ ਹੀ ਡਸਨਟ ਐਂਬੈਸਲ ਫਰੋਮ ਹਿਸ ਮਾਸਟਰ ਉਹ ਆਪਣੇ ਮਾਲਿਕ ਦੇ ਨਾਲ ਕੋਈ ਆਪਣਾ ਚੋਰੀ ਵੀ ਨਹੀਂ ਕਰਦਾ ਹੀ ਇਜ਼ ਨਾਟ ਲਿਵਿੰਗ ਅ ਵੇਸਟਫੁਲ ਲਾਈਫ ਉਹ ਬੇਕਾਰ ਦਾ ਜੀਵਨ ਵੀ ਨਹੀਂ ਜੀ ਰਿਹਾ ਬਟ ਹੀ ਇਜ਼ ਜਸਟ ਅ ਮੈਨ ਹੂ ਲਵਸ ਦ ਵਰਲਡ ਮੋਰ ਦੈਨ ਗੋਡ ਪਰ ਉਹ ਐਸਾ ਇਨਸਾਨ ਹੈ ਜਿਹੜਾ ਸੰਸਾਰ ਨਾਲ ਪ੍ਰੇਮ ਕਰਦਾ ਹੈ ਬਨਿਸਪਤ ਕੀ ਪਰਮੇਸ਼ਵਰ ਨਾਲ ਹੀ ਲਿਵਸ ਅਮੰਗ ਦ ਕ੍ਰਿਸਚੀਅਨਸ ਉਹ ਮਸੀਹਾਂ ਦੇ ਦਰਮਿਆਨ ਰਹਿੰਦਾ ਹੀ ਸੇਜ਼ ਹੀ ਸਰਵਸ ਦ ਲਾਰਡ ਉਹ ਕਹਿੰਦਾ ਉਹ ਪਰਮੇਸ਼ਵਰ ਸੇਵਾ ਕਰਦਾ ਹੈ ਹੀ ਕਾਲਸ ਹਿਮਸੈਲਫ ਸਰਵੈਂਟ ਆਫ ਗੋਡ ਆਪਣੇ ਆਪ ਨੂੰ ਪਰਮੇਸ਼ਵਰ ਦਾਸ ਕਹਿੰਦਾ ਹੈ ਬਟ ਨੋ ਫਰੂਟ ਪਰ ਫਲ ਨਹੀਂ ਹੈ ਹੀ ਹਿਡ ਐਵਰੀਥਿੰਗ ਇਨਸਾਈਡ ਸਭ ਕੁਝ ਉਹਨੇ ਦਬਾ ਕੇ ਰੱਖਿਆ ਦੇਰ ਵਾਸ ਨਥਿੰਗ ਕੁਝ ਨਹੀਂ ਦਿੱਤਾ ਉਹਨੇ ਐਂਡ ਦੈਨ ਹੀ ਸੇਜ਼ ਟੂ ਹੀ ਫੀਲਸ ਗੋਡ ਇਜ਼ ਵੈਰੀ ਹਾਰਡ ਔਨ ਹਿਮ ਉਹ ਫਿਰ ਸਮਝਦਾ ਕਿ ਪਰਮੇਸ਼ਵਰ ਬਹੁਤ ਕਠੋਰ ਹੈ ਹੀ ਸੇਜ਼ ਦੇਰ ਇਨ ਹੀ ਸੇਜ਼ ਯੂ ਆਰ ਅ ਹਾਰਡ ਮੈਨ ਉਹ ਕਹਿੰਦਾ ਤੂੰ ਕਠੋਰ ਮਨੁੱਸ਼ਯ ਹੈ ਦ ਹਾਰਡ ਦ ਵਰਡ ਹਾਰਡ ਇਜ਼ ਕਲੀਰੋਸ ਜਿਹੜਾ ਹਾਰਡ ਸ਼ਬਦ ਕਲੀਰੋਸ ਹੈਗਾ ਫਰੋਮ ਵਿਚ ਵੀ ਗੈਟ ਸਕਲੀਰੋਸਿਸ ਆਰਟੀਓ ਸਕਲੀਰੋਸਿਸ ਦ ਹਾਰਡਨਿੰਗ ਆਫ ਦੀ ਆਰਟਰੀ ਇਟ ਇਜ਼ ਦ ਸੇਮ ਵਰਡ ਹੀ ਯੂਜ਼ਸ ਦੇਰ ਜਿਹੜਾ ਆਪਣੇ ਅੰਦਰ ਜਿਹੜੇ ਆਪਣਾ ਦਿਲ ਦੇ ਅੰਦਰ ਨਸਾਂ ਹੁੰਦੀਆਂ ਨੇ ਉਹ ਜਿਵੇਂ ਸਖਤ ਹੁੰਦੀਆਂ ਨੇ ਉਹੀ ਉਹ ਸ਼ਬਦ ਇਸਤੇਮਾਲ ਕੀਤਾ ਗਿਆ ਇਟਸ ਟੂ ਡਿਫਿਕਲਟ ਟੂ ਸਰਵ ਗੋਡ ਲਾਈਕ ਦੈਟ ਉਹ ਕਹਿੰਦਾ ਪਰਮੇਸ਼ਵਰ ਦੀ ਸੇਵਾ ਕਰਨਾ ਬਹੁਤ ਮੁਸ਼ਕਲ ਹੈ ਟੂ ਮੱਚ ਡਿਮਾਂਡਿੰਗ ਫਰੋਮ ਮੀ ਬਹੁਤ ਕੁਝ ਰੱਬ ਮੇਰੇ ਤੋਂ ਮੰਗਦਾ ਹੈ ਲਾਰਡ ਯੂ ਡੋਨਟ ਨੋ ਹਾਊ ਮੱਚ ਇਜ਼ ਔਨ ਮਾਈ ਪਲੇਟ ਲੋਟ ਆਫ ਥਿੰਗਸ ਸੋ ਮੈਨੀ ਥਿੰਗਸ ਦੈਟ ਆਈ ਕੈਨੋਟ ਡੂ ਯੋਰ ਵਰਕ ਐਨੀਥਿੰਗ ਲੌਂਗਰ ਉਹ ਕਹਿੰਦਾ ਰੱਬਾ ਮੇਰੇ ਕੰਮ ਤਾਂ ਮੇਰੇ ਬਹੁਤ ਜ਼ਿਆਦਾ ਕੰਮ ਹੈ ਵਿਅਸਤ ਹੈਗਾ ਵਾਂ ਮੈਨੂੰ ਤੇਰੇ ਕੰਮ ਕਰਨ ਦਾ ਸਮੇਂ ਨਹੀਂ ਹੈਗਾ ਇਟ ਇਜ਼ ਟੂ ਡਿਫਿਕਲਟ ਟੂ ਡੂ ਚਰਚ ਵਰਕ ਬੜਾ ਔਖਾ ਕਲੀਸਿਆ ਦਾ ਕੰਮ ਕਰਨਾ ਆਈ ਕੈਨੋਟ ਬੈਲੈਂਸ ਇਟ ਮੈਂ ਉਹਦੇ ਨਾਲ ਸੰਤੁਲਨ ਹੀ ਬਣਾ ਪਾਉਂਦਾ ਯੂ ਆਰ ਟੂ ਟਫ
ਤੁਸੀਂ ਬਹੁਤ ਕਠੋਰ ਹੋ ਯੋਰ ਡਿਮਾਂਡਸ ਆਰ ਟੂ ਹਾਰਡ ਤੁਹਾਡੇ ਜਿਹੜੇ ਆਪਣਾ ਮੰਗਾਂ ਨੇ ਬਹੁਤ ਜ਼ਿਆਦਾ ਸਖਤ ਆਈ ਕੈਨ ਨਾਟ ਮੀਟ ਦ ਸਟੈਂਡਰਡ ਮੈਂ ਨਹੀਂ ਇਸ ਤੇ ਕਰ ਸਕਦਾ ਉਸ ਤਰ੍ਹਾਂ ਇਟਸ ਟੂ ਮੱਚ ਮੇਰੇ ਵਾਸਤੇ ਬਹੁਤ ਮੌਕਾ ਹੈ ਯੂ ਆਰ ਹਾਰਡ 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 ਦੈਟਸ ਵਾਟ ਵੀ ਕੀਪ ਗਿਵਿੰਗ ਐਕਸਕਿਊਜ਼ਸ ਤੁਸੀਂ ਕਠੋਰ ਹੈਗੇ ਹੋ ਕਹਿੰਦਾ ਦੈਨ ਹੀ ਸੇਸ ਰੀਪਿੰਗ ਵੇਅਰ ਯੂ ਹੈਵ ਨਾਟ ਸੋਨ ਐਂਡ ਗੈਦਰਿੰਗ ਵੈਨ ਯੂ ਹੈਵ ਨਾਟ ਸਟ੍ਰਾਡ ਕਿ ਜਹਾਂ ਨਹੀਂ ਛਿੜਕਤਾ ਵਹਾਂ ਸੇ ਬਟੋਰਤਾ ਹੈ ਦਿਸ ਇਜ਼ ਵਾਟ ਕ੍ਰਿਸਚੀਅਨ ਸੇ ਆਈ ਵਿਲ ਟੈਲ ਯੂ ਹਾਊ ਇਹ ਮਸੀਹ ਲੋਕ ਕਹਿੰਦੇ ਮੈਂ ਦੱਸਦਾ ਕਿਸ ਤਰ੍ਹਾਂ ਦੇ ਟੈਲ ਲਾਰਡ ਆਈ ਹੈਵ ਮਾਈ ਵਰਕ ਆਈ ਹੈਵ ਮਾਈ ਬਿਜ਼ਨਸ ਆਈ ਹੈਵ ਮਾਈ ਫੈਮਿਲੀ ਆਈ ਹੈਵ ਟੂ ਟੇਕ ਕੇਅਰ ਆਫ ਇਟ ਉਹ ਕਹਿੰਦਾ ਮੇਰੇ ਕੋਲ ਮੇਰਾ ਵਪਾਰ ਹੈਗਾ ਮੇਰਾ ਪਰਿਵਾਰ ਹੈਗਾ ਮੈਨੂੰ ਜ਼ਰੂਰੀ ਹੈ ਕਿ ਸਾਰਿਆਂ ਦੀ ਮੈਂ ਖਿਆਲ ਕਰਾਂ ਯੂ ਗੇਵ ਇਟ ਟੂ ਮੀ ਤੁਸੀਂ ਦਿੱਤਾ ਮੈਨੂੰ ਦੇ ਥਿੰਕ ਵੈਰੀ ਰਿਲੀਜੀਅਸ ਇਨ ਸੇਇੰਗ ਗੋਡ ਯੂ ਗੇਵ ਮੀ ਦਿਸ ਥਿੰਗ ਉਹ ਕਹਿੰਦੇ ਨਾ ਬਹੁਤ ਧਰਮੀ ਨੇ ਕਿ ਰੱਬ ਨੂੰ ਕਹਿ ਰਹੇ ਰੱਬਾ ਤੁਸੀਂ ਮੈਨੂੰ ਦਿੱਤਾ ਐਂਡ ਇਨ ਐਡੀਸ਼ਨ ਟੂ ਦੈਟ ਆਈ ਹੈਵ ਟੂ ਗੋ ਫਾਰ ਗਰੋਸਰੀ ਆਈ ਹੈਵ ਟੂ ਲੁੱਕ ਆਫਟਰ ਦ ਲੋਨ ਅਰਾਊਂਡ ਮਾਈ ਹਾਊਸ ਐਂਡ ਆਈ ਹੈਵ ਟੂ ਪਿਕ ਅਪ ਕਿਡਸ ਫਰੋਮ ਸਕੂਲ ਟੇਕ ਦੇਮ ਟੂ ਵੇਰੀਅਸ ਐਕਟੀਵਿਟੀਜ਼ ਪੇ ਆਲ ਮਾਈ ਬਿਲਸ ਵਾਟ ਇਜ਼ ਲੈਫਟ ਓਵਰ ਲੋਰਡ ਉਹ ਕਹਿੰਦਾ ਮੈਨੂੰ ਬੱਚਿਆਂ ਨੂੰ ਸਕੂਲ ਲੈ ਕੇ ਜਾਣਾ ਹੈ ਐਕਟੀਵਿਟੀ ਲੈ ਕੇ ਜਾਣਾ ਹੈ ਗਰੋਸਰੀ ਕਰਨੀ ਹੈ ਹੋਰ ਮੇਰੇ ਕੋਲ ਕਿੱਥੇ ਸਮੇਂ ਬਚਦਾ ਦੇਰ ਇਜ਼ ਨੋਟ ਮੋਰ ਟਾਈਮ ਹੋਰ ਟਾਈਮ ਨਹੀਂ ਬਚਦਾ ਯੂ ਆਰ ਰੀਪਿੰਗ ਵੇਅਰ ਯੂ ਹੈਵ ਨਾਟ ਸੋਨ ਤੁਸੀਂ ਉੱਥੋਂ ਆਪਣਾ ਬਟੋਰਦੇ ਜਿੱਥੇ ਤੁਸੀਂ ਨਹੀਂ ਬੋਇਆ ਹੁੰਦਾ ਯੂ ਡਿਡਨਟ ਗਿਵ ਮੀ ਇਨਫ ਟਾਈਮ ਤੁਸੀਂ ਮੈਨੂੰ ਬਹੁਤ ਟਾਈਮ ਹੀ ਨਹੀਂ ਦਿੱਤਾ ਯੂ ਸੀ ਹਾਊ ਇਟ ਇਜ਼ ਗੋਇੰਗ ਦੇਖੋ ਕਿਸ ਤਰ੍ਹਾਂ ਜਾ ਰਿਹਾ ਇਟਸ ਅ ਨਾਰਮਲ ਥਿੰਗ ਫਾਰ ਟੂਡੇਜ਼ ਕ੍ਰਿਸਚੀਅਨਸ ਅੱਜ ਕੱਲ੍ਹ ਦੇ ਮਸੀਹਾਂ ਵਾਸਤੇ ਆਮ ਗੱਲ ਹੈ ਦੇ ਗਿਵ ਹੰਡਰਡਸ ਆਫ ਐਕਸਕਿਊਜ਼ਸ ਟੂ ਗੋਡ ਉਹਨਾਂ ਕੋਲ ਬਹੁਤ ਸਾਰੇ ਬਹਾਨੇ ਨੇ ਪਰਮੇਸ਼ੁਰ ਨੂੰ ਦੇਣ ਵਾਸਤੇ ਦੇਰ ਇਜ਼ ਨੋ ਸਬਮਿਸ਼ਨ ਇਨ ਦਿਸ ਪਰਸਨਸ ਹਾਰਟ ਇਹ ਇਨਸਾਨ ਦੇ ਜੀਵਨ ਵਿੱਚ ਕੋਈ ਸਮਰਪਣ ਨਹੀਂ ਹੈਗਾ ਹੀ ਇਜ਼ ਅ ਸਰਵੈਂਟ ਹੂ ਡਸਨਟ ਸਰਵ ਐਸਾ ਸੇਵਕ ਹੈ ਜਿਹੜਾ ਕੰਮ ਨਹੀਂ ਕਰਦਾ ਹੀ ਇਜ਼ ਬਲਾਈਂਡ ਟੂ ਹਿਸ ਮਾਸਟਰਸ ਗ੍ਰੇਸ ਉਹ ਆਪਣੇ ਜਿਹੜਾ ਮਾਲਕ ਹੈਗਾ ਉਹਨਾਂ ਦੇ ਅਨੁਗ੍ਰਹਿ ਨੂੰ ਨਹੀਂ ਦੇਖ ਪਾਉਂਦਾ ਬਲਾਈਂਡ ਟੂ ਹਿਸ ਮਰਸੀ ਉਹਨਾਂ ਦੀ ਦਇਆ ਨੂੰ ਨਹੀਂ ਦੇਖ ਪਾਉਂਦਾ ਬਲਾਈਂਡ ਟੂ ਹਿਸ ਮਾਸਟਰਸ ਕੰਪੈਸ਼ਨ ਉਹ ਜੋ ਉਹਨਾਂ ਦੀ ਦਇਆ ਹੈਗੀ ਨਹੀਂ ਦੇਖ ਪਾਉਂਦਾ ਹੀ ਇਜ਼ ਬਲਾਈਂਡ ਟੂ ਦ ਆਨਰ ਐਂਡ ਗਲੋਰੀ ਵਿਚ ਹੀ ਡਿਜ਼ਰਵਸ ਟੂ ਗਿਵ ਦ ਮਾਸਟਰ ਜੋ ਉਹਨੂੰ ਸਨਮਾਨ ਆਪਣੇ ਮਾਲਕ ਨੂੰ ਦੇਣਾ ਚਾਹੀਦਾ ਹੈ ਉਹਨੂੰ ਨਹੀਂ ਦੇਖ ਪਾਉਂਦਾ ਹੀ ਡਸਨਟ ਨੋ ਗੋਡ ਉਹ ਪਰਮੇਸ਼ਰ ਨੂੰ ਜਾਣਦਾ ਨਹੀਂ ਦੇਰ ਇਜ਼ ਨੋ ਯੂ ਨੋ ਦ ਗ੍ਰੇਟਨੈਸ ਆਫ ਗੋਡ ਇਜ਼ ਨਾਟ ਇਨ ਹਿਸ ਹਾਰਟ ਪਰਮੇਸ਼ਰ ਦੀ ਜਿਹੜੀ ਮਹਾਨਤਾ ਹੈਗੀ ਉਹਦੇ ਦਿਲ ਚ ਨਹੀਂ ਹੈਗੀ ਦੇਰ ਇਜ਼ ਨੋ ਵਰਸ਼ਿਪਿੰਗ ਗੋਡ ਆਰਾਧਨਾ ਨਹੀਂ ਹੈਗੀ ਇਟ ਇਜ਼ ਨਾਟ ਅ ਵਰਸ਼ਿਪਿੰਗ ਹਾਰਟ ਇਹ ਆਰਾਧਨਾ ਵਾਲਾ ਦਿਲ ਨਹੀਂ ਹੈਗਾ ਦ ਮੈਨਸ ਲਾਈਫ ਐਂਡ ਹਿਸ ਵਰਡਸ ਆਰ ਅਟੈਕਿੰਗ ਗੋਡ ਉਹਨਾਂ ਆਦਮੀ ਦਾ ਜੀਵਨ ਜਿਹੜਾ ਹੈਗਾ ਹੈ ਉਹ ਪਰਮੇਸ਼ਰ ਦੇ ਖਿਲਾਫ ਗੱਲ ਕਰਦਾ ਹੈ ਦੇ ਆਰ ਨੋਨ ਐਜ਼ ਦ ਵਿਕਿਡ ਐਂਡ ਲੇਜ਼ੀ ਸਰਵੈਂਟਸ ਐਸੇ ਨੂੰ ਦੁਸ਼ਟ ਤੇ ਆਲਸੀ ਦਾਸ ਕਹਿੰਦੇ ਨੇ ਇਸ ਵਿਕਿਡ ਇਨ ਦ ਸੈਂਸ ਦੈਟ ਹੀ ਪਰਸਿਊਸ ਸੈਲਫਿਸ਼ ਐਕਸ਼ਨਸ ਦੁਸ਼ਟ ਐਸ ਕਰਕੇ ਕਿਉਂਕਿ ਸਿਰਫ ਆਪਣੇ ਕੰਮ ਕਰਨ ਮਤਲਬ ਰੱਖਦਾ ਟੁੱਕ ਦ ਟੈਲੈਂਟ ਐਂਡ ਹਿਡ ਇਟ ਉਹਨੇ ਉਹ ਆਪਣਾ ਤੋੜਾ ਲਿਆ ਤੇ ਛੁਪਾਤਾ ਡਿਡਨਟ ਡੂ ਐਨੀਥਿੰਗ ਵਿਦ ਇਟ ਉਹਦੇ ਵਾਸਤੇ ਕੁਝ ਨਹੀਂ ਕੀਤਾ ਆਲ ਦ ਵਰਲਡ ਟੀਚਿੰਗ ਬਟ ਨੋ ਆਊਟਪੁੱਟ ਬਹੁਤ ਸਾਰੇ ਪ੍ਰਚਾਰ ਸੁਣੇ ਪਰ ਕੁਝ ਆਪਣਾ ਯੋਗਦਾਨ ਨਹੀਂ ਦਿੱਤਾ ਹੀ ਡਿਡ ਨਾਟ ਵਾਂਟ ਟੂ ਗਿਵ ਅਪ ਹਿਸ ਲੇਜ਼ੀ ਲਾਈਫਸਟਾਈਲ ਉਹ ਆਪਣਾ ਆਲਸੀ ਜੀਵਨ ਨੂੰ ਛੋੜਨਾ ਨਹੀਂ ਚਾਹੁੰਦਾ ਡਸਨਟ ਵਾਂਟ ਟੂ ਵਰਕ ਹਾਰਡ ਫਾਰ ਦ ਕਿੰਗਡਮ ਆਫ ਗੋਡ ਪਰਮੇਸ਼ਵਰ ਦੀ ਬਾਦਸ਼ਾਹਤ ਵਾਸਤੇ ਕੰਮ ਨਹੀਂ ਕਰਨਾ ਚਾਹੁੰਦਾ ਵਿਕਡ ਐਂਡ ਲੇਜ਼ੀ ਸਰਵੈਂਟ ਉਹ ਇੱਕ ਆਲਸੀ ਦਾਸ ਹੈਗਾ ਦੈਨ ਦ ਸਰਵੈਂਟ ਸੇਜ਼ ਟੇਕ ਇਟ ਬੈਕ ਹੇਅਰ ਇਜ਼ ਵਾਟ ਯੂਅਰਸ ਵਾਟ ਇਜ਼ ਯੂਅਰਸ ਤੇ ਉਹ ਦਾਸ ਕਹਿੰਦਾ ਜੋ ਤੁਹਾਡਾ ਸੀਗਾ ਉਹ ਤੁਸੀਂ ਵਾਪਸ ਲੈ ਲਓ ਦੈਟਸ ਵਾਟ ਦੈਟ ਸਰਵੈਂਟ ਵਿਲ ਸੇ ਔਨ ਜਜਮੈਂਟ ਡੇ ਨਿਆਂ ਵਾਲੇ ਦਿਨ ਉਹ ਦਾਸ ਵੀ ਇਹ ਗੱਲ ਕਹੇਗਾ ਗੋਡ ਵਿਲ ਸੇ ਵਾਟ ਡਿਡ ਆਈ ਗਿਵ ਯੂ ਪਰਮੇਸ਼ਰ ਕਹਿਣਗੇ ਮੈਂ ਤੈਨੂੰ ਕੀ ਦਿੱਤਾ ਦਿਸ ਇਜ਼ ਵਾਟ ਯੂ ਗੇਵ ਮੀ ਉਹ ਕਹਿੰਦਾ ਤੁਸੀਂ ਇਹ ਦਿੱਤਾ ਵਾਟ ਡਿਡ ਯੂ ਡੂ ਵਿਦ ਇਟ ਤੂੰ ਕੀ ਕੀਤਾ ਉਹਦੇ ਨਾਲ ਨਥਿੰਗ ਕੁਝ ਨਹੀਂ ਕੀਤਾ ਰਿਟਰਨਡ ਵਿਦ ਥੈਂਕਸ ਉਹ ਕਹਿੰਦਾ ਜੋ ਤੁਸੀਂ ਦਿੱਤਾ ਤੁਹਾਨੂੰ ਵਾਪਸ ਕਰਦਾ ਦਿਸ ਇਜ਼ ਵਾਟ ਵੀ ਟੈਲ ਗੋਡ ਵੈਨ ਵੀ ਡੋਨਟ ਸਰਵ ਹਿਮ ਇਨ ਦ ਪਲੇਸ ਵੇਅਰ ਹੀ ਹੈਸ ਕਾਲਡ ਅਸ ਅਸੀਂ ਪਰਮੇਸ਼ਰ ਨੇ ਜਿਸ ਚੀਜ਼ ਦਾ ਸਾਨੂੰ ਬੁਲਾਇਆ ਹੈਗਾ ਜੇ ਅਸੀਂ ਉੱਥੇ ਉਹਨਾਂ ਦੀ ਸੇਵਾ ਨਹੀਂ ਕਰਦੇ ਤੇ ਇਸ ਤਰ੍ਹਾਂ ਦੀ ਗੱਲਾਂ ਪਰਮੇਸ਼ਰ ਨੂੰ ਕਹਿੰਦੇ ਹੀ ਐਕਚੁਅਲੀ ਸੇਸ ਆਈ ਵਾਜ਼ ਅਫਰੇਡ ਉਹ ਕਹਿੰਦਾ ਹੈਗਾ ਕਿ ਮੈਂ ਡਰ ਗਿਆ ਸੀ ਵਾਟ ਵਾਸ ਹੀ ਅਫਰੇਡ ਅਬਾਊਟ ਕਿਸ ਚੀਜ਼ ਤੋਂ ਡਰਿਆ ਹੀ ਵਾਸ ਅਫਰੇਡ ਦੈਟ ਦੀ ਟੈਲੈਂਟ ਦ ਵਰਕ ਰਿਕੁਆਇਰਡ ਬਾਈ ਗੋਡ ਵਿਲ ਅਪਸੈਟ ਹਿਸ ਡੇਲੀ ਫੈਮਿਲੀ ਲਾਈਫ ਉਹ ਇਸ ਚੀਜ਼ ਤੋਂ ਡਰ ਗਿਆ ਕਿ ਜੋ ਤੋੜਾ ਪਰਮੇਸ਼ਰ ਉਹਨੂੰ ਦਿੱਤਾ ਸੀ ਉਸ ਤੋੜੇ ਦਾ ਅਸਰ ਉਹਦੇ ਨਿੱਜੀ ਪਰਿਵਾਰ ਦੇ ਕੰਮਾਂ ਤੇ ਪੈਂਦਾ ਓ ਇਫ ਆਈ ਡੂ ਦੈਟ ਦੇ ਵਿਲ ਬੀਟ ਮੀ ਕੋਈ ਇਸ ਤਰ੍ਹਾਂ ਜੇ ਕਰਾਂਗਾ ਤੇ ਮੈਨੂੰ ਮਾਰਨਗੇ ਨੋ ਕਨਫਰੰਟੇਸ਼ਨਸ ਹੀ ਵਾਂਟਸ ਮੈਨੂੰ ਕਿਸੇ ਨਾਲ ਲੜਾਈ ਝਗੜਾ ਨਹੀਂ ਕਰਨਾ ਨੋ ਆਰਗੂਮੈਂਟਸ ਕੋਈ ਬਹਿਸ ਨਹੀਂ ਕਰਨੀ ਜਸਟ ਅ ਹੈਪੀ ਲਾਈਫ ਸਿਰਫ ਮੈਂ ਖੁਸ਼ ਰਹਿਣਾ ਚਾਹੁੰਦਾ ਡਿਡ ਨਾਟ ਵੀ ਕਮ ਟੂ ਕ੍ਰਾਈਸਟ ਟੂ ਹੈਵ ਅ ਹੈਪੀ ਲਾਈਫ ਕਿਆ ਮੈਂ ਪਰਮੇਸ਼ਰ ਕੋ ਐਸ ਕਰਕੇ ਨਹੀਂ ਆਇਆ ਕਿ ਮੈਂ ਖੁਸ਼ੀ ਜੀਵਨ ਜੀਆ ਹੈਪੀਲੀ ਆਈ ਵਾਂਟ ਟੂ ਰੀਚ ਹੈਵਨ ਤੇ ਖੁਸ਼ੀ ਨਾਲ ਹੀ ਮੈਂ ਸਵਰਗ ਜਾਣਾ ਚਾਹੁੰਦਾ ਮੇਬੀ ਦੇ ਆਰ ਥਿੰਕਿੰਗ ਲਾਈਕ ਦੀ ਇਜ਼ਰਾਇਲਾਈਟਸ
ਹੋ ਸਕਦਾ ਉਹ ਇਦਰਾਲੀ ਤਰ੍ਹਾਂ ਸੋਚਦੇ ਨੇ ਆਈ ਵਾਜ਼ ਮਚ ਬੈਟਰ ਆਫ ਬਿਫੋਰ ਆਈ ਕੇਮ ਟੂ ਕ੍ਰਾਈਸਟ ਉਹ ਕਹਿੰਦੇ ਮੈਂ ਮਸੀਹ ਜਾਣ ਤੋਂ ਪਹਿਲੇ ਬਿਹਤਰ ਸੀਗਾ ਆਈ ਹੈਡ ਲੈਸ ਪ੍ਰੋਬਲਮਸ ਘੱਟ ਮੈਨੂੰ ਪਰੇਸ਼ਾਨੀਆਂ ਸੀ ਆਫਟਰ ਕਮਿੰਗ ਟੂ ਕ੍ਰਾਈਸਟ ਮਾਈ ਪ੍ਰੋਬਲਮਸ ਹੈਵ ਇਨਕਰੀਸਡ ਪਰ ਪਰਮੇਸ਼ਵਰ ਕੋਲ ਆ ਕੇ ਮੇਰੀ ਪਰੇਸ਼ਾਨੀਆਂ ਵੱਧ ਗਈਆਂ ਦਿਸ ਵਾਜ਼ ਦ ਲਾਰਡ ਸੇਸ ਟੂ ਸੱਚ ਪੀਪਲ ਇਹ ਪਰਮੇਸ਼ਵਰ ਕਹਿੰਦਾ ਐਸੇ ਲੋਕਾਂ ਨੂੰ 26th ਵਰਸ 26ਵਾਂ ਵਰਸ ਹਿਸ ਲਾਰਡ ਆਨਸਰਡ ਐਂਡ ਸੈਡ ਐਂਡ ਟੂ ਹਿਮ ਥਾਉ ਵਿਕਡ ਐਂਡ ਸਲੋਥਫੁਲ ਸਰਵੈਂਟ Thou knewest that I reap where I sowed not and gather where I not strawed. Uske swami ne usse uttar diya, he dusht aur aalsi das, jab yeh tu janta tha ki jahan main nahi boya wahan se kaatta hoon aur jahan main nahi chhidakta wahan se batorta hoon. Wickedness and slothfulness always go together. Dushtata de aalsipan naalo naal janda hai. In scripture you will find many times in proverbs wickedness slothfulness go together. ਤੁਸੀਂ ਨੀਤੀ ਵਚਨ ਬਹੁਤ ਵਾਰ ਦੇਖਿਆ ਹੋਣਾ ਹੈ ਕਿ ਦੁਸ਼ਟਤਾ ਤੇ ਆਲਸੀਪਨ ਇਕੱਠਾ ਚੱਲਦਾ ਹੈ ਆਈ ਕਾਲ them the evil twins ਮੈਂ ਇਹਨਾਂ ਨੂੰ ਕੀ ਕਹਿੰਦੇ ਨੇ ਦੁਸ਼ਟ ਟਵਿਨ ਕਹਿੰਦਾ ਜੁੜਵਾ ਜੁੜਵਾ ਪੈਰਾਫਰੇਸਿੰਗ ਦਿਸ ਇਜ਼ ਵਾਟ ਦ ਲਾਰਡ ਇਜ਼ ਸੇਇੰਗ ਦੂਸਰੇ ਸ਼ਬਦ ਹੈ ਪਰਮੇਸ਼ਵਰ ਆ ਕਹਿੰਦੇ ਨੇ ਇਫ ਯੋਰ ਪ੍ਰੋਬਲਮ ਵਾਸ ਦੈਟ ਯੂ ਥਾਟ ਆਈ ਵਾਸ ਅ ਹਾਰਡ ਮੈਨ ਜੇ ਤੇਰੀ ਸਮੱਸਿਆ ਸੀ ਤੂੰ ਸੋਚਦਾ ਸੀ ਕਿ ਮੈਂ ਕਠੋਰ ਹਾਂ ਯੂ ਥਾਟ ਆਈ ਵਾਂਟਡ ਟੂ ਟੇਕ ਸਮਥਿੰਗ ਵਿਦ ਦੈਟ I did not work for. Tu chahnda si ki main kuch oh cheez chahna jinde waste main kaam nahi kita. Why did you not give it to the banker so I would have got some interest? Tu ohna nu bank wale nu kyon nahi deta kyunki mainu byaj mil janda. You are a liar. Tu jhootha hai. You didn't care what I was like. Tanu bilkul na aisi di chinta nahi si main ki chahna. You didn't analyze what I was. ਤੂੰ ਇਹ ਨਹੀਂ ਪਹਿਚਾਨਿਆ ਕਿ ਮੈਂ ਕੌਣ ਹੈਗਾ ਯੂ ਵੈਂਟ ਔਨ ਵਿਦ ਯੋਰ ਈਜ਼ੀ ਲੇਜ਼ੀ ਲਾਈਫਸਟਾਈਲ ਇਗਨੋਰਿੰਗ ਮਾਈ ਵਰਕ ਤੂੰ ਆਪਣੇ ਉਸ ਆਲਸੀ ਪਨ ਵਿੱਚ ਮੇਰੇ ਕੰਮਾਂ ਨੂੰ ਛੋੜ ਕੇ ਆਪਣੇ ਕੰਮਾਂ 'ਚ ਵਿਅਸਤ ਰਿਹਾ ਇਟ ਹੈਜ਼ ਨਥਿੰਗ ਟੂ ਡੂ ਵਿਦ ਯੂਅਰ ਲੈਕ ਆਫ ਸਰਵਿਸ ਵਿਦ ਮੀ ਇਹਦਾ ਕੋਈ ਮਤਲਬ ਨਹੀਂ ਕਿ ਤੂੰ ਮੈਨੂੰ ਕੰਮ ਮੇਰੇ ਵਾਸਤੇ ਨਹੀਂ ਕੰਮ ਕੀਤਾ ਪਰ ਯੂ ਹਿਡ ਇਟ ਇਨ ਦ ਗਰਾਊਂਡ ਬਿਕੋਜ਼ ਯੂ ਆਰ ਅਫਰੇਡ ਆਫ ਮੀ ਤੂੰ ਉਹਨੂੰ ਜ਼ਮੀਨੇ ਦਬਾਤਾ ਕਿਉਂਕਿ ਮੇਰੇ ਤੋਂ ਡਰਦਾ ਸੀ ਸੌਰੀ ਯੂ ਡਿਡਨਟ ਹਾਈਡ ਇਟ ਇਨ ਦ ਗਰਾਊਂਡ ਬਿਫੋਰ ਯੂ ਆਰ ਅਫਰੇਡ ਆਫ ਮੀ ਤੂੰ ਐਸ ਕਰਕੇ ਨਹੀਂ ਦਬਾਇਆ ਕਿਉਂਕਿ ਤੂੰ ਮੇਰੇ ਤੋਂ ਡਰਦਾ ਸੀ ਬਿਕੋਜ਼ ਇਫ ਯੂ ਆਰ ਅਫਰੇਡ ਯੂਡ ਹੈਵ ਡਨ ਸਮਥਿੰਗ ਇਨ ਸਪਾਈਟ ਆਫ ਯੂਅਰ ਲੇਜ਼ੀਨੈਸ ਜੇ ਤੂੰ ਡਰਦਾ ਤੇ ਭਾਵੇਂ ਤੂੰ ਆਲਸੀ ਤੂੰ ਫੇਰ ਵੀ ਉਹ ਕੁਛ ਨਾ ਕੁਛ ਕੰਮ ਕਰਦਾ ਯੂ ਹਿਡ ਇਟ ਇਨ ਦ ਗਰਾਊਂਡ ਬਿਕੋਜ਼ ਯੂ ਆਰ ਟੂ ਵਿਕਡ ਐਂਡ ਲੇਜ਼ੀ ਟੂ ਸਰਵ ਮੀ ਤੂੰ ਐਸ ਕਰਕੇ ਜ਼ਮੀਨੇ ਦਬਾਤਾ ਕਿਉਂਕਿ ਤੂੰ ਜ਼ਿਆਦਾ ਦੁਸ਼ਟ ਤੇ ਆਲਸੀ ਹੈਗਾ ਸੀ ਵੀ ਗਟ ਅ ਰਿਸਪੌਂਸਿਬਿਲਿਟੀ God expects a reaction and then he makes an accounting te jado parmeshwar ko zimmewari danda hai sada farz banda hai ke kam kariye taaki onda lekha ditta jave then finally there is a reward te us to baad ki hai inaam hai what happens to such servants aise nokran nu ki inaam milda verse 28 28 first of all take therefore the talent from him and give it to him who has 10 talents इसलिए वह तोड़ा उससे ले लो और जिसके पास 10 तोड़े हैं उसे दे दो Why him? ओनू क्यों? I don't know. मन नहीं पता. There are many people who are having these 5 talents and give doubling it for the Lord. बहुत सारे लोग ने जिन्होंने 5 तोड़े परमेश्वर देंदा है तो दुगने कर देने Why God wants to give it to them? I don't know. When you go to heaven, you need to ask God. किसी ने 5 तोड़े क्यों देते आंदे ने? For the man who has 5 talents why give one more from okay. this man jinne kol 5 tode ne onu us bande to leke toda kyon ditta janda hai ehna jawab mere mannu nahi pata parmeshwar janda hai many areas people you know they come into the church thinking they are born again bahut sare apne log kalisya aunde ne eh soch ke ki unna ne parmeshwar nava janm paya but there is no fruit par phal nahi hai remember the parable of the wheat and tares they look so much close to the wheat jive aap distan dekhya si apna gehun da te chaadiyan da oh dono duro ikko je lagde ne but tares don't always sit around they do something in the church par jehde chaadiyan hundiyan ne oh kalisya shant nahi baithde but the judgment day is coming par nyay da din aa reha hai they think someone who thought they are believers even though they did not bear fruit there will be tested ਜਿਹੜੇ ਲੋਕ ਕਹਿੰਦੇ ਨੇ ਕਿ ਉਹ ਵਿਸ਼ਵਾਸੀ ਨੇ ਕਿਉਂਕਿ ਉਹਨਾਂ ਨੇ ਕੁਛ ਨਹੀਂ ਕੀਤਾ ਇਸ ਕਰਕੇ ਉਹਨਾਂ ਦਾ ਕੀ ਕਹਿੰਦੇ ਨੇ ਪ੍ਰੀਖਿਆ ਹੋਏਗੀ the talent will be taken away ਤੇ ਜਿਹੜਾ ਤੋੜਾ ਹੈਗਾ ਲੈ ਲਿਆ ਜਾਏਗਾ it will be given to the person who is doubling it ਤੇ ਉਹਨੂੰ ਦਿੱਤਾ ਜਾਏਗਾ ਜਿੰਨੇ ਕਿ ਦੁਗਨੇ ਕੀਤੇ in verse 29 the bible says 29 ਵਰਸੀ ਵਚਨ ਕਹਿੰਦਾ for unto everyone that hath shall be given
and he shall have abundance. But from him that hath not shall be taken away even that which he hath. क्योंकि जिस किसी के पास है उसे और दिया जाएगा और उसके पास बहुत हो जाएगा, परंतु जिसके पास नहीं है उससे वह भी जो उसके पास है ले लिया जाएगा. Who has the blessings and the work will overflow. जिनने कोल काम ते आशीष हैगिया ने उनके कोल बहुतायत होनगिया. But the puzzle is here. Whether worshipper या अपना आराधना करंदा, and you don't do anything about it, ते तुसी उन्दे बारे कुछ नहीं करदे, that will be taken away, ओ तोड़े तो ले ले जाएगा, but whatever you do to the Lord will also be taken away, पर नाले जो कुछ भी तुसी परमेश्वर वास्ते करोगे ओ भी ले ले जाएगा. Oh, I don't want to do what you told me, Lord, but I want to do this for you. Okay, after you finish that, God will take it away. Whatever you have will be taken away. Whatever you don't have will also be removed. Tusi kehnde ho ki main tode vaste eh kam kita, Parmeshwar kehnda bahut accha kita, oh vi le leya jayega te jo kuch ton ditta hega oh vi le leya jayega. You can play these tricks with man, but with God such tricks won't work. Assi is tarah di cheeza insana na kar sakde ha, Parmeshwar naal nahi kar sakde. The reward for the person who doubles is from also comes from people who are not doing any work. The reward for people who double, they will also be they come from people who do not do any work. Jehde log kam karde ne unka more reward comes from people who don't work. Their reward will be taken given to these people. Ona jehde log zyada kam karde ne ohna nu ohna da inaam vi ditta jayega te jehda dusra ko leya jayega oh vi ditta jayega. And what happens to them? Ohna nu ki hunda hai? Verse 30. And cast the unprofitable servant into outer darkness, there'll be weeping and gnashing of teeth. Is nikamme das ko bahar ke andhere mein dal do jahan rona aur daant peesna hoga. You see, the true test will come on judgment day. Nyay de din jara asli apna test aayega tode samne aayega. I want to put things in perspective. ਅਸੀਂ ਹੁਣ ਇਹਨੂੰ ਆਪਣਾ ਸਾਰੀ ਚੀਜ਼ਾਂ ਨੂੰ ਇਕੱਠਾ ਕਰਕੇ ਸਮਝਾਂਗੇ. ਦੇਰ ਆਰ ਪੀਪਲ ਇਨ ਦ ਚਰਚ ਐਂਡ ਦੇਰ ਆਰ ਪੀਪਲ ਆਊਟ ਆਫ ਚਰਚ. ਕੁਝ ਲੋਕ ਕਲੀਸੇ ਜਗ੍ਹਾ ਨੇ, ਕੁਝ ਲੋਕ ਕਲੀਸੇ ਤੋਂ ਬਾਹਰ ਨੇ. ਪੀਪਲ ਆਊਟ ਆਫ ਚਰਚ ਡਾਇਰੈਕਟਲੀ ਦੇ ਵਿਲ ਗੋ ਟੂ ਹੈਲ. ਜਿਹੜੇ ਕਲੀਸਿਆਂ ਤੋਂ ਬਾਹਰ ਨੇ ਉਹ ਸਿੱਧਾ ਨਰਕ ਜਾਣਗੇ. ਵਾਟ ਅਬਾਊਟ ਪੀਪਲ ਹੂ ਥਿੰਕ ਦੇ ਆਰ ਬੋਰਨ ਅਗੇਨ ਆਰ ਇਨ ਦ ਚਰਚ. ਉਹ ਲੋਕਾਂ ਦਾ ਕੀ ਹੋਏਗਾ ਜਿਹੜੇ ਸਮਝਦੇ ਨੇ ਕਿ ਉਹਨਾਂ ਨੇ ਮਸੀਹ ਦੂਜਾ ਜਨਮ ਪਾਇਆ. ਦੇ ਬਿਹੇਵ ਐਵਰੀਥਿੰਗ ਲਾਈਕ ਕ੍ਰਿਸਚੀਅਨਸ. ਉਹ ਮਸੀਹਾਂ ਤਰ੍ਹਾਂ ਸਾ ਵਿਵਹਾਰ ਕਰਦੇ ਨੇ, but no fruit, ਪਰ ਫਲ ਨਹੀਂ ਹੈਗਾ. No work for the Lord, ਰੱਬ ਵਾਸਤੇ ਕੋਈ ਕੰਮ ਨਹੀਂ ਹੈਗਾ. They will be separated, ਉਹ ਅਲੱਗ ਕੀਤੇ ਜਾਣਗੇ. At the day when he comes, ਨਿਆਂ ਦੇ ਦਿਨ. Cast the unprofitable servant into outer darkness, ਤੇ ਜਿਹੜੇ ਆਪਣਾ ਵਿਸ਼ਵਾਸ ਯੋਗੇ ਨਹੀਂ ਹੈਗੇ ਉਹਨਾਂ ਨੂੰ ਬਾਹਰ ਹਨੇਰੇ 'ਚ ਰੱਖਤਾ ਜਾਏਗਾ. Matthew describes hell as outer darkness. ਮਤੀ ਵਿੱਚ ਜਿਹੜਾ ਨਰਕ ਹੈਗਾ ਉਹਨੂੰ ਬਾਹਰ ਦਾ ਅੰਧਕਾਰ ਕਹਿੰਦੇ ਨੇ. God is light. ਪਰਮੇਸ਼ਵਰ ਰੋਸ਼ਨੀ ਹੈ. And in him is no darkness. ਉਹਨਾਂ ਵਿੱਚ ਕੋਈ ਅੰਧਕਾਰ ਨਹੀਂ. The absence of God is outer darkness. ਪਰਮੇਸ਼ਵਰ ਦੀ ਮੌਜੂਦਗੀ ਨਾ ਹੋਣਾ ਹੀ ਅੰਧਕਾਰ ਹੈ. Place where God will never go. ਉਹ ਜਗ੍ਹਾ ਜਿੱਥੇ ਪਰਮੇਸ਼ਵਰ ਨਹੀਂ ਜਾਂਦੇ. In a sense of the word, don't think God can exist everywhere. ਪਰਮੇਸ਼ਵਰ ਹਰ ਜਗ੍ਹਾ ਮੌਜੂਦ ਨੇ. ਇਹ ਇਸ ਗੱਲ ਦੇ ਬਾਰੇ ਸਮਝਾਣਾ ਹੈ. His light will not reach there. ਉਹਨਾਂ ਦੀ ਰੋਸ਼ਨੀ ਉੱਥੇ ਨਹੀਂ ਪਹੁੰਚੇਗੀ. It's a place of torment. ਇਹ ਉਹ ਜਗ੍ਹਾ ਹੈਗੀ ਹੈ ਜਿੱਥੇ ਸਤਾਵ ਹੋਏਗਾ. This is what is looking forward to the persons who are not doing their work for the Lord. ਇਹ ਉਹ ਲੋਕਾਂ ਦੇ ਬਾਰੇ ਗੱਲ ਕਰ ਰਹੇ ਹਾਂ ਜਿਹੜੇ ਪਰਮੇਸ਼ਵਰ ਵਾਸਤੇ ਕੰਮ ਨਹੀਂ ਕਰਦੇ. All that salvation, the crucifixion of Christ, the resurrection of Christ, the work of Christ in your life is not for you to sit and relax and enjoy your family. No, it is for you to work for the Lord. Parmeshwar da Prabhu Yeshu Masih da murde to ji udna sare kaam todan dikhana todanu tode te anugrah karna
ਇਹ ਸਾਰੀ ਚੀਜ਼ਾਂ ਮਤਲਬ ਕਿ ਤੁਸੀਂ ਪਰਮੇਸ਼ਵਰ ਦੀ ਬਾਦਸ਼ਾਹ ਤੋਂ ਕੰਮ ਕਰੋ ਸੋ ਮਾਈ ਬ੍ਰਦਰਸ ਐਂਡ ਸਿਸਟਰ ਲੈਟ ਮੀ ਸਮਰਾਈਜ਼ ਇਸ ਕਰਕੇ ਮੇਰੇ ਭੈਣੋ ਭਾਵ ਸਾਰਾਂਸ਼ ਹੈਗਾ ਇਨ ਦਾ ਕਿੰਗਡਮ ਬਾਦਸ਼ਾਹਤ ਵਿੱਚ ਇਨ ਦਾ ਚਰਚ ਕਲੀਸੀਆ ਵਿੱਚ ਦੇਰ ਆਰ ਪੀਪਲ ਹੂ ਹੈਵ ਸਰਵਡ ਹੂ ਆਰ ਸ਼ੋਇੰਗ ਦਾ ਫਰੂਟ ਐਂਡ ਸਰਵਿੰਗ ਦਾ ਲਾਰਡ ਕੁਝ ਲੋਕ ਐਸੇ ਨੇ ਜਿਹੜੇ ਪਰਮੇਸ਼ਵਰ ਦੀ ਸੇਵਾ ਕਰ ਰਹੇ ਨੇ ਤੇ ਫਲਦਾਰ ਨੇ ਦੇਰ ਆਰ ਪੀਪਲ ਹੂ ਆਰ ਨਾਟ ਬੇਰਿੰਗ ਫਰੂਟ ਬਟ ਆਊਟਵਰਡਲੀ ਦੇ ਆਰ ਡੂਇੰਗ ਅ ਲੋਟ ਆਫ ਵਰਕ ਕੁਝ ਲੋਕ ਫਲਦਾਰ ਨਹੀਂ ਹੈਗੇ ਪਰ ਬਾਹਰੀ ਤਰੀਕੇ ਨਾਲ ਬਹੁਤ ਕੰਮ ਕਰ ਰਹੇ ਨੇ ਐਂਡ ਮੇ ਬੀ ਨਾਟ ਰੈਡੀ ਫੋਰ ਦਾ ਕਮਿੰਗ ਆਫ ਦਾ ਲਾਰਡ ਨਾਲੇ ਪਰਮੇਸ਼ਵਰ ਦੂਸਰੀ ਆਮਦ ਵਾਸਤੇ ਤਿਆਰ ਨਹੀਂ ਹੈਗੇ ਵੈਨ ਦਾ ਲਾਰਡ ਕਮਸ ਜਦੋਂ ਪ੍ਰਭੂ ਆਉਣਗੇ ਦੇ ਵਿਲ ਬੀ ਸੈਪਰੇਸ਼ਨ ਔਨ ਦਾ ਸਰਵਿਸ ਰੈਂਡਰਡ ਟੂ ਹਿਮ ਤੇ ਉਦੋਂ ਕਿਆ ਉਹਨੇ ਪਰਮੇਸ਼ਵਰ ਦੀ ਬਾਦਸ਼ਾਹਤ ਵਿੱਚ ਕੰਮ ਕੀਤਾ ਉਹਦੇ ਆਧਾਰ ਤੇ ਵੱਖਰੇ ਕੀਤੇ ਜਾਣਗੇ ਆਲ ਐਕਸਕਿਊਜ਼ਸ ਵਿਲ ਫਿਜ਼ਲ ਆਊਟ ਸਾਰੇ ਜਿਹੜੇ ਬਹਾਨੇ ਨੇ ਉਹ ਸਾਰੇ ਖਤਮ ਹੋ ਜਾਣਗੇ ਆਲ ਫਾਲਸਨੈਸ ਵਿਲ ਬੀ ਰਿਵੀਲਡ ਹਰ ਜਿਹੜਾ ਝੂਠਾਪਨ ਹੈਗਾ ਉਹ ਜ਼ਾਹਰ ਹੋਏਗਾ ਯੂ ਸੀ ਦੈਟਸ ਵਾਈ ਜੇਮਸ ਸੈਡ ਇਨ 2:20 ਇਸ ਕਰਕੇ ਯਕੂਬ ਨੇ 2:20 ਕਿਹਾ ਬਟ ਵਿਲ ਦਾ ਨੋ ਓ ਵੇਨ ਮੈਨ ਦੈਟ ਫੇਥ ਵਿਦਆਊਟ ਵਰਕਸ ਇਜ਼ ਡੈਡ ਪਰ ਹੇ ਨਿਕੰਮੇ ਮਨੁੱਸ਼ੇ ਕਿਆ ਤੂੰ ਇਹ ਨਹੀਂ ਜਾਣਤਾ ਕਿ ਕਰਮ ਬਿਨਾ ਵਿਸ਼ਵਾਸ ਵਿਅਰਥ ਹੈ ਦ ਵਰਕਸ ਵਿਚ ਕਮ ਆਊਟ ਆਫ ਯੋਰ ਫੇਥ ਡਿਟਰਮਿਨ ਯੋਰ ਪ੍ਰੋਫਿਟੇਬਿਲਿਟੀ ਫੋਰ ਗੋਡ ਤੁਹਾਡੇ ਵਿਸ਼ਵਾਸ ਦੇ ਕਰਕੇ ਜਿਹੜੇ ਕੰਮ ਤੁਸੀਂ ਕਰੋਗੇ ਉਹ ਕੰਮਾਂ ਨਾਲ ਤੁਸੀਂ ਪਰਮੇਸ਼ਵਰ ਵਾਸਤੇ ਲਾਭਦਾਇਕ ਹੋਵੋਗੇ ਕੰਸੈਂਟਰੇਟ ਔਨ ਦਿਸ ਦਿਸ ਇਜ਼ ਦ ਮੋਸਟ ਇੰਪੋਰਟੈਂਟ ਥਿੰਗ ਅਮੋਂਗ ਆਲ ਥਿੰਗਸ ਦਿਸ ਇਜ਼ ਦ ਮੋਸਟ ਇੰਪੋਰਟੈਂਟ ਥਿੰਗ ਇਨ ਆਵਰ ਲਾਈਫਸ ਸਾਡੇ ਜੀਵਨ ਵਿੱਚ ਹੋਰ ਬਹੁਤ ਸਾਰੀ ਚੀਜ਼ਾਂ ਦੇ ਨਾਂ ਵਿੱਚੋਂ ਇਹ ਜਿਹੜੀ ਚੀਜ਼ ਹੈਗੀ ਹੈ ਇਹ ਤੁਹਾਡੇ ਜੀਵਨ ਵਾਸਤੇ ਬਹੁਤ ਜ਼ਰੂਰੀ ਹੈ ਇਫ ਵੀ ਮੇਕ ਸ਼ੋਰ ਵੀ ਆਰ ਰੈਡੀ ਫੋਰ ਦ ਕਮਿੰਗ ਆਫ ਦ ਲਾਰਡ ਆਲ ਅਦਰ ਥਿੰਗਸ ਵਿਲ ਫਾਲ ਇਨਟੂ ਪਲੇਸ ਜੇ ਅਸੀਂ ਆਪਣੇ ਆਪ ਨੂੰ ਪਰਮੇਸ਼ਵਰ ਦੀ ਆਮਦ ਵਾਸਤੇ ਤਿਆਰ ਕਰਾਂਗੇ ਤੇ ਬਾਕੀ ਸਾਰੇ ਚੀਜ਼ਾਂ ਉਹਦੇ ਨਾਲ ਜੁੜਦੀਆਂ ਚਲੇ ਜਾਣਗੀਆਂ ਯੂ ਮੇ ਟੇਕ ਦਿਸ ਪਾਥ ਐਂਡ ਸੇ ਵੀ ਡੋਨਟ ਨੋ ਵੈਨ ਦ ਲਾਰਡ ਕਮਸ ਆਈ ਵਿਲ ਪ੍ਰੀਪੇਅਰ ਸਲੋਲੀ ਤੁਸੀਂ ਇਹ ਵੀ ਕਰ ਸਕਦੇ ਹੋ ਕਿ ਮੈਨੂੰ ਪਤਾ ਨਹੀਂ ਪਰਮੇਸ਼ਵਰ ਨੇ ਕਦੋਂ ਆਉਣਾ ਹੈ ਤੇ ਮੈਂ ਹੌਲੀ ਹੌਲੀ ਕੰਮ ਕਰਾਂਗਾ ਯੂ ਮੇ ਡਾਈ ਟੁਮਾਰੋ ਵਾਟ ਵਿਲ ਬੀ ਡੂ ਦੈਨ ਜੇ ਅਸੀਂ ਕੱਲ ਮਰ ਜਾਵਾਂਗੇ ਤੇ ਕੀ ਕਰਾਂਗੇ ਫਿਰ ਯੂ ਮੇ ਡਾਈ ਡਿਊਰਿੰਗ ਟ੍ਰਿਬਲੇਸ਼ਨ ਹੋ ਸਕਦਾ ਤੁਸੀਂ ਜਦੋਂ ਆਪਣਾ ਬਹੁਤ ਸਾਰਾ ਸਤਾਅ ਹੋਏ ਉਦੋਂ ਮਰੋ ਯੂ ਮੇ ਨੈਵਰ ਸੀ ਦ ਸੈਕੰਡ ਕਮਿੰਗ ਟਿਲ ਯੂ ਰਾਈਜ਼ ਅਪ ਇਸ ਕਰਕੇ ਤੁਸੀਂ ਪਰਮੇਸ਼ਵਰ ਦੂਸਰੀ ਆਮਦ ਨੂੰ ਦੇਖੋਗੇ ਜਿਸ ਤੱਕ ਦੁਬਾਰਾ ਨਾ ਉਠਾਇਆ ਜਾਓ ਯੂ ਮੇ ਬੀ ਡਾਈ ਬਿਫੋਰ ਦ ਚਰਚ ਇਜ਼ ਰੈਪਚਰਡ ਇਸ ਤੋਂ ਪਹਿਲੇ ਕਿ ਕਲੀਸਿਆ ਦਾ ਰੂਪਾਂਤਰ ਹੋ ਜਾਏ ਜਾਂ ਤੁਸੀਂ ਜੇ ਤਾਂ ਤੱਕ ਰਹੇ ਵਾਟ ਐਵਰ ਦ ਫਾਰਮ ਜੋ ਵੀ ਤਰੀਕਾ ਹੋਵੇ ਦੈਟ ਇਜ਼ ਦ ਜਜਮੈਂਟ ਡੇ ਇਹ ਨਿਆਂ ਦੇ ਦਿਨ ਦੀ ਗੱਲ ਹੈ ਵੈਨ ਯੂ ਕਮ ਫੇਸ ਟੂ ਫੇਸ ਵਿਦ ਗੋਡ ਜਦੋਂ ਅਸੀਂ ਪਰਮੇਸ਼ਵਰ ਦੇ ਨਾਲ ਰੂਬਰੂ ਹੋਵੋਗੇ ਵਾਟ ਡਿਡ ਯੂ ਡੂ ਵਿਦ ਦ ਟੈਲੈਂਟਸ ਤੁਸੀਂ ਤੋੜਿਆਂ ਦਾ ਕੀ ਕੀਤਾ ਡਿਡ ਯੂ ਡਬਲ ਇਟ ਕਿਆ ਤੁਸੀਂ ਦੁੱਗਣੇ ਕੀਤੇ ਡਿਡ ਯੂ ਬ੍ਰਿੰਗ ਅ ਲਿਟਲ ਬਿਟ ਰਿਟਰਨ ਫਾਰ ਦ ਲਾਰਡ ਕਿਆ ਤੁਸੀਂ ਪਰਮੇਸ਼ਵਰ ਵਾਸਤੇ ਥੋੜਾ ਵੀ ਚੀਜ਼ਾਂ ਦਾ ਕੰਮ ਕੀਤਾ ਦੈਟਸ ਵਾਟ ਇਜ਼ ਗੋਇੰਗ ਟੂ ਕਾਊਂਟ ਮਾਈ ਡੀਅਰ ਬ੍ਰਦਰਸ ਐਂਡ ਸਿਸਟਰਸ ਮੇਰੇ ਭੈਣੋ ਭਰਾਓ ਇਹ ਗਿਣਿਆ ਜਾਏਗਾ ਇਟਸ ਅ ਫੀਅਰਫੁਲ ਥਿੰਗ ਇਹ ਇੱਕ ਡਰ ਵਾਲੀ ਗੱਲ ਹੈ ਫਾਰ ਵਰਜਿਨਸ ਟੂ ਹੈਵ ਨੋ ਆਇਲ ਕਿ ਜਿਹੜੇ ਕੁਆਰੇ ਨੇ ਉਹਨਾਂ ਕੋਲ ਤੇਲ ਨਹੀਂ ਹੈ ਫਾਰ ਸਰਵੈਂਟਸ ਹੂ ਡਿਡ ਨਾਟ ਡਬਲ ਦੇਅਰ ਟੈਲੈਂਟਸ ਤੇ ਉਹ ਵਾਲੇ ਸੇਵਕ ਜਿਨ੍ਹਾਂ ਨੇ ਤੋੜਿਆ ਜਾਂ ਕਿਸੇ ਨੇ ਉਹਨਾਂ ਨੂੰ ਦੁੱਗਣਾ ਨਹੀਂ ਕੀਤਾ ਸਰਵੈਂਟਸ ਹੂ ਡਿਡ ਨਾਟ ਪ੍ਰੀਪੇਅਰ ਦੈਮਸੈਲਵਸ ਉਹ ਦਾਸ ਜਿਨ੍ਹਾਂ ਨੇ ਆਪਣੇ ਆਪ ਨੂੰ ਤਿਆਰ ਨਹੀਂ ਕੀਤਾ ਸਰਵੈਂਟਸ ਹੂ ਵੈਂਟ ਅਲੋਂਗ ਇਨ ਦਾ ਵਰਲਡ ਜਸਟ ਲਾਈਕ ਇਟ ਇਜ਼ ਐਨੀ ਅਦਰ ਡੇ ਉਹ ਦਾਸ ਜਿਹੜੇ ਸੰਸਾਰ ਵਿੱਚ ਐਵੇਂ ਫਿਰਦੇ ਰਹੇ ਜਿਵੇਂ ਕਿ ਹਰ ਦਿਨ ਚੱਲਦਾ ਹੈ ਮੋਟ ਨਾਟ ਮੋਟੀਵੇਟਿਡ ਦੈਟ ਐਵਰੀ ਡੇ ਆਈ ਵਾਂਟ ਟੂ ਸੀ ਗੋਡ ਐਂਡ ਵੈਨ ਹੀ ਆਈ ਸੀ ਹਿਮ ਆਈ ਵਾਂਟ ਟੂ ਸੇ ਦਿਸ ਇਜ਼ ਵਾਟ ਆਈ ਡਿਡ ਫਾਰ ਯੂ ਲਾਰਡ ਜਿਨ੍ਹਾਂ ਨੇ ਆਪਣੇ ਆਪ ਨੂੰ ਇਸ ਚੀਜ਼ ਵਾਸਤੇ ਤਿਆਰ ਨਹੀਂ ਕੀਤਾ ਕਿ ਮੈਂ ਉਤਸੁਕਤਾ ਨਾਲ ਪਰਮੇਸ਼ਵਰ ਦੇ ਆਉਣ ਦਾ ਇੰਤਜ਼ਾਰ ਕਰਾਂਗਾ ਤਾਂ ਉਹਨਾਂ ਨੂੰ ਦੱਸਾਂਗਾ ਤੁਸੀਂ ਮੈਨੂੰ ਇਹ ਦਿੱਤਾ ਅਤੇ ਉਹਦੇ ਨਾਲ ਮੈਂ ਇਹ ਜੋੜ ਕੇ ਕੀਤਾ ਦਿਸ ਇਜ਼ ਦਾ ਪੈਰਾਬਲ ਆਫ ਦਾ ਟੈਲੈਂਟਸ ਇਹ ਜਿਹੜਾ ਦ੍ਰਿਸ਼ਟਾਂਤ ਹੈਗਾ ਤੋੜੇ ਦਾ ਦ੍ਰਿਸ਼ਟਾਂਤ ਵਾਟ ਇਜ਼ ਯੂਅਰ ਸਟੇਟ ਮਾਈ ਡੀਅਰ ਬ੍ਰਦਰਸ ਐਂਡ ਸਿਸਟਰਸ ਮੇਰੇ ਭੈਣੋ ਭਰਾਓ ਤੁਸੀਂ ਕਿੱਥੇ ਖੜੇ ਹੋ ਇਜ਼ ਯੂਅਰ ਵਰਕ ਬ੍ਰਿੰਗਿੰਗ ਗਲੋਰੀ ਟੂ ਗੋਡ ਕਿਆ ਤੁਹਾਡੇ ਜਿਹੜੇ ਕੰਮ ਹੈਗੇ ਨੇ ਉਹਨਾਂ ਨਾਲ ਪਰਮੇਸ਼ਵਰ ਦੇ ਨਾਮ ਨੂੰ ਜਲਾਲ ਮਿਲ ਰਿਹਾ ਓ ਬ੍ਰਦਰ ਆਈ ਡੋਂਟ ਨੋ ਵਾਟ ਟੂ ਡੂ ਕੋਈ ਕਹਿੰਦਾ ਵੀ ਉਹ ਭਰਾ ਮੈਨੂੰ ਤਾਂ ਪਤਾ ਨਹੀਂ ਕੀ ਕਰਾਂ ਰੀਜ਼ਨੇਬਲ ਕੁਐਸਚਨ ਸਹੀ ਜੋ ਸਵਾਲ ਹੈ ਗੁੱਡ ਕੁਐਸਚਨ ਅੱਛਾ ਸਵਾਲ ਹੈ ਵਾਟ ਡਿਡ ਯੂ ਡੂ ਅਬਾਊਟ ਦੈਟ ਕੁਐਸਚਨ ਤੁਸੀਂ ਉਸ ਸਵਾਲ ਦੇ ਬਾਰੇ ਕੀ ਕੀਤਾ ਹੈਵ ਯੂ ਸਪੈਂਟ ਸਲੀਪਲੈਸ ਨਾਈਟਸ ਥਿੰਕਿੰਗ ਲਾਰਡ ਆਈ ਡੋਂਟ ਨੋ ਵਾਟ ਟੂ ਡੂ ਆਈ ਵਾਂਟ ਦਿਸ ਰੈਵਲੇਸ਼ਨ ਯੂ ਥਿੰਕ ਗੋਡ ਵਾਂਟ ਰਿਵੀਲ ਟੂ ਯੂ ਹੀ ਨੋਜ਼ ਹਾਊ ਟੂ ਰਿਵੀਲ ਟੂ ਯੂ ਜੇ ਤੁਸੀਂ ਪਰਮੇਸ਼ਵਰ ਨੂੰ ਆਪਣੀ ਇਹ ਜਿਗਿਆਸਾ ਦਿਖਾਈ ਹੁੰਦੀ ਤੇ ਪਰਮੇਸ਼ਵਰ ਦੇ ਨਾਲ ਪਿੱਛੇ ਲੱਗ ਕੇ ਪ੍ਰਾਰਥਨਾ ਲੱਗੇ ਰਹੇ ਹੁੰਦੇ ਤੇ ਕਿਆ ਪਰਮੇਸ਼ਵਰ ਤੁਹਾਡੇ ਦਾ ਜ਼ਾਹਰ ਨਾ ਕਰਦਾ ਡੋਂਟ ਵੇਟ ਫਾਰ ਅ ਪ੍ਰੋਫਸੀ ਫਰਮ ਸਮਬਡੀ
ਕਿਸੇ ਦੇ ਕੋਲੋਂ ਪ੍ਰੋਫੈਸੀ ਦੀ ਇੰਤਜ਼ਾਰ ਨਾ ਕਰੋ ਯੂ ਕੈਨ ਟਾਕ ਟੂ ਗੋਡ ਤੁਸੀਂ ਰੱਬ ਨਾਲ ਗੱਲ ਕਰ ਸਕਦੇ ਹੋ ਯੂ ਕੈਨ ਹੈਵ ਦਿਸ ਫੋਨ ਕਨੈਕਸ਼ਨ ਵਿਦ ਗੋਡ ਤੁਸੀਂ ਪਰਿਵਾਰ ਪਰਮੇਸ਼ੁਰ ਦੇ ਨਾਲ ਫੋਨ ਦੀ ਗੱਲ ਕਰ ਸਕਦੇ ਹੋ ਯੂ ਹੈਵ ਟੂ ਪੁੱਟ ਇਟ ਇਨ ਯੂਅਰ ਹਾਰਟ ਫਸਟ ਤੁਸੀਂ ਸਭ ਤੋਂ ਪਹਿਲੇ ਆਪਣੇ ਦਿਲ ਵਿੱਚ ਤਿਆਰ ਕਰਨਾ ਲਾਈਕ ਵਾਟ ਮਾਰਟਿਨ ਲੂਥਰ ਸੈਡ ਡੋਂਟ ਬੀ ਲਾਈਕ ਅ ਪਰਸਨ ਹੂ ਨੌਕਸ ਔਨ ਦ ਡੋਰ ਐਂਡ ਰਨਸ ਅਵੇ ਬਿਫੋਰ ਦ ਡੋਰ ਓਪਨਸ ਜਿਵੇਂ ਮਾਰਟਿਨ ਲੂਥਰ ਨੇ ਕਿਹਾ ਤੁਸੀਂ ਉਸ ਤਰ੍ਹਾਂ ਨਾ ਬਣੋ ਕਿ ਦਰਵਾਜ਼ਾ ਖਟਕਾਉਂਦੇ ਹੋ ਇਸ ਤੋਂ ਪਹਿਲੇ ਕਿ ਦਰਵਾਜ਼ਾ ਖੋਲਿਆ ਜਾਵੇ ਤੁਸੀਂ ਚਲੇ ਜਾਂਦੇ ਹੋ ਡੋਂਟ ਬੀ ਲਾਈਕ ਦੈਟ ਉਸ ਤਰ੍ਹਾਂ ਨਾ ਬਣੋ ਪਰਸਿਸਟੈਂਟਲੀ ਨੌਕ ਲਗਾਤਾਰ ਖੜਕਟਾ ਪਰਸਿਸਟੈਂਟਲੀ ਆਸਕ ਗੋਡ ਬਾਰ ਬਾਰ ਰੱਬ ਨੂੰ ਪੁੱਛੋ ਟੈਲ ਹਿਮ ਆਈ ਵਾਂਟ ਦਿਸ ਲਾਰਡ ਕੋ ਪਰਮੇਸ਼ਰ ਮੈਨੂੰ ਇਹ ਚੀਜ਼ ਚਾਹੀਦੀ ਹੈ ਆਈ ਵਾਂਟ ਟੂ ਡਬਲ ਮਾਈ ਟੈਲੈਂਟਸ ਮੈਂ ਆਪਣੇ ਤੋੜੇ ਨੂੰ ਦੁਗਣਾ ਕਰਨਾ ਚਾਹੁੰਦਾ ਹਾਂ ਹਾਊ ਡੂ ਆਈ ਡੂ ਇਟ ਕਿਸ ਤਰ੍ਹਾਂ ਕਰਾਂ ਆਈ ਹੈਵ ਵੇਸਟਡ ਮਾਈ ਲਾਈਫ ਸੋ ਫਾਰ ਮੈਂ ਹੁਣ ਤੱਕ ਆਪਣੇ ਜੀਵਨ ਨੂੰ ਬਰਬਾਦ ਕੀਤਾ ਆਈ ਵਾਂਟ ਟੂ ਡਬਲ ਇਟ ਲਾਰਡ ਮੈਂ ਡਬਲ ਕਰਨਾ ਚਾਹੁੰਦਾ ਸ਼ੋ ਮੀ ਵਾਟ ਟੂ ਡੂ ਦੱਸੋ ਮੈਂ ਕੀ ਕਰਾਂ ਆਈ ਐਮ ਨਾਟ ਗੋਇੰਗ ਟੂ ਲੀਵ ਯੂ ਟਿਲ ਯੂ ਸ਼ੋ ਮੀ ਮੈਂ ਤੁਹਾਨੂੰ ਤਾਂ ਤੱਕ ਨਹੀਂ ਛੋੜਾਂਗਾ ਜਿਸ ਤੱਕ ਤੁਸੀਂ ਬ੍ਰਦਰਸ ਐਂਡ ਸਿਸਟਰਸ ਪ੍ਰੇ ਵਿਦ ਮੀ ਦੂਸਰੇ ਭੈਣ ਭਰਾਵਾਂ ਨਾਲ ਮਿਲ ਕੇ ਪ੍ਰਾਰਥਨਾ ਕਰੋ ਲਾਰਡ ਆਈ ਵਾਂਟ ਟੂ ਨੋ ਵਾਟ ਗੋਡ ਵਾਂਟਸ ਮੀ ਟੂ ਡੂ ਮੈਂ ਜਾਣਨਾ ਚਾਹੁੰਦਾ ਪਰਮੇਸ਼ਵਰ ਕੀ ਚਾਹੁੰਦੇ ਨੇ ਆਈ ਵਾਂਟ ਟੂ ਡਬਲ ਮਾਈ ਟੈਲੈਂਟਸ ਮੈਂ ਆਪਣੇ ਤੋੜੇ ਦੁਗਣੇ ਆਈ ਵਾਂਟ ਟੂ ਟੈਲ ਗੋਡ ਦਿਸ ਇਜ਼ ਵਾਟ ਆਈ ਹੈਵ ਡਨ ਫਾਰ ਯੂ ਲਾਰਡ ਮੈਂ ਰੱਬ ਨੂੰ ਦੱਸਣਾ ਚਾਹੁੰਦਾ ਤੁਹਾਡੇ ਵਾਸਤੇ ਮੈਂ ਕੰਮ ਕੀਤਾ ਦੈਟ ਇਜ਼ ਵਾਟ ਗੋਡ ਇਜ਼ ਲੁਕਿੰਗ ਫਾਰ ਪਰਮੇਸ਼ਵਰ ਇਹ ਦੇਖ ਰਹੇ ਨੇ ਨਾਟ ਦ ਲੂਜ਼ਰ ਐਟੀਟਿਊਡ ਨਾ ਹੈ ਕਿ ਕਿਨ ਤੁਹਾਡਾ ਓ ਆਈ ਗਾਟ ਸੋ ਮਚ ਵਰਕ ਬ੍ਰਦਰ ਪਾਸਟਰ ਯੂ ਡੋਨਟ ਨੋ ਹਾਊ ਮਚ ਵਰਕ ਆਈ ਹੈਵ ਆਈ ਡੋਨਟ ਹੈਵ ਟਾਈਮ ਫਾਰ ਦੀਸ ਥਿੰਗਸ ਯੂ ਵਿਲ ਸਿੰਕ ਐਂਡ ਯੂ ਵਿਲ ਸਿੰਕ ਸਟਿੰਕ ਨਾ ਕਿ ਆਪਾਂ ਬਹਾਨੇ ਬਣਾਈਏ ਕਿ ਮੇਰੇ ਕੋਲ ਤਾਂ ਸਮਾਂ ਹੀ ਨਹੀਂ ਹੈਗਾ ਜੇ ਐਸਾ ਕਰੋਗੇ ਤੇ ਤੁਸੀਂ ਬਦਬੂਦਾਰ ਹੋਵੋਗੇ ਦੇਰ ਇਜ਼ ਵਨ ਥਿੰਗ ਆਈ ਬੈਗ ਆਫ ਯੂ ਡੋਨਟ ਟੈਲ ਗੋਡ ਇੱਕ ਚੀਜ਼ ਮੈਂ ਤੁਹਾਡੇ ਪ੍ਰਾਰਥਨਾ ਕਰਦਾ ਕਿ ਰੱਬ ਨੂੰ ਨਾ ਕਹਿਣਾ ਵੈਦਰ ਬਾਈ ਵਰਡਸ ਔਰ ਬਾਈ ਐਕਸ਼ਨ ਭਾਵੇਂ ਸ਼ਬਦਾਂ ਨਾਲ ਭਾਵੇਂ ਆਪਣੇ ਕੰਮ ਦੇ ਨਾਲ ਆਈ ਡੋਨਟ ਹੈਵ ਟਾਈਮ ਕਿ ਮੇਰੇ ਕੋਲ ਸਮਾਂ ਨਹੀਂ ਹੈਗਾ ਆਈ ਐਮ ਟੈਲਿੰਗ ਯੂ ਵਨ ਥਿੰਗ ਮੈਂ ਤੁਹਾਨੂੰ ਦੱਸ ਰਿਹਾ ਗੋਡ ਵਿਲ ਟੇਕ ਅਵੇ ਵਾਟ ਐਵਰ ਟਾਈਮ ਯੂ ਹੈਵ ਐਂਡ ਯੂ ਵਿਲ ਨੈਵਰ ਹੈਵ ਟਾਈਮ ਪਰਮੇਸ਼ੁਰ ਜਿਹੜਾ ਸਮੇਂ ਤੁਹਾਡੇ ਕਰੇਗਾ ਉਹ ਵੀ ਲੈ ਲਏਗਾ ਤੇ ਤੁਹਾਡੇ ਕੋਲ ਸਮੇਂ ਕਦੀ ਨਹੀਂ ਹੋਏਗਾ ਹੀ ਹੂ ਹੈਜ਼ ਨਾਟ ਵਾਟਐਵਰ ਹੀ ਹੈਜ਼ ਵਿਲ ਬੀ ਟੇਕਨ ਅਵੇ ਜਿੰਦੇ ਕੋਲ ਨਹੀਂ ਹੈਗਾ ਉਹਦੇ ਕੋਲ ਉਹ ਵੀ ਲੈ ਲਿਆ ਜਾਏਗਾ ਜੋ ਉਹਦੇ ਕੋਲ ਹੈਗਾ ਯੂ ਕੀਪ ਟੈਲਿੰਗ ਗੋਡ ਨੋ ਟਾਈਮ ਗੋਡ ਵਿਲ ਸੇ ਫਾਈਨ ਆਈ ਵਿਲ ਟੇਕ ਅਵੇ ਵਾਟਐਵਰ ਯੂ ਹੈਵ ਯੂ ਵਾਂਟ ਨੋ ਟਾਈਮ ਯੂ ਵਿਲ ਗੈਟ ਨੋ ਟਾਈਮ ਜੇ ਤੁਸੀਂ ਕਹੋਗੇ ਮੇਰੇ ਕੋਲ ਸਮੇਂ ਨਹੀਂ ਹੈ ਸਮੇਂ ਨਹੀਂ ਹੈ ਪਰਮੇਸ਼ਵਰ ਕਹੇਗਾ ਕੋਈ ਗੱਲ ਨਹੀਂ ਫਿਰ ਜਿਹੜਾ ਤੇਰੇ ਕੋਲ ਸਮੇਂ ਤੁਹਾਨੂੰ ਦਿੱਤਾ ਉਹ ਵੀ ਤੇ ਤੋਂ ਲੈ ਲੈਂਦੇ ਦ ਬਾਈਬਲ ਆਸਕਸ ਅਸ ਟੂ ਰੀਡੀਮ ਆਵਰ ਟਾਈਮ ਪਰਮੇਸ਼ਵਰ ਚੰਦ ਕਹਿੰਦਾ ਕਿ ਅਸੀਂ ਆਪਣੇ ਸਮੇਂ ਨੂੰ ਬਣਾਈਏ ਯੂ ਹੈਵ ਟੂ ਮੇਕ ਟਾਈਮ ਸਮੇਂ ਨੂੰ ਬਣਾਈਏ ਦੈਨ ਗੋਡ ਵਿਲ ਗਿਵ ਮੋਰ ਟਾਈਮ ਫਿਰ ਪਰਮੇਸ਼ਵਰ ਹੋਰ ਸਮੇਂ ਦੇਗਾ ਆਮੇਨ ਆਮੇਨ ਇਟ ਡੋਨਟ ਪਲੇ ਵਿਦ ਗੋਡ ਮਾਈ ਡੀਅਰ ਬ੍ਰਦਰਸ ਐਂਡ ਸਿਸਟਰਸ ਐਸ ਕਰਕੇ ਅਸੀਂ ਪਰਮੇਸ਼ਵਰ ਦੇ ਨਾਲ ਗੇਮਾਂ ਨਾ ਖੇਲੀਏ ਡੋਨਟ ਥਿੰਕ ਓ ਆਈ ਹੈਵ ਬੀਨ ਬੋਰਨ ਅਗੇਨ ਆਈ ਐਮ ਗੋਇੰਗ ਟੂ ਹੈਵਨ ਵਾਟ ਇਜ਼ ਪਾਸਟਰ ਸੇਇੰਗ ਯੂ ਕੈਨ ਟੇਕ ਦੈਟ ਐਟੀਟਿਊਡ ਆਈ ਵੋਂਟ ਕੁਐਸਚਨ ਯੂ ਜੇ ਤੁਸੀਂ ਇਹ ਕਹੋ ਕਿ ਮੈਂ ਤਾਂ ਆਪਣਾ ਪੁਨਰ ਜਨਮ ਲਿਆ ਹੈਗਾ ਹੁਣ ਪਾਦਰੀ ਕੀ ਕਹਿੰਦਾ ਮੈਂ ਕੀ ਚਿੰਤਾ ਕਰਨਾ ਮੈਂ ਤਾਂ ਸਵਰਗ ਜਾ ਰਿਹਾ ਆਈ ਐਮ ਗੋਇੰਗ ਟੂ ਹੈਵਨ ਮੈਂ ਤਾਂ ਸਵਰਗ ਜਾ ਰਿਹਾ ਓਹ ਇਟ ਇਜ਼ ਗੋਇੰਗ ਟੂ ਬੀ ਅ ਸਰਪ੍ਰਾਈਜ਼ ਮਾਈ ਡੀਅਰ ਬ੍ਰਦਰਸ ਐਂਡ ਸਿਸਟਰਸ ਮੇਰੇ ਭੈਣੋ ਭਰਾ ਤੁਹਾਡੇ ਵਾਸਤੇ ਇੱਕ ਬਹੁਤ ਜ਼ਿਆਦਾ ਕੀ ਇਹ ਅਚਾਨਕ ਚੀਜ਼ ਨਜ਼ਰ ਆਏਗੀ ਦੇਰ ਵਿਲ ਬੀ ਅਕਾਊਂਟਿੰਗ ਲੇਖਾ ਲਿਆ ਜਾਏਗਾ ਐਵਰੀਥਿੰਗ ਦ ਲਾਰਡ ਹੈਜ਼ ਇਨਵੈਸਟਡ ਇਨ ਅਸ ਵੀ ਹੈਵ ਟੂ ਪ੍ਰੋਡਿਊਸ ਅਦਰਵਾਈਜ਼ ਵੀ ਵਿਲ ਬੀ ਐਨ ਅਨਪ੍ਰੋਫਿਟੇਬਲ ਸਰਵੈਂਟ ਜੋ ਵੀ ਪਰਮੇਸ਼ਵਰ ਨੇ ਸਾਨੂੰ ਦਿੱਤਾ ਹੈਗਾ ਜੇ ਅਸੀਂ ਉਹਦਾ ਸਦਉਪਯੋਗ ਕਰਕੇ ਉਹਨੂੰ ਡਬਲ ਨਹੀਂ ਕਰਦੇ ਤੇ ਅਸੀਂ ਆਲਸੀ ਦਾਸ ਹੈਗੇ ਹਾਂ ਦਿਸ ਇਜ਼ ਦ ਟ੍ਰੈਜਡੀ ਆਫ ਦ ਚਰਚ ਟੂਡੇ ਅੱਜ ਕੱਲ੍ਹ ਦੀ ਕਲੀਸਿਆ ਦੀ ਇਹ ਦੁੱਖ ਭਰੀ ਗੱਲ ਹੈ ਦੇਰ ਆਰ ਮੈਨੀ ਅਨਪ੍ਰੋਫਿਟੇਬਲ ਸਰਵੈਂਟਸ ਬਹੁਤ ਸਾਰੇ ਲੋਕ ਐਸੇ ਹੈਗੇ ਨੇ ਕਲੀਸਿਆ 'ਚ ਜਿਹੜੇ ਕਿ ਆਲਸੀ ਦਾਸ ਨੇ ਵੈਰੀ ਫਿਊ ਆਰ ਡਬਲਿੰਗ ਦੇਅਰ ਟੈਲੈਂਟਸ ਬਹੁਤ ਥੋੜ੍ਹੇ ਲੋਕ ਨੇ ਹੈਗੇ ਨੇ ਜਿਹੜੇ ਆਪਣੇ ਤੋੜਿਆਂ ਨੂੰ ਦੁੱਗਣਾ ਕਰ ਰਹੇ ਨੇ ਆਰ ਯੂ ਇਨ ਦ 5 ਔਰ 2 ਟੈਲੈਂਟਸ ਆਰ ਯੂ ਇਨ ਦ 1 ਟੈਲੈਂਟ ਕਿਆ ਤੁਸੀਂ 5 ਜਾਂ 2 ਵਾਲੇ ਤੋੜੇ ਵਾਲੇ ਸੇਵਕ ਹੈਗੇ ਹੋ ਜਾਂ 1 ਵਾਲੇ ਹੈਗੇ ਹੋ ਯੂ ਮਸਟ ਡਿਸਾਈਡ ਦੈਟ ਤੁਸੀਂ ਫੈਸਲਾ ਕਰਨਾ ਯੂ ਓਨਲੀ ਕੈਨ ਦ ਲਾਰਡ ਹੋਲੀ ਸਪਿਰਿਟ ਕੈਨ ਓਨਲੀ ਰਿਵੀਲ ਇਨ ਯੂਅਰ ਸਪਿਰਿਟ ਪਵਿੱਤਰ ਆਤਮਾ ਸਿਰਫ ਤੁਹਾਡੀ ਆਤਮਾ 'ਚ ਇਹ ਚੀਜ਼ ਜ਼ਾਹਰ ਕਰ ਸਕਦੀ ਆਈ ਐਮ ਨਾਟ ਅ ਜੱਜ ਮੈਂ ਨਿਆਇਧੀਸ਼ ਨਹੀਂ ਗੋਡ ਨੈਵਰ ਟੋਲਡ ਮੀ ਟੂ ਜੱਜ ਯੂ ਔਨ ਦਿਸ ਪਰਮੇਸ਼ਵਰ ਨੇ ਮੈਨੂੰ ਨਹੀਂ ਕਿਹਾ ਤੁਹਾਡਾ ਨਿਆਂ ਕਰਾਂ ਇਸ ਚੀਜ਼ ਤੇ ਆਈ ਹੈਵ ਮਾਈ ਓਨ ਟੈਲੈਂਟਸ ਟੂ ਵਰਕ ਔਨ ਮੇਰੇ ਕੋਲ ਆਪਣੇ ਤੋੜੇ ਨੇ ਕੰਮ ਕਰਨ ਵਾਸਤੇ ਬਟ ਆਈ ਐਮ ਵੇਟਿੰਗ ਦੈਟ ਡੇ ਵੈਨ ਹੀ ਕਮਸ ਆਈ ਵਾਂਟ ਟੂ ਸੇ ਲਾਰਡ ਦਿਸ ਇਜ਼ ਵਾਟ ਆਈ ਹੈਵ ਡਨ ਫਾਰ ਯੂ ਮੈਂ ਇੰਤਜ਼ਾਰ ਕਰ ਰਿਹਾ ਕਿ ਜਦੋਂ ਪਰਮੇਸ਼ਵਰ ਆਣਗੇ ਤੇ ਮੈਂ ਪਰਮੇਸ਼ਵਰ ਨੂੰ ਕਹਿਣ ਜੋਗਾ ਹੋਵਾਂਗਾ ਆਈ ਵਾਂਟ ਟੂ ਹੀਅਰ ਵੈਲ ਡਨ ਜੇਮਸ ਵੈਲ ਡਨ ਮੈਂ ਸੁਣਨਾ ਚਾਹੁੰਦਾ ਕਿ ਪਰਮੇਸ਼ਵਰ ਕਹੇ ਤੂੰ ਬਹੁਤ ਬਿਹਤਰ ਕੀਤਾ ਦ ਵਾਇਸ ਆਫ ਮੈਨੀ ਵਾਟਰ ਸੇਇੰਗ ਵੈਲ ਡਨ ਜੇਮਸ ਦੈਟਸ ਮਾਈ ਡਿਜ਼ਾਇਰ ਦੈਟਸ ਮਾਈ ਪੈਸ਼ਨ ਦੈਟਸ ਵਾਟ ਆਈ ਐਮ ਲੁਕਿੰਗ ਫਾਰ ਮੈਂ ਉਸ ਦਾ ਇੰਤਜ਼ਾਰ ਕਰ ਰਿਹਾ ਜਦੋਂ ਪਰਮੇਸ਼ਵਰ ਦੀ ਆਵਾਜ਼ ਜਿਹੜੀ ਬਹੁਤ ਸਾਰੇ ਪਾਣੀਆਂ ਦੇ ਬਰਾਬਰ ਹੈਗੀ ਹੈ ਉਹ ਮੈਨੂੰ ਕਹੇਗੀ ਤੂੰ ਬਹੁਤ ਅੱਛਾ ਕੀਤਾ
That's what I'm looking for. ਉਹ ਚੀਜ਼ ਦੇਖ ਰਿਹਾ ਹਾਂ। I don't care about these things. ਮੈਂ ਚੀਜ਼ਾਂ ਦੀ ਚਿੰਤਾ ਨਹੀਂ ਕਰਦਾ। I don't care about men's appreciation or curse. ਮੈਨੂੰ ਲੋਕਾਂ ਦੀ ਵਾਹਵਾਈ ਜਾਂ ਕੀ ਕਹਿੰਦੇ ਨੇ ਦੂਜੇ ਕਰਸ ਦੀ ਚਿੰਤਾ ਨਹੀਂ ਹੈ। I don't care about it. ਮੈਨੂੰ ਨਹੀਂ ਚਿੰਤਾ ਹੈਗੀ। Doesn't affect me. ਮੇਰੇ ਤੋਂ ਕੋਈ My eyes is on that throne. ਮੇਰੀ ਨਿਗਾਹ ਉਹ ਸਿੰਘਾਸਨ ਤੇ ਹੈ। That great white throne. ਉਹ ਜਿਹੜਾ ਆਪਣਾ ਸਫੇਦ ਸਿੰਘਾਸਨ ਹੈਗਾ। I want to hear well done, well done, well done. ਮੈਂ ਸੁਣਨਾ ਚਾਹੁੰਦਾ ਵਿਸ਼ਵਾਸ ਯੋਗੇ ਸੇਵਕ, ਵਿਸ਼ਵਾਸ ਯੋਗੇ ਸੇਵਕ। All these things will be measured there, balanced on in the balance. ਇਹ ਸਾਰੀ ਜਿਹੜੀ ਚੀਜ਼ਾਂ ਹੈਗੀਆਂ ਨੇ ਇਹ ਸਭ ਤਰਾਜੂ ਤੋੜੇ ਤੋਲਿਆ ਜਾਣਗੀਆਂ। He will see what my work is. ਉਹ ਦੇਖਣਗੇ ਮੇਰਾ ਕੰਮ ਕੀ ਹੈਗਾ। Oh, I gave you 5. ਮੈਂ ਤੈਨੂੰ 5 ਦਿੱਤੇ। Where is my return? ਮੇਰੀ ਵਾਪਸੀ ਕਿੱਥੇ ਗਈ? Oh Lord, I was busy. ਪਰਮੇਸ਼ਵਰ ਮੈਂ ਤਾਂ ਬਹੁਤ ਵਿਅਸਤ ਸੀ। I went to work. ਮੈਂ ਕੰਮ ਤੇ ਗਿਆ। I went to my children's school. ਮੈਂ ਬੱਚਿਆਂ ਦੇ ਸਕੂਲ ਗਿਆ। I went to my children's games. ਮੈਂ ਬੱਚੇ ਦੀ ਗੇਮਾਂ 'ਚ ਗਿਆ। So busy. ਬਹੁਤ ਵਿਅਸਤ। I paid my bills. ਮੈਂ ਆਪਣੇ ਬਿੱਲ ਦਿੱਤੇ। I was busy with my bank. ਮੈਂ ਆਪਣੇ ਬੈਂਕ ਦੇ ਨਾਲ busy ਸੀ। So many things I have, Lord. I didn't find time to do double. I didn't find time to do your work. ਮੇਰੇ ਕੋਲ ਬਹੁਤ ਸਾਰੇ ਕੰਮ ਸੀਗੇ, ਇਸ ਕਰਕੇ ਤੁਹਾਡੇ ਕੰਮਾਂ ਨੂੰ ਮੈਂ ਦੁਗਣਾ ਨਹੀਂ ਕਰ ਸਕਿਆ। The Lord will say, ਪਰਮੇਸ਼ਵਰ ਕਹਿਣਗੇ, you are an unprofitable servant. ਕਿ ਤੂੰ ਵਿਸ਼ਵਾਸ ਯੋਗੇ ਸੇਵਕ ਨਹੀਂ ਹੈਗਾ। Well done, well done. ਫਿਰ ਆਪਾਂ ਨੂੰ ਨਹੀਂ ਕਹਿਣਗੇ ਬਹੁਤ ਬਿਹਤਰ ਕੀਤਾ ਤੂੰ। ਇਫ ਆਈ ਡੋਂਟ ਬੇਅਰ ਫਰੂਟ, ਜੇ ਮੈਂ ਫਲਦਾਰ ਨਹੀਂ ਹੈਗਾ, ਦ ਫਰੂਟ ਦ ਸੀਡ ਆਫ ਗੋਡ ਇਜ਼ ਨਾਟ ਇਨ ਮੀ, ਤੇ ਫਿਰ ਪਰਮੇਸ਼ਵਰ ਦਾ ਜਿਹੜਾ ਬੀਜ ਹੈਗਾ ਮੇਰੇ 'ਚ ਨਹੀਂ ਹੈਗਾ। ਅ ਮੈਂਗੋ ਟ੍ਰੀ ਵਿਲ ਬ੍ਰਿੰਗ ਮੈਂਗੋ ਫਰੂਟ, ਇੱਕ ਅੰਬ ਦਾ ਜਿਹੜਾ ਪੇੜ ਹੈਗਾ ਅੰਬ ਪੈਦਾ ਕਰੇਗਾ। ਦ ਸੀਡ ਆਫ ਦ ਸਨ ਆਫ ਗੋਡ ਵਿਲ ਬੇਅਰ ਦ ਫਰੂਟ ਆਫ ਦ ਹੋਲੀ ਸਪਿਰਿਟ, ਜੇ ਸਾਡੇ ਅੰਦਰ ਪਰਮੇਸ਼ਵਰ ਦੇ ਬੇਟੇ ਦਾ ਬੀਜ ਹੈਗਾ ਤੇ ਫਿਰ ਅਸੀਂ ਪਵਿੱਤਰ ਆਤਮਾ ਦੇ ਕੰਮ ਜ਼ਾਹਰ ਕਰਾਂਗੇ। ਦ ਫਰੂਟ ਆਫ ਦ ਹੋਲੀ ਸਪਿਰਿਟ ਇਜ਼ ਦੈਟ ਆਈ ਵਿਲ ਬੇਅਰ ਦ 7-9 ਫਲੇਵਰਡ ਫਰੂਟ, ਜਿਹੜਾ ਪਵਿੱਤਰ ਆਤਮਾ ਦੇ 9 ਫਲਾਂ ਦੇ ਜਿਹੜੇ ਆਪਣਾ ਫਲੇਵਰ ਹੈਗੇ ਨੇ ਉਹ ਕਿਆ ਸਾਡੇ ਤੋਂ ਜ਼ਾਹਰ ਹੁੰਦੇ ਨੇ। ਡਬਲ ਮਾਈ ਟੈਲੈਂਟਸ, ਕਿਆ ਮੈਂ ਆਪਣੇ ਤੋੜੇ ਡਬਲ ਕੀਤੇ? ਗੋਡ ਗਿਵਸ ਮੀ ਮੋਰ ਐਂਡ ਮੋਰ। ਆਈ ਸੈਡ ਓਕੇ ਲਾਰਡ, ਲੈਟ ਮੀ ਡੂ ਇਟ, ਲੈਟ ਮੀ ਡੂ ਇਟ, ਲੈਟ ਮੀ ਡੂ ਇਟ। ਪਰਮੇਸ਼ਵਰ ਜਿਵੇਂ ਮੈਨੂੰ ਹੋਰ ਦਿੰਦਾ ਹੈ ਮੈਂ ਪਰਮੇਸ਼ਵਰ ਵਾਸਤੇ ਫਿਰ ਹੋਰ ਕੰਮ ਕਰਦਾ। ਹੀ ਮੇ ਗਿਵ ਮੀ 1 ਟੈਲੈਂਟ, ਹੋ ਸਕਦਾ ਮੈਨੂੰ ਇੱਕ ਤੋੜਾ ਦੇਣ। ਆਈ ਡੋਨਟ ਕੇਅਰ, ਆਈ ਵਿਲ ਮੇਕ ਇਟ 2। ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੈਂ ਉਹਦੇ 2 ਕਰਾਂਗਾ। ਦੈਟਸ ਆਲ ਇਟ ਇਜ਼। ਇਹੀ ਚੀਜ਼ ਚਾਹੀਦੀ ਹੈ। ਵੀ ਡੋਨਟ ਨੀਡ ਟੂ ਮੇਕ 5। ਜ਼ਰੂਰੀ ਨਹੀਂ ਕਿ ਆਪਣੇ ਕੋਲ 5 ਮਿਲਣ। ਡਬਲ ਇਟ, ਜੋ ਮਿਲੇ ਉਹਦਾ ਡਬਲ ਕਰੋ। ਮੇਬੀ ਗੋਡ ਗੇਵ ਯੂ 3, ਮੇਕ ਇਟ 6। ਹੋ ਸਕਦਾ ਪਰਮੇਸ਼ਰ ਤੁਹਾਨੂੰ 3 ਦਿੱਤੇ ਹੋਣ, ਤੁਸੀਂ 6 ਕਰੋ। ਵੀ ਡੋਨਟ ਲੁੱਕ ਐਟ ਦ ਨੰਬਰ, ਸਾਨੂੰ ਨੰਬਰ ਦੇ ਉੱਤੇ ਦੇਖਣ ਲੋੜ ਨਹੀਂ ਹੈ। ਵੈਲ ਡਨ ਮਾਈ ਗੁੱਡ ਐਂਡ ਫੇਥਫੁਲ ਸਰਵੈਂਟ, ਦੈਟਸ ਵਾਟ ਗੁੱਡ ਐਂਡ ਫੇਥਫੁਲ ਸਰਵੈਂਟ। ਅੱਛਾ ਤੇ ਵਿਸ਼ਵਾਸ ਯੋਗੇ ਦਾਸ ਸੁਣਨ ਦੀ ਸਾਡੀ ਇੱਛਾ ਹੈ। ਦੈਟ ਇਜ਼ ਵਾਟ ਗੋਡ ਲੁੱਕਸ ਐਟ, ਉਹ ਚੀਜ਼ ਪਰਮੇਸ਼ਰ ਦੇਖਦੇ ਨੇ। ਵੀ ਵਿਲ ਐਂਟਰ ਦ ਜੋਏ ਆਫ ਦ ਲਾਰਡ, ਤੁਸੀਂ ਪਰਮੇਸ਼ਰ ਦੀ ਬਾਦਸ਼ਾਹ ਦੀ ਸ਼ਾਮਲ ਹੋ। ਵੀ ਵਿਲ ਬੀ ਔਨ He will take us into His plan where He has already planned in the universe for eternity. He will put us in that place. ਉਹਨਾਂ ਨੇ ਜਿਹੜੇ ਅਨੰਤ ਜੀਵਨ ਵਾਸਤੇ ਜਿਹੜੇ ਯੋਜਨਾ ਬਣਾਈ ਹੈਗੀ ਹੈ ਉਹਦੇ ਸਾਨੂੰ ਫਿੱਟ ਕਰਨਗੇ। Realize your effectiveness in heaven is determined by what you do here for the Lord. ਇਹ ਯਾਦ ਰੱਖੋ, ਸਵਰਗੀ ਤੁਹਾਡੇ ਕੀ ਆਪਣਾ ਕੰਮ ਹੋਏਗਾ ਉਹ ਇਸ ਚੀਜ਼ 'ਤੇ ਨਿਰਭਰ ਹੈਗੀ ਹੈ ਕਿ ਇਹ ਜ਼ਮੀਨ 'ਤੇ ਤੁਸੀਂ ਕੀ ਕੰਮ ਕਰਦੇ। ਨੋਟ ਯੋਰ ਐਬਿਲਿਟੀਜ਼, ਤੁਹਾਡੀ ਯੋਗਤਾਵਾਂ ਨਹੀਂ, ਟੈਲੈਂਟਸ, ਤੋੜੇ। ਲਰਨ ਟੂ ਡਿਫਰੈਂਸ਼ੀਏਟ ਬਿਟਵੀਨ ਦ ਟੂ, ਸਿੱਖੋ ਕਿਵੇਂ ਦੋ ਚੀਜ਼ਾਂ ਨੂੰ ਅਲੱਗ ਕਰਨਾ ਹੈ। ਲੈਟਸ ਬੋ ਆਵਰ ਹੈਡਸ, ਕਲੋਜ਼ ਆਵਰ ਆਈਜ਼, ਅੱਖਾਂ ਬੰਦ ਕਰਾਂਗੇ, ਸਿਰਾਂ ਨੂੰ ਝੁਕਾਵਾਂਗੇ। ਦ ਪੈਰਾਬਲ ਆਫ ਦ ਟੈਲੈਂਟਸ, ਤੋੜੇ ਦਾ ਸਿੱਧਾ ਦ੍ਰਿਸ਼ਟਾਂਤ। ਵੇਅਰ ਡੂ ਯੂ ਸਟੈਂਡ ਇਨ ਦ ਸਕੀਮ ਆਫ ਥਿੰਗਸ, ਪਰਮੇਸ਼ਵਰ ਦੀ ਇਸ ਯੋਜਨਾ 'ਚ ਤੁਸੀਂ ਕਿੱਥੇ ਗਏ ਹੋ? ਵੇਅਰ ਡੂ ਯੂ ਸਟੈਂਡ, ਤੁਸੀਂ ਕਿੱਥੇ ਹੋ? ਆਰ ਯੂ ਏਬਲ ਟੂ ਗੋ ਟੂ ਫਾਦਰ ਐਂਡ ਸੇ ਦਿਸ ਇਜ਼ ਵਾਟ ਆਈਵ ਡਨ? ਕਿਆ ਤੁਸੀਂ ਪਿਤਾ ਪਰਮੇਸ਼ਵਰ ਕੋਲ ਜਾ ਕੇ ਕਹਿ ਸਕਦੇ ਹੋ ਕਿ ਇਹ ਮੈਂ ਕੰਮ ਕੀਤਾ? ਵਿਲ ਯੂ ਹੀਅਰ ਵੈਲ ਡਨ? ਕਿਆ ਤੁਸੀਂ ਸੁਣੋਗੇ ਅੱਛੇ ਵਿਸ਼ਵਾਸ ਹੋਗੇ ਸੇਵਕ? ਆਰ ਯੂ ਲਵਿੰਗ ਹਿਸ ਰਿਟਰਨ? ਕਿਆ ਤੁਸੀਂ ਉਹਨਾਂ ਦੀ ਆਮਦ ਵਾਸਤੇ ਤਿਆਰ ਹੋ ਰਹੇ ਖੁਸ਼ੀ ਨਾਲ? ਥਿੰਕ ਔਨ ਦੀਸ ਥਿੰਗਸ, ਸੋਚੋ। ਪ੍ਰੇ ਟੂ ਦ ਲਾਰਡ ਦੈਟ ਗੋਡ ਵਿਲ ਗਿਵ ਯੂ ਦਿਸ ਪੈਸ਼ਨ, ਪ੍ਰਾਰਥਨਾ ਕਰੋ ਕਿ ਪਰਮੇਸ਼ਵਰ ਤੁਹਾਨੂੰ ਇਹ ਪੈਸ਼ਨ ਦੇਵੇ। ਦੈਟ ਹੀ ਵਿਲ ਯੂਜ਼ ਯੂ, ਕਿ ਤੁਹਾਨੂੰ ਇਸਤੇਮਾਲ ਕਰਨ। ਦੈਟ ਦ ਕਿੰਗਡਮ ਆਫ ਗੋਡ ਵਿਲ ਬੀ ਵਿਲ ਬੀ ਯੂ ਨੋ
administered or distributed through you. ताकि परमेश्वर दी जिहड़ी बादशाहत हैगी है ਉਹ ਤੁਹਾਡੇ ਸਹਿਯੋਗ ਦੇ ਨਾਲ ਅੱਗੇ ਵਧੇ ਦੈਟ ਯੂ ਵਿਲ ਬੀ ਦ ਬੀਕਨ ਦ ਲਾਈਟ ਹਾਊਸ ਵਿਚ ਵਿਲ ਡਿਸਟ੍ਰੀਬਿਊਟ ਦ ਕਿੰਗਡਮ ਆਫ ਗਾਡ ਤਾਂ ਕਿ ਤੁਸੀਂ ਪਰਮੇਸ਼ੁਰ ਵਾਸਤੇ ਉਹ ਆਪਣਾ ਰੋਸ਼ਨੀ ਦਾ ਖੰਭਾ ਬਣੋ ਜਿਹਦੇ ਨਾਲ ਲੋਕ ਤੁਹਾਨੂੰ ਦੇਖ ਸਕਣ ਦੈਟ ਦ ਲਾਰਡ ਵਿਲ ਲੁੱਕ ਐਟ ਯੂ ਕਿ ਪੀਪਲ ਵਿਲ ਲੁੱਕ ਐਟ ਯੂ ਐਂਡ ਗਲੋਰੀਫਾਈ ਦ ਫਾਦਰ ਇਨ ਹੈਵਨ ਕਿ ਲੋਕ ਤੁਹਾਡੇ ਵੱਲ ਦੇਖ ਕੇ ਸਵਰਗ ਦੇ ਪਿਤਾ ਦੀ ਜੈ ਜੈਕਾਰ ਕਰਨ ਥੈਂਕ ਯੂ ਫਾਦਰ ਥੈਂਕ ਯੂ ਫੋਰ ਯੋਰ ਵਰਡ ਲਾਰਡ ਯੂ ਐਵਰੀ ਵਰਡ ਯੂ ਸਪੀਕ ਹੈਜ਼ ਸੋ ਮੱਚ ਮੀਨਿੰਗ ਲਾਰਡ ਫਾਦਰ ਵੀ ਥੈਂਕ ਯੂ ਫੋਰ ਡਿਪੋਜ਼ਿਟਿੰਗ ਯੋਰ ਗੁੱਡ ਵਰਡ ਇਨ ਅਸ ਹੈਲਪ ਅਸ ਲਾਰਡ ਨੋਟ ਟੂ ਵੇਸਟ ਇਟ ਬਟ ਲਾਰਡ ਨੋਟ ਟੂ ਬੀ ਲੇਜ਼ੀ ਐਂਡ ਸਲੋਥਫੁਲ ਬਟ ਹੈਲਪ ਅਸ ਲਾਰਡ ਟੂ ਗੋ ਫੋਰਵਰਡ ਐਂਡ ਸਰਵ ਯੂ ਇਨ ਐਵਰੀ ਕੈਪੈਸਿਟੀ ਵੀ ਕੈਨ that your name will be glorified, that on that day when we stand, when you come to reckon with us, to account for our works, that we will be profitable servants. I commit everyone who has heard this, I pray that they will give heart, they will focus on this, that they will, their minds, Lord, and their hearts will be changed with this, Lord. Thank you, Father, that they will renew their minds, Lord Jesus. We thank you. We give you glory in everything, you be glorified. In the name of our Lord Jesus we pray. Amen. Amen. The Lord bless you and keep you. The Lord make his face to shine upon you and be gracious unto you. The Lord lift his countenance upon you and give you peace. In the name of Jesus. Amen. Amen. Amen.